ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Soulful Vibes with Nirpinder, where we dive deep into inspiring stories and create soulful conversations. ਅੱਜ ਦੀ ਜਿਹੜੀ ਕਨਵਰਸੇਸ਼ਨ ਸੀ ਸਾਡੀ ਬਹੁਤ ਹੀ ਸਪੈਸ਼ਲ ਰਹੀ, ਕਿਉਂਕਿ ਇਹ ਕਨਵਰਸੇਸ਼ਨ ਸੀ ਇੱਕ ਹੈਲਥ ਸਪੈਸ਼ਲਿਸਟ ਨਾਲ, ਜਿਨ੍ਹਾਂ ਨੇ ਗੱਲ ਕੀਤੀ ਇੱਕ ਸਪੈਸੀਫਿਕ ਹੈਲਥ ਕੰਡੀਸ਼ਨ ਦੀ, ਔਰ ਅਸੀਂ ਇਹ ਜਾਣਿਆ ਉਹਨਾਂ ਨਾਲ ਗੱਲ ਕਰਕੇ ਕਿ ਇਸ ਹਾਲਾਤ ਦੇ ਵਿੱਚ ਕਿਸ ਤਰ੍ਹਾਂ ਰਹਿੰਦੇ ਨੇ ਔਰ ਕਿਸ ਤਰ੍ਹਾਂ ਇਹਨੂੰ ਮੈਨੇਜ ਕੀਤਾ ਜਾ ਸਕਦਾ। ਸੋ ਸਾਡੀ ਇਹ ਮੀਨਿੰਗਫੁਲ ਕਨਵਰਸੇਸ਼ਨ ਤੁਹਾਡੇ ਲਈ ਵੀ ਬਹੁਤ ਯੂਜ਼ਫੁਲ ਹੋਏਗੀ। ਇਸੇ ਉਮੀਦ ਦੇ ਨਾਲ ਅੱਜ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਤੁਸੀਂ ਸਾਨੂੰ ਦੱਸੋ ਕਿ ਔਟਿਜ਼ਮ ਐਕਚੁਅਲੀ ਹੈ ਕੀ? ਇੱਕ ਕੰਡੀਸ਼ਨ ਕਹਿ ਸਕਦੇ ਹਾਂ। ਸੋ ਇਹਦੇ ਵਿੱਚ ਕੀ ਹੁੰਦਾ ਹੈ, ਜੇ ਮੈਂ ਸਿੰਪਲ ਭਾਸ਼ਾ ਦੇ ਵਿੱਚ ਦੱਸਾਂ, ਜਿਹੜਾ ਬ੍ਰੇਨ ਹੈ ਉਹ ਡਿਫਰੈਂਟ ਤਰੀਕੇ ਨਾਲ ਡਿਵੈਲਪ ਕਰਦਾ ਹੈ ਐਜ਼ ਕੰਪੇਅਰ ਟੂ ਨੋਨ ਔਟਿਸਟਿਕ। ਕਰ ਨਹੀਂ ਪਾਉਂਦਾ, ਇੰਟਰੈਕਟ ਨਹੀਂ ਕਰ ਪਾਉਂਦਾ। ਉਹਦੇ ਡਿਫਰੈਂਟ ਸਿੰਪਟਮਸ ਹੁੰਦੇ ਇਨ ਟਰਮਸ ਆਫ ਥਿੰਕਿੰਗ, ਉਹ ਕਿਵੇਂ ਇੰਟਰੈਕਟ ਕਰਦਾ ਹੈ। ਹੋਈਆਂ ਨੇ ਸੋਸ਼ਲ ਸਕਿੱਲਸ ਅਫੈਕਟ ਹੋਈ ਹੈ, ਕਮਿਊਨੀਕੇਸ਼ਨ ਅਫੈਕਟ ਹੋਈਆਂ ਨੇ, ਲਾਈਫ ਸਕਿੱਲਸ, ਹੈ ਨਾ। ਇਹ ਤਿੰਨ ਚੀਜ਼ਾਂ ਮੇਨ ਨੇ ਜਿਹੜੀਆਂ ਅਫੈਕਟ ਹੋਈਆਂ ਮੇਜਰ ਕੈਟਾਗਰੀ, ਹੈ ਨਾ। ਹਾਂਜੀ, ਤਾਂ ਫਿਰ ਉਹ ਜਿਹੜੇ ਸਾਰੇ ਪ੍ਰੋਫੈਸ਼ਨਲਸ ਨੇ, ਥੈਰੇਪਿਸਟ ਨੇ, ਉਹ ਇਹਨਾਂ 'ਤੇ ਵਰਕ ਕਰਦੇ ਨੇ ਕਿ ਜਿਹੜੀਆਂ ਡੇ ਟੂ ਡੇ ਐਕਟੀਵਿਟੀਜ਼ ਨੇ ਪਰਸਨ ਦੀਆਂ ਉਹ ਮੈਨੇਜੇਬਲ। ਇਹਦਾ ਸਹੀ ਰਸਤਾ ਕੀ ਹੈ ਕਿ ਆਪਾਂ ਕਿਸ ਤਰੀਕੇ ਨਾਲ ਹੈਲਪ ਅਪਰੋਚ ਕਰਨੀ ਚਾਹੀਦੀ ਹੈ? ਵਟ ਇਜ਼ ਦ ਰਾਈਟ ਬਿਹੇਵੀਅਰ ਆਫ ਕੰਸਰਨ ਕਿਉਂ ਆਉਂਦੇ ਨੇ? ਮੇ ਬੀ ਬੱਚਾ ਜਿਹੜਾ ਹੈਗਾ ਐਜੀਟੇਟਿਡ ਹੈ, ਉਹ ਐਡਲਟ ਵੀ ਕਹਿ ਲਓ, ਉਹਨੇ ਜੇ ਐਕਸਪ੍ਰੈਸ ਕਰਨਾ ਹੈ ਤਾਂ ਉਹ ਬਿਹੇਵੀਅਰ ਦੇ ਥਰੂ ਐਕਸਪ੍ਰੈਸ ਕਰੂਗਾ। ਆਈਦਰ ਤਾਂ ਟੈਂਟਰਮ ਜਿਹੜੇ ਛੋਟੇ ਬੱਚੇ ਤਾਂ ਉਹ ਥਰੋ ਕਰਨ ਲੱਗ ਜਾਂਦੇ ਆ। ਜਿਹੜਾ ਐਡਲਟ ਹੈ, ਟੀਨੇਜ ਔਰ ਐਡਲਟ ਹੈ, ਉਹ ਮੇ ਬੀ ਫਰਸਟ੍ਰੇਟ ਹੋਏਗਾ, ਸਿਰ ਮਾਰਨਾ ਟੇਬਲ 'ਤੇ, ਬਿਕੋਜ਼ ਉਹ ਐਕਸਪ੍ਰੈਸ ਕਰ ਰਿਹਾ ਫਰਸਟ੍ਰੇਸ਼ਨ ਜਾਂ ਐਂਗਰ ਜਾਂ ਐਂਜ਼ਾਈਟੀ ਵਿਜ਼ੀਬਲ ਆ। ਬਟ ਫਿਰ ਵੀ ਡਿਨਾਇਲ ਮੋਡ 'ਤੇ ਹੈ, ਈਵਨ ਸਟਾਰਟਿੰਗ ਵਿਦ ਦੇਅਰ ਓਨ ਪੇਰੈਂਟਸ ਡਿਨਾਇਲ ਮੋਡ 'ਤੇ, ਬਿਕੋਜ਼ ਪਹਿਲਾਂ ਤਾਂ ਉਹਨਾਂ ਤੋਂ ਹੀ ਐਕਸੈਪਟੈਂਸ, ਜਿਵੇਂ ਤੁਸੀਂ ਕਿਹਾ, ਆਏਗੀ ਤਾਂ ਦੈਨ ਓਨਲੀ ਦੇ ਵਿਲ ਇਨਵੋਲਵ ਅਦਰ ਪ੍ਰੋਫੈਸ਼ਨਲਸ ਕਿ ਉਹ ਬੱਚੇ ਨੂੰ ਹੈਲਪ ਕਰ ਸਕਣ। ਹਾਂਜੀ। ਤਾਂ ਪਹਿਲਾਂ ਜਿਹੜਾ ਚੈਲੰਜ ਮਦਰ ਲਈ ਕਿ ਹੈ ਨਾ ਵੀ ਬੱਚੇ ਦੀ ਪਰਵਰਿਸ਼ ਕਰਨੀ, ਸਪੈਸ਼ਲ ਨੀਡਸ। ਸੈਕਿੰਡ ਸੀਗਾ ਕਿ ਜਿਹੜੀ ਘਰ ਦੇ ਵਿੱਚੋਂ ਸਪੋਰਟ ਨਹੀਂ ਸੀਗੀ, ਕਿ ਜਿਹੜੇ ਮਤਲਬ ਫੈਮਿਲੀ ਮੈਂਬਰਸ ਸੀਗੇ, ਉਹਦੇ ਜਿਹੜੇ ਮਦਰ ਇਨ ਲਾਅ ਸੀਗੇ, ਸਪੋਰਟਿਵ ਨਹੀਂ ਸੀਗੇ। ਜੇ ਫੋਰ ਐਗਜ਼ਾਮਪਲ ਕਿਸੇ ਨੇ ਆਉਣਾ ਸੀਗਾ ਘਰੇ ਤਾਂ ਉਹਨਾਂ ਦਾ ਪਰਸਪੈਕਟਿਵ ਸੀਗਾ ਇਹਨੂੰ ਛੇਤੀ ਰੂਮ 'ਚ ਲੈ ਜਾ, ਕਿਉਂਕਿ ਖੋਦੇ ਹਾਂਜੀ ਕਿ ਮਤਲਬ ਕਿਸੇ ਨੇ ਆਉਣਾ ਹੈ ਨਾ। ਜਿਸ ਤਰ੍ਹਾਂ ਆਪਾਂ ਸਾਰੇ ਜਣੇ ਵਿਚਰਦੇ ਹਾਂ ਆਪਣੀ ਫੈਮਲੀਜ਼ ਦੇ ਵਿੱਚ, ਆਪਾਂ ਸਮਝਦੇ ਹਾਂ ਕਿ ਸਾਡੇ ਬੱਚੇ ਸਾਡਾ ਸਭ ਤੋਂ ਵੱਡਾ ਸਰਮਾਇਆ ਹੁੰਦੇ ਆ, ਅਤੇ ਅਸੀਂ ਉਹਨਾਂ ਦੇ ਲਈ ਹਰ ਤਰੀਕੇ ਨਾਲ ਉਹਨਾਂ ਦੀ ਐਜੂਕੇਸ਼ਨ, ਉਹਨਾਂ ਦਾ ਬਚਪਨ, ਐਂਡ ਵੀ ਆਲ ਟਰਾਈ ਆਰ ਬੈਸਟ ਟੂ ਪ੍ਰੋਵਾਈਡ ਦ ਬੈਸਟ ਥਿੰਗਸ ਟੂ ਦੈਮ। ਪਰ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਕਈ ਵਾਰ ਸਾਡੇ ਕੋਲ ਉਹ ਅਵੇਅਰਨੈਸ ਨਹੀਂ ਹੁੰਦੀ, ਜਾਂ ਕਈ ਵਾਰ ਅਸੀਂ ਉਸ ਚੀਜ਼ ਦਾ ਇਨਫੋਰਮੇਸ਼ਨ ਨਾ ਹੋਣ ਕਰਕੇ ਕਈ ਵਾਰ ਉਹ ਸਾਡੇ ਤੋਂ ਅਣਗਹਿਲਿਆ ਰਹਿ ਜਾਂਦਾ। ਅਤੇ ਕਈ ਇਹੋ ਜਿਹੀਆਂ ਹੈਲਥ ਕੰਡੀਸ਼ਨਸ ਨੇ ਜੋ ਅਸੀਂ ਰੋਜ਼ਮर्रा ਦੀ ਜ਼ਿੰਦਗੀ 'ਚ ਦੇਖਦੇ ਹਾਂ, ਅਤੇ ਇਹ ਇਸੀ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਅਸੀਂ ਇਨਵਾਈਟ ਕੀਤਾ ਕਿਰਨ ਕੁਲਾਰ ਨੂੰ। ਇਹ 18 ਸਾਲ ਤੋਂ ਪਿਛਲਿਆਂ ਤੋਂ ਹੈਲਥ ਔਰਗਨਾਈਜੇਸ਼ਨਸ ਦੇ ਵਿੱਚ ਐਜ਼ ਟੀਚਿੰਗ ਪ੍ਰੋਫੈਸ਼ਨ ਦੇ ਵਿੱਚ ਨੇ। ਇਹ ਅਲੱਗ-ਅਲੱਗ ਡਿਪਾਰਟਮੈਂਟਸ ਦੇ ਵਿੱਚ ਨਰਸਿੰਗ ਕਾਈਂਡ ਆਫ ਐਜੂਕੇਸ਼ਨਲ ਸਰਵਿਸਿਜ਼ ਦੇ ਰਹੇ ਨੇ। ਔਨ ਟੋਪ ਆਫ ਇਟ ਇਹਨਾਂ ਦਾ ਜੋ ਪੈਸ਼ਨ ਹੈ, ਜੋ ਇਹਨਾਂ ਨੇ ਮੈਨੂੰ ਗੱਲਬਾਤ ਕਰਦੇ ਦੱਸਿਆ, that is about creating the awareness about different health issues, and not only in their professional field but also ਜਿੱਦਾਂ ਕਿ ਸੁਸਾਇਟੀ ਦੇ ਵਿੱਚ ਜਾਂ ਕਮਿਊਨਿਟੀ ਦੇ ਵਿੱਚ ਅਲੱਗ-ਅਲੱਗ ਇਵੈਂਟਸ ਹੁੰਦੇ ਨੇ, ਉੱਥੇ ਜਾ ਕੇ ਇਹ ਐਜ਼ ਅ ਗੈਸਟ ਸਪੀਕਰ ਵੀ ਆਪਣੀ ਸੇਵਾਵਾਂ ਦਿੰਦੇ ਨੇ ਐਂਡ ਅਵੇਅਰਨੈਸ ਕ੍ਰੀਏਟ ਕਰਦੇ ਨੇ। ਸੋ ਅੱਜ ਆਪਾਂ ਮਿਲ ਕੇ ਵੈਲਕਮ ਕਰਦੇ ਹਾਂ ਜੀ ਕਿਰਨ ਕੁਲਾਰ ਹੋਣਾ ਦਾ। ਵੈਲਕਮ ਕਿਰਨ। ਸਤਿ ਸ਼੍ਰੀ ਅਕਾਲ ਐਂਡ ਹੈਲੋ ਨਿਰਪਿੰਦਰ। ਸਭ ਤੋਂ ਪਹਿਲਾਂ ਮੈਂ ਤੁਹਾਡਾ ਥੈਂਕ ਯੂ ਕਰਦੀ ਹਾਂ। ਥੈਂਕ ਯੂ ਸੋ ਮਚ ਫੋਰ ਇਨਵਾਈਟਿੰਗ ਮੀ ਫੋਰ ਦਿਸ ਪੋਡਕਾਸਟ, ਐਂਡ ਆਈ ਰੀਅਲੀ ਅਪਰੀਸ਼ੀਏਟ so we can together create awareness about this condition called autism for everyone, not just our community, but I think it's a condition ਜਿਹੜੀ ਕਿ all around the world, so it's a good opportunity to discuss this. ਬਿਲਕੁਲ ਆਈ ਟੋਟਲੀ ਐਗਰੀ। ਜਿੱਦਾਂ ਇਹਨਾਂ ਨੇ ਕਿਹਾ ਔਟਿਜ਼ਮ, ਸੋ ਆਈ ਟੋਟਲੀ ਐਗਰੀ ਕਿ ਇਹ ਇੱਕ ਵਾਸਟ ਟੋਪਿਕ ਹੈ ਜਿਹੜਾ ਕਿ ਆਪਾਂ ਦੇਖਦੇ ਹਾਂ ਕਮਿਊਨਿਟੀ ਦੇ ਵਿੱਚ, ਔਰ
ਵਰਲਡ ਵਾਈਡ ਐਕਚੁਅਲੀ ਸਾਰਿਆਂ ਦੇ ਵਿੱਚ ਕਿ ਅੱਜ ਕੱਲ੍ਹ ਇਹ ਵੱਧ ਰਿਹਾ ਹੈ ਔਰ ਇਹਦੀ ਖਾਸ ਤੌਰ 'ਤੇ ਸਾਡੀ ਇੰਡੀਅਨ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਹੈ ਪਰ ਉਸ ਲੈਵਲ ਦੀ ਨਹੀਂ ਹੈ ਕਿ ਅਸੀਂ ਉਸਨੂੰ ਆਈਡੈਂਟੀਫਾਈ ਕਰ ਸਕੀਏ ਜੀ। ਸੋ ਆਪਾਂ ਆਪਣੀ ਕਨਵਰਸੇਸ਼ਨ ਸਟਾਰਟ ਹੀ ਇੱਥੋਂ ਹੀ ਕਿਉਂ ਨਾ ਕਰੀਏ ਕਿਰਨ ਕਿ ਤੁਸੀਂ ਸਾਨੂੰ ਦੱਸੋ ਕਿ ਔਟਿਜ਼ਮ ਐਕਚੁਅਲੀ ਹੈ ਕੀ। ਹਾਂਜੀ, ਔਟਿਜ਼ਮ ਨੂੰ ਜੇ ਆਪਾਂ ਡਿਸਕਰਾਈਬ ਕਰਦੇ ਹਾਂ ਨਿਰਪਿੰਦਰ, ਔਟਿਜ਼ਮ ਜਿਹੜਾ ਹੈਗਾ ਇਹ ਇੱਕ ਨਿਊਰੋ ਡਿਵੈਲਪਮੈਂਟ ਕੰਡੀਸ਼ਨ ਹੈ ਜਿਹਦੇ ਵਿੱਚ ਮੈਂ ਇਹ ਨਹੀਂ ਕਹੂੰਗੀ ਕਿ ਇਹ ਕੋਈ ਬਿਮਾਰੀ ਆ ਜਾਂ ਮੈਡੀਕਲ ਕੰਡੀਸ਼ਨ ਹੈ ਜਾਂ ਇਹ ਇਲਨੈਸ ਹੈ, ਇਹਨੂੰ ਆਪਾਂ ਇੱਕ ਕੰਡੀਸ਼ਨ ਕਹਿ ਸਕਦੇ ਹਾਂ। ਸੋ ਇਹਦੇ ਵਿੱਚ ਕੀ ਹੁੰਦਾ ਹੈ, ਜੇ ਮੈਂ ਸਿੰਪਲ ਭਾਸ਼ਾ ਦੇ ਵਿੱਚ ਦੱਸਾਂ, ਜਿਹੜਾ ਬ੍ਰੇਨ ਹੈ ਉਹ ਡਿਫਰੈਂਟ ਤਰੀਕੇ ਨਾਲ ਡਿਵੈਲਪ ਕਰਦਾ ਹੈ ਐਜ਼ ਕੰਪੇਅਰ ਟੂ ਨੋਨ ਔਟਿਸਟਿਕ ਬ੍ਰੇਨ। ਸੋ ਜਦੋਂ ਬ੍ਰੇਨ ਜਿਹੜਾ ਹੈਗਾ ਡਿਵੈਲਪ ਹੀ ਡਿਫਰੈਂਟ ਤਰੀਕੇ ਨਾਲ ਕਰੂਗਾ ਤਾਂ ਓਬਵੀਅਸਲੀ ਜਿਹੜੀ ਬ੍ਰੇਨ ਦੀ ਜਿਹੜੀ ਫੰਕਸ਼ਨਿੰਗ ਹੈ ਉਹ ਵੀ ਇੱਕ ਡਿਫਰੈਂਟ ਤਰੀਕੇ ਨਾਲ ਫੰਕਸ਼ਨ ਹੋਏਗਾ। ਸੋ ਜਿਹੜਾ ਬ੍ਰੇਨ ਹੈ ਬਹੁਤ ਮਤਲਬ ਪਾਰਟਸ ਨੇ ਬ੍ਰੇਨ ਦੇ, ਔਰ ਡੀਟੇਲ ਦੇ ਵਿੱਚ ਮੈਂ ਉਹ ਨਹੀਂ ਜਾਊਂਗੀ, ਬਟ ਉਹ ਜਿਹੜੇ ਸਾਰੇ ਪਾਰਟਸ ਨੇ ਉਹ ਡਿਫਰੈਂਟ ਫੰਕਸ਼ਨਿੰਗ ਕੰਟਰੋਲ ਕਰਦੇ ਨੇ ਬ੍ਰੇਨ। ਹਾਂਜੀ। ਤਾਂ ਓਬਵੀਅਸਲੀ ਜਦੋਂ ਬ੍ਰੇਨ ਦੀ ਡਿਵੈਲਪਮੈਂਟ ਡਿਫਰੈਂਟ ਹੈ ਤਾਂ ਜਿਹੜੇ ਉਹ ਬ੍ਰੇਨ ਦੇ ਪਾਰਟਸ ਨੇ ਉਹ ਫੰਕਸ਼ਨ ਵੀ ਡਿਫਰੈਂਟ ਤਰੀਕੇ ਨਾਲ ਕਰਨਗੇ। ਤਾਂ ਉਹਦੇ ਨਾਲ ਕੀ ਹੁੰਦਾ ਫਿਰ ਬ੍ਰੇਨ ਡਿਫਰੈਂਟ ਤਰੀਕੇ ਨਾਲ ਫੰਕਸ਼ਨ ਕਰਨ ਲੱਗ ਜਾਂਦਾ, ਜਿਹਦੇ ਵਿੱਚ ਫਿਰ ਚੇਂਜਿਸ ਕੀ ਆਉਂਦੀਆਂ ਨੇ, ਚੇਂਜਿਸ ਪ੍ਰੀਵੈਲੈਂਟ ਹੁੰਦੀਆਂ ਨੇ ਇਨ ਟਰਮਸ ਆਫ ਕਮਿਊਨੀਕੇਸ਼ਨ, ਇਨ ਟਰਮਸ ਆਫ ਸੋਸ਼ਲ ਸਕਿੱਲਸ, ਜਿਹੜੀਆਂ ਹੈ ਸੋਸ਼ਲ ਸਕਿੱਲਸ ਜਿਹੜੀਆਂ ਹੈਗੀਆਂ ਬੱਚਾ ਮਤਲਬ ਕਰ ਨਹੀਂ ਪਾਉਂਦਾ, ਇੰਟਰੈਕਟ ਨਹੀਂ ਕਰ ਪਾਉਂਦਾ। ਉਹਦੇ ਡਿਫਰੈਂਟ ਸਿੰਪਟਮਸ ਹੁੰਦੇ ਇਨ ਟਰਮਸ ਆਫ ਥਿੰਕਿੰਗ, ਉਹ ਕਿਵੇਂ ਇੰਟਰੈਕਟ ਕਰਦਾ ਹੈ ਸੋਸਾਇਟੀ ਦੇ ਨਾਲ। ਬੇਸਿਕਲੀ ਤੁਸੀਂ ਇਹ ਕਹਿ ਰਹੇ ਹੋ ਕਿ ਇਟਸ ਮੋਰ ਆਫ ਬ੍ਰੇਨ ਦੀ ਫੰਕਸ਼ਨਿੰਗ ਦੇ ਨਾਲ ਪਿਓਰਲੀ ਰਿਲੇਟਿਡ, ਅਤੇ ਜੋ ਕਿ ਉਹ ਬੇਸਡ ਔਨ ਕਿ ਉਹ ਕਿਸ ਤਰੀਕੇ ਦੀ ਡਿਵੈਲਪਮੈਂਟ ਉਹਨਾਂ ਦੀ ਵਿੱਚ ਆ ਕੇ ਇਨਵੋਲਵ ਹੋ ਰਿਹਾ ਅਤੇ ਉਸੇ ਤਰ੍ਹਾਂ ਦਾ ਬਿਹੇਵੀਅਰ ਪੈਟਰਨ ਤੁਹਾਨੂੰ ਪਰਟੀਕੁਲਰਲੀ ਔਰ ਇਹ ਇੰਡੀਵਿਜੂਅਲ ਟੂ ਇੰਡੀਵਿਜੂਅਲ ਵੇਰੀ ਕਰ ਸਕਦਾ, ਇਟ ਕੈਨ ਨਾਟ ਬੀ ਸੇਮ ਫॉर एवरीवन। ਹਾਂਜੀ, ਤੁਸੀਂ ਸਹੀ ਕਿਹਾ। ਇਸੇ ਕਰਕੇ ਆਪਾਂ ਇਹਨੂੰ ਨਾਮ ਦਿੱਤਾ ਹੈ ਔਟਿਜ਼ਮ ਸਪੈਕਟਰਮ ਡਿਸਆਰਡਰ। ਸੋ ਔਟਿਜ਼ਮ ਸਪੈਕਟਰਮ ਡਿਸਆਰਡਰ ਕੀ ਹੈ, ਇਹ ਇੱਕ ਵਾਸਟ ਟਰਮ ਯੂਜ਼ ਹੁੰਦੀ ਹੈ, ਲਾਈਕ ਅੰਬਰੇਲਾ ਟਰਮ ਕਹਿ ਸਕਦੇ ਹਾਂ ਆਪਾਂ ਇਹਨੂੰ। ਤਾਂ ਔਟਿਜ਼ਮ ਸਪੈਕਟਰਮ ਦੇ ਵਿੱਚ ਇਹ ਸਾਰਾ ਕੁਛ ਆਉਂਦਾ ਹੈ ਨਾ, ਔਟਿਜ਼ਮ, ਐਸਪਰਗਰਸ, ਬਹੁਤ ਸਾਰੀਆਂ ਮਤਲਬ ਕੰਡੀਸ਼ਨਸ ਨੇ ਜਿਹੜੀਆਂ ਇਹਦੇ ਵਿੱਚ ਆਉਂਦੀਆਂ, ਅਤੇ ਇੰਡੀਵਿਜੂਅਲ ਟੂ ਇੰਡੀਵਿਜੂਅਲ ਵੇਰੀ ਕਰਦਾ। ਸੋ ਵਨ ਜਿਹੜਾ ਹੈਗਾ ਥਿੰਗ ਫਿਟ ਨਹੀਂ ਹੁੰਦੀ ਹਰ ਇੱਕ ਦੇ ਨਾਲ, ਡਿਫਰੈਂਟ ਹੋਊਗਾ। ਹਾਂਜੀ, ਅਤੇ ਇਹ ਸਟਾਰਟ ਮਤਲਬ ਇਹ ਸ਼ੁਰੂ ਤੋਂ ਬਾਈ ਬਰਥ ਹੁੰਦਾ ਜਾਂ ਇਹ ਬਾਅਦ 'ਚ ਵੀ ਹੋ ਸਕਦਾ, ਇਹਦੇ ਬਾਰੇ ਵੀ ਦੱਸੋ। ਬਹੁਤ ਵਧੀਆ ਕੁਐਸਚਨ ਰੇਜ਼ ਕੀਤਾ। ਸੋ ਇਨ ਟਰਮਸ ਆਫ ਜਿਹੜਾ ਔਟਿਜ਼ਮ ਅਤੇ ਡਾਇਗਨੋਸਿਸ, ਇਹ ਬੱਚਾ ਇਹਦੇ ਨਾਲ ਹੀ ਪੈਦਾ ਹੋ ਸਕਦਾ, ਬਟ ਹੁੰਦਾ ਕੀ ਹੈ, ਜਿਹੜਾ ਡਾਇਗਨੋਸ ਹੈਗਾ ਉਹ ਡਿਲੇ ਹੋ ਸਕਦਾ ਹੈ। ਕਿਉਂ ਹੋ ਸਕਦਾ ਹੈ? ਕਿਉਂਕਿ ਮਤਲਬ ਜਿਹੜੇ ਕਰੈਕਟਰਿਸਟਿਕਸ ਨੇ ਉਹ ਜਾਂ ਤਾਂ ਮਤਲਬ ਡਿਟੈਕਟ ਨਹੀਂ ਹੁੰਦੇ ਹੈਗੇ। ਕਈ ਵਾਰ ਕੀ ਹੁੰਦਾ ਹੈ ਕਿ ਪੇਰੈਂਟਸ ਜਿਹੜੇ ਹੈਗੇ ਆ ਫਿਗਰ ਆਊਟ ਕਰ ਲੈਂਦੇ ਆ ਸਿੰਪਟਮਸ ਵਿਦਿਨ 1 year। ਬਟ ਇਨ ਟਰਮਸ ਆਫ ਜੇ ਆਪਾਂ ਡਾਟਾ ਕਲੈਕਟ ਕਰੀਏ ਤਾਂ ਉਹਦੇ ਵਿੱਚ ਜਿਹੜਾ ਇਹ ਡਾਇਗਨੋਸ ਹੁੰਦਾ ਹੈ ਬਿਟਵੀਨ 2 to 3 years ਏਜ। 1 year ਤੋਂ ਪਹਿਲਾਂ ਬਹੁਤ ਘੱਟ ਹੈ ਨੰਬਰਸ ਜਿੱਥੇ ਡਾਇਗਨੋਸ ਹੋ ਜਾਂਦਾ। ਜਿੱਦਾਂ ਤੁਸੀਂ ਕਿਹਾ ਕਿ ਉਹ ਥਿੰਕਿੰਗ, ਉਹਦੇ ਐਕਸ਼ਨਸ ਤਾਂ ਪਹਿਲੇ 1 ਸਾਲ ਦੇ ਵਿੱਚ ਸ਼ਾਇਦ ਬੱਚਾ ਉਨੀ ਉਹ ਐਕਟੀਵਿਟੀਜ਼ ਵੀ ਨਹੀਂ ਕਰਦਾ, ਅਤੇ ਉਹ ਫਸਟ ਈਅਰ ਸਮਥਿੰਗ ਡਿਫਰੈਂਟ ਹੁੰਦਾ, ਜਿੱਦਾਂ ਉਹ ਬੱਚਾ ਤੁਰਨਾ ਸਿੱਖਦਾ, ਰੁੜਨਾ ਸਿੱਖਦਾ ਖਾਸ ਤੌਰ 'ਤੇ, ਅਤੇ ਉਹਦੇ ਵਿੱਚ ਉਹਨੇ ਵਿਜ਼ੀਬਲ ਵੀ ਨਹੀਂ ਹੁੰਦੇ ਹੋਣਗੇ। ਹਾਂਜੀ, ਸਹੀ। ਤਾਂ 2 ਤੋਂ 3 ਸਾਲ ਦੇ ਵਿੱਚ ਜਿਹੜਾ ਹੈਗਾ ਮੋਸਟਲੀ ਜਿਵੇਂ ਕਿ ਡਾਇਗਨੋਸ ਹੁੰਦਾ, ਪਰ ਕਈ ਵਾਰ 2 ਤੋਂ 3 ਸਾਲ ਦੇ ਟਾਈਮ ਪੀਰੀਅਡ ਦੇ ਵਿੱਚ ਵੀ ਮਿਸ ਹੋ ਜਾਂਦਾ ਹੈ ਡਾਇਗਨੋਸ ਹੋਣਾ, ਕਿਉਂਕਿ ਜਿਹੜੇ ਸਿੰਪਟਮਸ ਨੇ ਉਹ ਇੰਨੇ ਮੋਡਰੇਟ ਟੂ ਸੀਵੀਅਰ ਨਹੀਂ ਹੁੰਦੇ, ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਹੁੰਦੇ ਆ ਬਟ ਉਹਨੇ ਅਪੈਰੈਂਟ ਨਹੀਂ ਹੁੰਦੇ। ਤਾਂ ਫਿਰ ਕਈ ਵਾਰ ਇਹ ਬਹੁਤ ਲੇਟ ਜਾ ਕੇ ਡਾਇਗਨੋਸ ਹੁੰਦਾ ਹੈ, ਮੇ ਬੀ ਆਫਟਰ ਸਕੂਲ, ਜਦੋਂ ਕਿਡ ਸਕੂਲ ਜਾਣ ਲੱਗ ਜਾਂਦਾ ਉਸ ਤੋਂ ਬਾਅਦ ਵੀ ਲੇਟ ਏਜ ਡਾਇਗਨੋਸ ਹੁੰਦਾ ਹੈ। ਜਿੱਦਾਂ ਹੁਣ ਤੁਸੀਂ ਡਾਇਗਨੋਸ ਕਿਹਾ, ਹੁਣ ਆਪਾਂ ਕਿਉਂ ਨਾ ਡਾਇਗਨੋਸ ਤੁਸੀਂ ਮੈਨੂੰ ਥੋੜ੍ਹਾ ਦੱਸੋ ਵੀ। ਫੋਰ ਐਗਜ਼ਾਮਪਲ ਪਹਿਲਾਂ ਤਾਂ ਡਾਇਗਨੋਸ ਆਪਾਂ ਡਾਕਟਰ ਤੱਕ ਵੀ ਜਾਵਾਂਗੇ, ਪਰ ਪਹਿਲਾਂ ਫੋਰ ਐਗਜ਼ਾਮਪਲ ਮੀ ਬੀਇੰਗ ਅ ਮਦਰ, ਮੈਨੂੰ ਕੀ ਲੱਗੇ ਕਿ ਮੈਂ ਕੀ ਚੈੱਕ ਕਰਾਉਣਾ ਹੈ, ਮਤਲਬ ਪਹਿਲਾਂ ਤਾਂ ਕਿਉਂਕਿ ਇਟਸ ਔਟਿਜ਼ਮ, ਜਿੱਦਾਂ ਆਪਾਂ ਗੱਲ ਕੀਤੀ ਕਿ ਇਹਦੇ ਬਾਰੇ ਜਿਵੇਂ ਹੁਣ ਬੁਖਾਰ ਚੜ੍ਹਦਾ ਆਪਾਂ ਨੂੰ ਪਤਾ, ਪਰ ਔਟਿਜ਼ਮ ਬਾਰੇ ਸਾਨੂੰ ਨਹੀਂ ਪਤਾ ਕਿ ਅਸੀਂ ਕਿਸ ਚੀਜ਼ ਨੂੰ ਦੇਖ ਕੇ ਕੀ ਟੈਸਟ ਕਰਾਉਣਾ ਜਾਂ ਕਿਹਦੇ ਨਾਲ ਕੁਐਸਚਨ ਪੁੱਛਣਾ, ਅਤੇ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਆਪਾਂ ਇਸ ਬਾਰੇ ਵੀ ਗੱਲ ਕਰੀਏ। ਜੀ,
ਤੇ ਜੇ ਹੁਣ ਆਪਾਂ ਗੱਲ ਕਰੀਏ ਕਰੈਕਟਰਿਸਟਿਕਸ ਦੀ ਨਾ, ਤਾਂ ਕੀ ਮਤਲਬ ਜਿਹੜੇ ਸਿੰਪਟਮਸ ਨੇ ਜਾਂ ਕਰੈਕਟਰਿਸਟਿਕਸ ਨੇ ਜਿਹੜੇ ਤੁਹਾਨੂੰ ਬੱਚੇ ਦੇ ਵਿੱਚ ਦੇਖਣ ਨੂੰ ਮਿਲਣਗੇ, ਜਿਸ ਤੋਂ ਤੁਹਾਨੂੰ ਇਹ ਲੱਗੇਗਾ ਕਿ ਮੈਨੂੰ ਨੀਡ ਹੈ ਡਾਕਟਰ ਨੂੰ ਕੰਸਲਟ ਕਰਨ ਦੀ। ਹੁਣ ਕੁਝ ਸਿੰਪਟਮਸ ਜਿਹੜੇ ਹੈਗੇ ਆਪਾਂ ਡਿਸਕਸ ਕਰਦੇ ਹਾਂ। ਸਪੈਸ਼ਲੀ ਜੇ ਆਪਾਂ ਲੈਂਦੇ 1 year ਤੋਂ ਛੋਟਾ ਬੱਚਾ ਹੈ ਜਿਹੜਾ, ਨੋਰਮਲੀ ਆਪਾਂ ਕੀ ਕਹਿੰਦੇ ਹਾਂ, ਜਦੋਂ 1 year ਤੋਂ ਛੋਟਾ ਹੁੰਦਾ ਬੱਚਾ, ਜੇ ਆਪਾਂ ਬੱਚੇ ਵੱਲ ਦੇਖਦੇ ਹਾਂ, ਉਹ ਚਲੋ ਬੋਲ ਤਾਂ ਨਹੀਂ ਸਕਦਾ, ਪਰ ਉਹ ਮਤਲਬ ਫੇਸ਼ੀਅਲ ਐਕਸਪ੍ਰੈਸ਼ਨਸ ਆਪਣੇ ਨਾਲ ਅੱਖਾਂ ਮਿਲਾਉਂਦਾ ਬੱਚਾ ਸਮਾਈਲ ਕਰਦਾ ਹੈ। ਹਾਂਜੀ, ਇਹ ਨਹੀਂ ਹੋਏਗਾ ਵਿਦ ਆਟਿਸਟਿਕ ਕਿਡਸ। ਬੱਚਾ ਆਈ ਟੂ ਆਈ ਕੰਟੈਕਟ ਨਹੀਂ ਕਰੇਗਾ, ਤੁਸੀਂ ਉਹਦੇ ਵੱਲ ਦੇਖ ਰਹੇ ਹੋ, ਉਹ ਸਮਾਈਲ ਨਹੀਂ ਹੋਏਗੀ ਉਹਦੇ ਫੇਸ 'ਤੇ। ਫਿਰ ਜਦੋਂ 2 ਤੋਂ 3 ਸਾਲ ਵਾਲਾ ਜਿਹੜਾ ਟਾਈਮ ਫਰੇਮ ਹੁੰਦਾ ਹੈ, ਬੱਚਾ ਕੁਛ ਵੀ ਪੁਆਇੰਟ ਨਹੀਂ ਕਰੂਗਾ, ਤੁਸੀਂ ਉਹਨੂੰ ਉਹਦਾ ਨਾਮ ਲੈ ਕੇ ਬੁਲਾਉਣਾ ਸ਼ੁਰੂ ਕਰਦੇ, ਨੋਰਮਲੀ ਬੱਚਾ ਰਿਸਪੌਂਡ ਕਰਨ ਲੱਗ ਜਾਂਦਾ ਹੈ ਜਦੋਂ ਤੁਸੀਂ ਈਵਨ ਕਿ ਅੰਡਰ 1 year। ਹਾਂਜੀ, 1 year ਤੋਂ ਛੋਟੇ ਨੂੰ ਵੀ ਜਦੋਂ ਆਪਾਂ ਬੱਚੇ ਨੂੰ ਨਾਮ ਲੈਂਦੇ ਹਾਂ ਤਾਂ ਉਹ ਆਪਣਾ ਨਾਮ ਰਿਕੋਗਨਾਈਜ਼ ਕਰਨ ਲੱਗ ਜਾਂਦਾ ਹੈ। ਪਰ ਬੱਚਾ ਆਪਣੇ ਨਾਮ ਨੂੰ ਵੀ ਨਹੀਂ ਰਿਕੋਗਨਾਈਜ਼ ਕਰਦਾ, ਤੁਸੀਂ ਬੋਲਦੇ ਰਹਿੰਦੇ ਹੋ ਜਾਂ ਆਵਾਜ਼ ਮਾਰਦੇ ਰਹਿੰਦੇ ਹੋ। ਬੱਚਾ ਪੁਆਇੰਟ ਨਹੀਂ ਕਰਕੇ ਦੱਸ ਸਕਦਾ। ਫਿਰ ਹੌਲੀ ਹੌਲੀ ਕੀ ਹੁੰਦਾ ਹੈ, ਬੱਚੇ ਦਾ ਜਿਹੜਾ ਖੇਡਣ ਦਾ ਤਰੀਕਾ ਵੀ ਡਿਫਰੈਂਟ ਹੁੰਦਾ ਹੈ। ਬੱਚੇ ਦੀ ਮਤਲਬ ਇਨ ਟਰਮਸ ਆਫ ਖੇਡਣ ਦੇ ਵਿੱਚ ਉਹ ਰੈਪੀਟੇਟਿਵ ਮਤਲਬ ਚੀਜ਼ਾਂ ਕਰੇਗਾ ਬੱਚਾ, ਜਿਵੇਂ 2 ਤੋਂ 3 ਐਕਟੀਵਿਟੀਜ਼ ਨੇ ਉਹ ਉਹਨਾਂ ਨੂੰ ਬਾਰ-ਬਾਰ ਕਰੇਗਾ। ਪਰ ਉਹ ਕਾਮਨ ਨਹੀਂ ਹੈ, ਜਿੱਦਾਂ 2 ਸਾਲ ਦਾ ਬੱਚਾ ਕਈ ਵਾਰੀ ਉਹ 2-3 ਚੀਜ਼ਾਂ ਹੀ, ਜਿਵੇਂ ਫੋਰ ਐਗਜ਼ਾਮਪਲ ਆਪਾਂ ਐਡਲਟਸ ਵੀ ਆਪਣੀਆਂ ਵੀ ਥੋੜ੍ਹੀਆਂ ਕਈ ਚੀਜ਼ਾਂ ਹੁੰਦੀਆਂ ਜੋ ਰੈਪੀਟੇਸ਼ਨ 'ਚ ਹੁੰਦੀਆਂ, ਫਿਰ ਇਸ ਚੀਜ਼ ਨੂੰ ਕਿੱਦਾਂ ਸਮਝ ਲੱਗੇ? ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਨਾ ਮਤਲਬ ਬਹੁਤ ਬਰੀਕ ਆ ਕਿ ਆਪਾਂ ਕਿੱਥੋਂ ਪਕੜ ਸਕਦੇ ਆ ਕਿ ਇਹ ਹੈ ਕਿ ਨਹੀਂ ਹੈ, ਕਿਉਂਕਿ ਇੱਥੇ ਆ ਕੇ ਆਪਾਂ ਕਨਫਿਊਜ਼ ਹੁੰਦੇ ਹਾਂ। ਜਿਹੜਾ ਆਪਾਂ ਤੁਸੀਂ ਕਿਹਾ ਵੀ ਉਹ ਲੇਟਰ ਏਜ 'ਚ ਆ ਕੇ ਡਾਇਗਨੋਸ ਹੁੰਦਾ, ਸ਼ਾਇਦ ਇਸੇ ਕਰਕੇ ਕਿਉਂਕਿ ਉਹ ਬਹੁਤ ਥਿਨ ਲਾਈਨ ਉਹਦਾ ਹੈ ਕਿ ਹੈ ਜਾਂ ਨਹੀਂ ਹੈ ਨਾ। ਤਾਂ ਉਹ ਕਾਈਂਡਲੀ ਇਸ 'ਤੇ ਥੋੜ੍ਹਾ ਜਿਹਾ ਹੋਰ ਸਾਨੂੰ ਦੱਸੋ ਕਿ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਫਿਊ ਐਕਟੀਵਿਟੀਜ਼ 'ਤੇ ਰੁਕਦਾ, ਤਾਂ ਉਹ ਕਿਸ ਤਰ੍ਹਾਂ, ਮਤਲਬ ਇਜ਼ ਦੇयर ਐਨੀ ਪੈਟਰਨ ਆਫ ਐਕਟੀਵਿਟੀਜ਼ ਹੁੰਦੀਆਂ ਜਾਂ ਮਤਲਬ ਇਨ ਟਰਮਸ ਆਫ ਸੇ ਆਪਾਂ ਕਹਿੰਦੇ ਹਾਂ ਅਸੀਂ ਫੋਰ ਐਗਜ਼ਾਮਪਲ ਕਿ ਜੇ ਰੈਪੀਟੇਟਿਵ ਟਾਸਕਸ ਨੇ, ਫੋਰ ਐਗਜ਼ਾਮਪਲ 2 ਜਾਂ 3 ਚੀਜ਼ਾਂ ਹੀ ਨੇ, ਉਹ ਬੱਚਾ ਹਰ ਰੋਜ਼ ਉਹੀ 2 ਤੋਂ 3 ਚੀਜ਼ਾਂ ਜਿਹੜੀਆਂ ਬਾਰ-ਬਾਰ ਰਿਪੀਟ ਕਰੂਗਾ। ਅਤੇ ਹੋ ਸਕਦਾ ਹੈ ਮਤਲਬ ਤੁਸੀਂ ਕੀ ਨੋਟਿਸ ਕਰੋ, ਫਿਰ 1 ਦਿਨ ਜਾਂ 2 ਦਿਨ ਜਾਂ 3 ਦਿਨ ਦੀ ਗੱਲ ਨਹੀਂ ਹੈ, ਬੱਚਾ ਹਰ ਰੋਜ਼ ਹੀ ਉਹ ਦੋਨੋਂ ਹੀ ਚੀਜ਼ਾਂ ਮਤਲਬ ਕਰੂਗਾ ਨਾ। ਸਰਟਨ ਲੌਂਗਰ ਟਾਈਮ, ਹਾਂਜੀ, ਫਿਊ ਮੰਥਸ ਔਰ ਈਅਰਸ ਯੂ ਕੈਨ ਸੇ, ਫਿਊ ਮਤਲਬ ਵੀਕਸ ਕਹਿ ਲਓ ਨਾ, ਡੇਜ਼ ਕਹਿ ਲਓ, ਉਹਨੂੰ ਕੰਟੀਨਿਊ ਕਰੇਗਾ, ਵੀਕਸ ਵੀ ਆਪਾਂ ਮੰਨ ਸਕਦੇ ਹਾਂ। ਹਾਂਜੀ, ਬੱਚੇ ਦਾ ਪਲੇ ਕਰਨ ਦਾ ਤਰੀਕਾ ਬਹੁਤ ਡਿਫਰੈਂਟ ਹੁੰਦਾ ਹੈ। ਫੋਰ ਐਗਜ਼ਾਮਪਲ ਟੋਇਸ ਨੂੰ ਲਾਈਨ ਅਪ ਕਰ ਲਿਆ, ਬੱਚਾ ਕੋਈ ਹੋਰ ਬੱਚਾ ਆਵੇ ਉਹਦੇ ਨਾਲ ਉਹ ਘੁਲੋ ਮਿਲੂਗਾ ਨਹੀਂ। ਅਗੇਨ ਆਪਾਂ ਕਈ ਵਾਰ ਇਹਨੂੰ ਪਰਸਨੈਲਿਟੀ ਦੇ ਨਾਲ ਵੀ ਕੰਪੇਅਰ ਕਰ ਲਿਆ, ਕਈ ਬੱਚੇ ਵੈਸੇ ਹੀ ਸ਼ਾਏ ਹੁੰਦੇ ਆ, ਬਟ ਇਹ ਜਿਹੜਾ ਹੈਗਾ ਮੋਰ ਆਫਨ ਉਹ ਮਤਲਬ ਬੱਚਾ ਮਿਕਸ ਅਪ ਨਹੀਂ ਹੋਏਗਾ, ਉਹਨੂੰ ਸੋਸ਼ਲ ਮਤਲਬ ਨਹੀਂ ਹੋਏਗਾ, ਐਂਜ਼ਾਈਟੀ ਹੋ ਸਕਦੀ ਹੈ ਕਿ ਮਤਲਬ ਸੋਸ਼ਲ ਸਕਿੱਲਸ ਨਹੀਂ ਹੁੰਦੀ ਹੈ। ਹਾਂਜੀ, ਉਹਨੂੰ ਆਪਣੇ ਆਪ 'ਚ ਰਹਿਣਾ ਪਸੰਦ ਹੋਊਗਾ। ਈਵਨ ਕਿ ਨੋਨ ਵਰਬਲ ਜਿਹੜੀ ਕਮਿਊਨੀਕੇਸ਼ਨ ਹੈ ਬੱਚਾ ਉਹ ਵੀ ਨਹੀਂ ਕਰੇਗਾ। ਸੋ ਨੋਨ ਵਰਬਲ ਕਮਿਊਨੀਕੇਸ਼ਨ ਆਪਾਂ ਕਹਿੰਦੇ ਹਾਂ ਗੈਸਚਰਸ, ਆਪਣੀ ਬੋਡੀ ਲੈਂਗੁਏਜ, ਫੇਸ਼ੀਅਲ ਐਕਸਪ੍ਰੈਸ਼ਨਸ, ਨੋਡਿੰਗ ਆਫ ਦ ਹੈਡ, ਹੈ ਨਾ, ਟਰਨਿੰਗ ਆਫ ਦ ਹੈਡ। ਨੋਰਮਲੀ ਕੀ ਆ ਬੱਚਾ ਮਤਲਬ ਹਾਂ ਜਾਂ ਨਾ ਮਤਲਬ ਸਿਰ ਉਹਨੂੰ ਨੋਡਿੰਗ ਕਰਦਾ, ਇਹ ਵੀ ਨਹੀਂ ਹੋਗੀ, ਐਬਸੈਂਟ ਹੁੰਦੀ ਹੈ। ਨੋਨ ਵਰਬਲ ਕਮਿਊਨੀਕੇਸ਼ਨ ਐਬਸੈਂਟ ਹੁੰਦੀ ਹੈ। ਸਪੀਚ ਇੱਕ ਬਹੁਤ ਵੱਡਾ ਮਤਲਬ ਫੈਕਟਰ ਹੈ ਕੰਸੀਡਰ ਕਰਨ ਲਈ। ਸਪੀਚ ਆਈਦਰ ਡਿਲੇ ਹੁੰਦੀ ਹੈ, ਸੌਰਟ ਆਫ ਮੰਬਲਿੰਗ ਸਪੀਚ ਹੋ ਸਕਦੀ ਆ, ਬੱਚੇ ਨੂੰ ਬਹੁਤ ਟਾਈਮ ਲੱਗਦਾ ਪ੍ਰੋਸੈਸ ਕਰਨ ਲਈ ਇਨਫੋਰਮੇਸ਼ਨ, ਲੈਂਗੁਏਜ ਜਿਹੜੀ ਇੰਪੇਅਰਮੈਂਟ ਹੈ। ਇੱਕ ਹੋਰ ਹੈ ਕਿ ਬੱਚਾ ਬਹੁਤ ਸੈਂਸਿਟਿਵ ਹੁੰਦਾ ਹੈ ਇਨ ਟਰਮਸ ਆਫ ਸਾਊਂਡ ਨਾ, ਬ੍ਰਾਈਟ ਲਾਈਟਸ ਟ੍ਰਿਗਰ ਕਰਦੀਆਂ, ਲਾਊਡ ਸਾਊਂਡਸ ਟ੍ਰਿਗਰ ਕਰਦੀਆਂ ਹੈਗੀਆਂ ਬੱਚੇ ਨੂੰ। ਟੱਚ, ਈਵਨ ਕਿ ਉਹਨਾਂ ਨੂੰ ਕਡਲਿੰਗ ਨਹੀਂ ਪਸੰਦ ਹੋਏਗੀ, ਉਹ ਕੰਫਰਟੇਬਲ ਨਹੀਂ ਹੋਏਗਾ ਕਡਲ ਕਰਨ 'ਚ, ਅਗੇਨ ਬਿਕੋਜ਼ ਟੱਚ ਵਿੱਚ ਇਨਵੋਲਵ ਹੈ। ਅਤੇ ਇਹ ਹਾਂਜੀ, ਇਹ ਸਾਰੇ ਮਤਲਬ ਔਰ ਇਹ ਮਾਈਲਡ ਤੋਂ ਮੋਡਰੇਟ ਹੋ ਸਕਦੇ ਹੈ, ਸੀਵੀਅਰ ਹੋ ਸਕਦੇ ਹੈ। ਹਾਂਜੀ, ਜ਼ਰੂਰੀ ਨਹੀਂ ਕਿ ਇਹ ਸਾਰੀਆਂ ਚੀਜ਼ਾਂ ਹੀ ਹੋਣ ਹਰ ਬੱਚੇ ਦੇ ਵਿੱਚ। ਬਿਲਕੁਲ ਇਹਨਾਂ ਵਿੱਚੋਂ ਕੁਛ ਵੀ ਚੀਜ਼ਾਂ ਥੋੜ੍ਹੀਆਂ ਬਹੁਤ ਅੱਗੇ ਪਿੱਛੇ ਹੋ ਕੇ ਜਾਂ ਕੰਬੀਨੇਸ਼ਨ ਦੇ ਵਿੱਚ ਹੋ ਕੇ, ਕੋਈ ਇੱਕ ਪਰਟੀਕੂਲਰ ਥਿੰਗ ਮਾਈਲਡ ਹੈ, ਕੋਈ ਜ਼ਿਆਦਾ ਹੈ, ਕੋਈ ਘੱਟ ਹੈ, ਕੋਈ ਵੱਧ ਹੈ, ਬਟ ਅਰਾਊਂਡ ਇਹਨਾਂ ਚੀਜ਼ਾਂ ਦੇ ਵਿੱਚ ਮਤਲਬ ਬੇਸਿਕਲੀ ਇਹ ਸਾਰੇ
ਕੈਟਾਗਰੀਜ਼ ਹਾਂਜੀ ਜਿਨ੍ਹਾਂ ਵਿੱਚ ਓਕੇ। ਅਤੇ ਫਿਰ ਆਪਾਂ ਨੂੰ ਜਦੋਂ ਲੱਗਦਾ ਇਹ ਆਪਾਂ ਫਰਜ਼ ਕਰੋ ਕਿ ਮੈਨੂੰ ਲੱਗ ਰਿਹਾ ਪਰ ਉਹ ਮੈਨੂੰ ਹੀ ਲੱਗ ਰਿਹਾ ਪਰ ਡਾਕਟਰਸ ਨੂੰ ਨਹੀਂ ਲੱਗ ਰਿਹਾ, ਸੋ ਤੁਸੀਂ ਕਹੋਗੇ ਇਟਸ ਇਟ ਵਰਥ ਗੋਇੰਗ ਟੂ ਦ ਡਾਕਟਰਸ ਜਾਂ ਚੈੱਕਅਪ ਲਈ, ਈਵਨ ਤੁਹਾਨੂੰ ਸਲਾਈਟਲੀ ਜਿਹਾ ਵੀ ਡਾਊਟ ਹੋਵੇ ਪੇਰੈਂਟਸ ਨੂੰ, ਤਾਂ ਤੁਸੀਂ ਕੀ ਕਹੋਗੇ ਕਿ ਆਪਾਂ ਨੂੰ ਜਾਣਾ ਚਾਹੀਦਾ ਅੱਗੇ ਫਰਦਰ ਹੈਲਪ ਲਈ, ਜੋ ਆਪਾਂ ਡਿਸਕਸ ਕਰਦੇ ਹਾਂ ਅਗੇਨ ਆਪਾਂ ਨੈਕਸਟ ਇਹੀ ਡਿਸਕਸ ਕਰਾਂਗੇ। ਬਟ ਫਸਟ ਥਿੰਗ ਫਸਟ ਕਿ ਆਪਾਂ ਈਵਨ ਆਪਾਂ ਨੂੰ ਕਈ ਵਾਰ ਲੱਗਦਾ ਵੀ ਮੇਰੀ ਫਰੈਂਡ ਕਿ ਨਹੀਂ ਤੂੰ ਥੋੜ੍ਹਾ ਜ਼ਿਆਦਾ ਸੋਚ ਰਹੀ ਹਾਂ, ਪਰ ਜੇ ਮੈਂ ਸੋਚ ਰਹੀ ਹਾਂ ਜਾਂ ਮੈਨੂੰ ਉਹ ਕੁਐਸਚਨ ਆ ਰਿਹਾ ਬ੍ਰੇਨ 'ਚ, ਤਾਂ ਸ਼ੁਡ ਆਈ ਗੋ ਟੂ ਦ ਡਾਕਟਰਸ ਜਾਂ ਸਪੈਸ਼ਲਿਸਟ ਜਾਂ ਅੱਗੇ, ਜਾਂ ਤੁਸੀਂ ਕੀ ਕਹੋਗੇ? ਜੀ ਮੈਂ ਕਹੂੰਗੀ ਕਿ ਦੇਰ ਇਜ਼ ਨੋ ਹਾਰਮ ਕਿ ਤੁਸੀਂ ਇੱਕ ਸਪੈਸ਼ਲਿਸਟ ਨੂੰ ਦੇਖ ਰਹੇ ਹੋ, ਬਿਕੋਜ਼ ਆਈ ਥਿੰਕ अर्ਲੀ ਜਿਹੜਾ ਡਾਇਗਨੋਸਿਸ ਹੈ ਜੇ ਹੁੰਦਾ ਹੈ ਤਾਂ ਐਸ ਪਰ ਰਿਸਰਚ ਵੀ ਪ੍ਰੂਵ ਹੋਇਆ ਕਿ ਜਿਹੜਾ अर्ਲੀ ਡਾਇਗਨੋਸਿਸ ਹੈਲਪ ਵਿਦ ਫਰਦਰ ਇੰਟਰਵੈਂਸ਼ਨਸ, ਹੈ ਨਾ। ਸੋ ਜਿੰਨਾ अर्ਲੀ ਇਹਦਾ ਡਾਇਗਨੋਸਿਸ ਹੋਏਗਾ ਉਨੀ ਜਲਦੀ ਮਤਲਬ ਸਪੋਰਟ ਸਰਵਿਸਿਸ ਇਨ ਪਲੇਸ ਹੋਣਗੀਆਂ। ਅਤੇ ਇਹ ਕਿਉਰੇਬਲ ਹੁੰਦਾ ਜਾਂ ਇਹ ਕਿਸ ਤਰ੍ਹਾਂ, ਇੱਕ ਜਿਹੜਾ ਇਹ ਹੈਲਥ ਕੰਡੀਸ਼ਨ ਆ ਇਹ ਮਤਲਬ ਇਹਨੂੰ ਆਪਾਂ ਕਿੱਦਾਂ ਕਹਿ ਸਕਦੇ, ਕਿਉਂਕਿ ਇਟਸ ਨੋਟ ਅ ਡਿਜ਼ੀਜ਼ ਜਿੱਦਾਂ ਤੁਸੀਂ ਸ਼ੁਰੂ 'ਚ ਕਿਹਾ, ਤਾਂ ਇਹਦਾ ਡਿਜ਼ੀਜ਼ ਤਾਂ ਕਿਉਰ ਹੁੰਦਾ। ਜਿਹੜੀ ਹੈਲਥ ਕੰਡੀਸ਼ਨ ਹੈ ਫਿਰ ਉਸ ਨੂੰ ਕਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਇਜ਼ ਇਟ ਮੈਨੇਜੇਬਲ, ਕਿਉਰੇਬਲ, ਔਰ ਮਤਲਬ ਜਾਂ ਫਿਰ ਆਪਾਂ ਇਹਨੂੰ ਕਿਸ ਤਰ੍ਹਾਂ ਦੀ ਕੈਟਾਗਰੀ 'ਚ ਰੱਖਦੇ ਹਾਂ? ਹਾਂਜੀ, ਇਨ ਟਰਮਸ ਆਫ ਜੇ ਦੇਖੀਏ ਹੁਣ ਇਹਦਾ ਕਿਉਰ ਜਾਂ ਟਰੀਟਮੈਂਟ ਜਿਹੜੇ ਵਰਡ ਆਪਾਂ ਯੂਜ਼ ਕਰਦੇ ਹਾਂ, ਔਟਿਜ਼ਮ ਜੋ ਹੈ ਉਹਨੂੰ ਆਪਾਂ ਕਹਿੰਦੇ ਹਾਂ ਇਜ਼ ਅ ਲਾਈਫ ਲੌਂਗ ਕੰਡੀਸ਼ਨ। ਓਕੇ, ਇਹ ਲਾਈਫ ਲੌਂਗ ਕੰਡੀਸ਼ਨ ਹੈ। ਦੇਰ ਆਰ ਬਹੁਤ ਸਾਰੇ ਮਿਥਸ ਨੇ, ਬਹੁਤ ਸਾਰੇ ਮਤਲਬ ਮਿਥਸ ਇਨਵੋਲਵ ਨੇ ਕਿ there are some people who can cure or who can treat है ना इस condition ਨੂੰ, but as per the research there is no cure or treatment word ਆਪਾਂ ਨਹੀਂ ਇੱਥੇ ਰੱਖਾਂਗੇ। The thing ਜਿਹੜੀ strategy in place ਹੈ for autism is to reduce those symptoms and to manage the symptoms। so ਜਿਹੜਾ ਹਾਂਜੀ ਜਿਹੜਾ ਅਗਰ ਆਪਾਂ ਪਲਾਨ ਜਿਹੜਾ ਹੈਗਾ ਸਪੋਰਟ ਪਲਾਨ ਬੇਸਡ ਅਪੋਨ ਜਿਹੜੇ ਸਿੰਪਟਮਸ ਹੈਗੇ ਆ ਉਹ ਆਪਾਂ ਗੋਲਸ ਜਿਹੜੇ ਹੈਗੇ ਪਲਾਨਸ ਕਰਾਂਗੇ। ਜਿਹੜੀਆਂ ਥੈਰੇਪੀਸ ਨੇ, ਜਿਹੜੇ ਪ੍ਰੋਫੈਸ਼ਨਲਸ ਇਨਵੋਲਵ ਹੁੰਦੇ ਆ, ਉਹਨਾਂ ਦਾ ਗੋਲ ਵੀ ਇਹੀ ਹੁੰਦਾ ਹੈ। ਸੋ ਗੋਲ ਹੁੰਦਾ ਹੈ ਕਿ ਜਿਹੜਾ ਪਰਸਨ ਹੈ, ਹੁਣ ਅਫੈਕਟ ਕੀ ਹੋਇਆ ਇਹਦੇ ਵਿੱਚ, ਅਫੈਕਟ ਹੋਈਆਂ ਨੇ ਸੋਸ਼ਲ ਸਕਿੱਲਸ, ਅਫੈਕਟ ਹੋਈ ਹੈ ਕਮਿਊਨੀਕੇਸ਼ਨ, ਅਫੈਕਟ ਹੋਈਆਂ ਨੇ ਲਾਈਫ ਸਕਿੱਲਸ, ਹੈ ਨਾ। ਇਹ ਤਿੰਨ ਚੀਜ਼ਾਂ ਮੇਨ ਨੇ ਜਿਹੜੀਆਂ ਅਫੈਕਟ ਹੋਈਆਂ ਹੈ ਨਾ। ਹਾਂਜੀ, ਤਾਂ ਫਿਰ ਉਹ ਜਿਹੜੇ ਸਾਰੇ ਪ੍ਰੋਫੈਸ਼ਨਲਸ ਨੇ, ਥੈਰੇਪਿਸਟ ਨੇ, ਉਹ ਇਹਨਾਂ 'ਤੇ ਵਰਕ ਕਰਦੇ ਨੇ ਕਿ ਜਿਹੜੀਆਂ ਡੇ ਟੂ ਡੇ ਐਕਟੀਵਿਟੀਜ਼ ਨੇ ਪਰਸਨ ਦੀਆਂ ਉਹ ਮੈਨੇਜੇਬਲ ਕੀਤੀਆਂ ਜਾ ਸਕਣ। ਇਹਦਾ ਸਹੀ ਰਸਤਾ ਕੀ ਹੈ ਕਿ ਆਪਾਂ ਕਿਸ ਤਰੀਕੇ ਨਾਲ ਹੈਲਪ ਅਪਰੋਚ ਕਰਨੀ ਚਾਹੀਦੀ ਹੈ, ਵਟ ਇਜ਼ ਦ ਰਾਈਟ ਵੇ? ਕਿਉਂਕਿ ਆਪਾਂ ਨੂੰ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਬਟ ਬੀਇੰਗ ਅ ਮੈਡੀਕਲ ਪ੍ਰੋਫੈਸ਼ਨਲ ਯੋਰਸੈਲਫ, ਤੁਸੀਂ ਕੀ ਕਹੋਗੇ ਕਿ ਆਪਾਂ ਇਹਦਾ ਕਿਹੜਾ ਦਰੁਸਤ ਰਸਤਾ ਜਿੱਥੇ ਆਪਾਂ ਸਟਾਰਟ ਕਰ ਸਕਦੇ ਹਾਂ ਇਸ ਚੀਜ਼ 'ਤੇ ਜੀ ਮੈਨੇਜਮੈਂਟ ਲਈ? ਹਾਂਜੀ, ਸੋ ਜਿਹੜਾ ਸਪੋਰਟ ਸਰਵਿਸਿਸ ਨੇ ਜਾਂ ਪ੍ਰੋਫੈਸ਼ਨਲ ਹੈਲਪ ਹੈ ਉਹ ਬਹੁਤ ਵਾਸਟ ਹੈ। ਓਕੇ, ਵਾਸਟ ਇਨ ਦ ਸੈਂਸ ਮੈਂ ਇੱਥੇ ਇਹ ਵੀ ਕਹੂੰਗੀ ਕਿ ਆਪਣੇ ਕੋਲ ਵੀ ਹੈਵ ਵੈਰੀ ਗੁੱਡ ਸਪੋਰਟ ਸਿਸਟਮ ਇਨ ਸਪੈਸ਼ਲੀ ਇਨ ਆਸਟ੍ਰੇਲੀਆ। ਅਗਰ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ, ਹਾਂਜੀ, ਜੇ ਪਰਸਨ ਕਨਫਿਊਜ਼ਡ ਹੈ ਕਿਉਂਕਿ ਬਹੁਤ ਸਾਰੇ ਐਕਸਪਰਟਸ ਜਾਂ ਬਹੁਤ ਸਾਰੇ ਪ੍ਰੋਫੈਸ਼ਨਲਸ ਹੁੰਦੇ ਨੇ ਜਿਹੜੇ ਇਹਦੇ ਵਿੱਚ ਇਨਵੋਲਵ ਹੁੰਦੇ ਨੇ, ਜਿਹੜੇ ਹੁਣ ਆਪਾਂ ਲੇਟਰ ਡਿਸਕਸ ਕਰਾਂਗੇ। ਪਰ ਜੇ ਕਿਸੇ ਨੂੰ ਮਤਲਬ ਹੈ ਨਹੀਂ ਹੈ ਇਨਫੋਰਮੇਸ਼ਨ ਜਾਂ ਨੌਲੇਜ ਕਿ ਅਸੀਂ ਜਿਹੜਾ ਹੈਗਾ ਫਰਸਟ ਲਾਈਨ ਆਫ ਅਪਰੋਚ ਕਿਹਨੂੰ ਕਰੀਏ, ਤਾਂ ਆਈ ਵੁੱਡ ਸੇ ਕਿ ਯੋਰ GP ਇਜ਼ ਦ ਫਰਸਟ ਲਾਈਨ ਆਫ ਅਪਰੋਚ। ਜਦੋਂ ਤੁਸੀਂ GP ਕੋਲ ਜਾਂਦੇ ਹੋ, 1 ਮਿੰਟ ਆਪਾਂ ਦੱਸ ਦਈਏ GP ਜਿਹੜੇ ਸਾਨੂੰ, ਅਸੀਂ ਜੀ ਮੈਲਬਰਨ ਬੇਸਡ ਆਸਟ੍ਰੇਲੀਆ ਦੇ ਵਿੱਚ, ਅਤੇ ਜਿਹੜਾ ਸਾਨੂੰ ਬਾਕੀ ਕੰਟਰੀਜ਼ ਤੋਂ, ਇੰਡੀਆ ਤੋਂ ਜਾਂ ਕਿਤੋਂ ਵੀ ਦੇਖ ਰਹੇ ਨੇ, GP ਅਸੀਂ ਇੱਥੇ ਕਹਿੰਦੇ ਹਾਂ ਜਨਰਲ ਪ੍ਰੈਕਟੀਸ਼ਨਰ ਜੀ, ਜਿਹਦੇ ਕੋਲ ਅਸੀਂ ਫਸਟ ਸਾਡਾ ਪੁਆਇੰਟ ਆਫ ਅਪਰੋਚ ਹੁੰਦਾ ਕਿਸੇ ਵੀ ਹੈਲਥ ਨੂੰ ਲੈ ਕੇ, ਅਸੀਂ ਉਹਨੂੰ GP ਕਹਿੰਦੇ ਹਾਂ। ਵੈਸੇ ਜਨਰਲ ਪ੍ਰੈਕਟੀਸ਼ਨਰ ਜਿਹੜੇ ਸਾਡੇ ਡਾਕਟਰਸ ਹੁੰਦੇ ਆ। ਹਾਂਜੀ ਜੀ। ਸੋ ਫਿਰ GP ਦੇ ਕੋਲ ਜਾ ਕੇ GP ਜੋ ਅੱਗੇ ਹੈਗੇ ਆ ਤੁਹਾਨੂੰ ਰੈਫਰਲ ਜਿਹੜੀਆਂ ਹੈਗੀਆਂ ਸਰਵਿਸਿਸ ਉਹ ਪ੍ਰੋਵਾਈਡ ਕਰਦੇ ਆ। ਸੋ GP ਤੁਹਾਨੂੰ ਰਿਫਰ ਕਰਦਾ ਬੇਸਡ ਅਪੋਨ ਜਿਹੜੇ ਤੁਸੀਂ ਕਰੈਕਟਰਿਸਟਿਕਸ ਨੇ। ਸੋ ਜਿਨ੍ਹਾਂ ਨੂੰ GP ਰਿਫਰ ਕਰੇਗਾ, ਜਿਹੜੀਆਂ ਰੈਫਰਲ ਸਰਵਿਸਿਸ ਨੇ, ਹੁਣ ਇਹਦੇ ਵਿੱਚ ਹੋਰ ਉਹ ਕਿਹੜੇ ਪ੍ਰੋਫੈਸ਼ਨਲਸ ਆਉਂਦੇ ਨੇ ਜਾਂ ਸਪੈਸ਼ਲਿਸਟ ਆਉਂਦੇ ਨੇ, ਉਹ ਹੈਗੇ ਆ ਕਲੀਨਿਕਲ ਸਾਈਕੋਲੋਜਿਸਟ। 1 ਮਿੰਟ, GP ਜਿਹੜੇ ਸਾਡੇ ਜਨਰਲ ਪ੍ਰੈਕਟੀਸ਼ਨਰਸ ਨੇ,
ਉਹ ਸਾਨੂੰ ਤੁਸੀਂ ਕਹਿ ਰਹੇ ਹੋ ਉਸ ਤਰੀਕੇ ਨਾਲ ਰੈਫਰ ਕਰਨਗੇ ਜੋ ਅਸੀਂ ਕੰਡੀਸ਼ਨਸ ਦੱਸ ਰਹੇ ਆਪਣੇ ਬੱਚੇ ਬਾਰੇ, ਰਾਈਟ ਜੀ। ਤੇ ਉਹ ਆਪਾਂ ਨੂੰ ਇੱਕ ਖਾਸ ਤੌਰ 'ਤੇ ਆਪਾਂ ਨੂੰ ਉਸ ਚੀਜ਼ ਦਾ ਥੋੜ੍ਹਾ ਜਿਹਾ ਨੋਟ ਡਾਊਨ ਕਰਨਾ ਪਏਗਾ ਕਿ ਕਿਹੜੀ ਪਰਟੀਕੂਲਰ ਚੀਜ਼ਾਂ ਸਾਡੇ ਬੱਚੇ ਦੇ ਵਿੱਚ ਜ਼ਿਆਦਾ ਨੇ, ਤਾਂ ਕਿ ਅਸੀਂ ਉਸ ਚੀਜ਼ ਨੂੰ ਜਾ ਕੇ ਆਪਣੇ ਡਾਕਟਰ ਨਾਲ ਡਿਸਕਸ ਕਰ ਸਕੀਏ। ਇੱਦਾਂ ਹੀ ਹੈ ਨਾ? ਹਾਂਜੀ, ਠੀਕ। ਹਾਂਜੀ। ਸੋ ਆਪਾਂ ਡਿਸਕਸ ਕੀਤਾ ਸੀਗਾ ਕਿ ਜਿਹੜੇ ਉਹ ਕਰੈਕਟਰਿਸਟਿਕਸ ਨੇ ਉਹ ਤੁਹਾਨੂੰ ਰੋਜ਼ ਦੇਖਣ ਨੂੰ ਮਿਲਣਗੇ। ਸੋ ਫਿਰ ਤੁਸੀਂ ਜਾਂ ਤਾਂ ਕਈ ਮਹੀਨਿਆਂ ਤੋਂ ਤੁਸੀਂ ਉਹ ਦੇਖ ਰਹੇ ਹੋ ਤੇ ਤੁਹਾਨੂੰ ਲੱਗ ਰਿਹਾ ਕਿ ਇਹ ਨੋਰਮਲ ਨਹੀਂ ਲੱਗ ਰਿਹਾ ਨਾ ਮੈਨੂੰ, ਤਾਂ ਫਿਰ ਉਹ ਤੁਸੀਂ ਤੁਹਾਨੂੰ ਐਜ਼ ਅ ਪੇਰੈਂਟ ਪਤਾ ਹੋਏਗਾ ਉਹ ਜੋ ਤੁਸੀਂ ਫਿਰ ਜਾ ਕੇ ਡਿਸਕਸ ਕਰਦੇ ਹੋ। GP ਉਸ ਵੇ ਨਾਲ ਤੁਹਾਨੂੰ ਉਹ ਰੈਫਰ ਕਰਦਾ। ਸੋ ਉਹ GP ਰੈਫਰ ਕਰੇਗਾ ਤੁਹਾਨੂੰ ਵੇਰੀਅਸ ਸਰਵਿਸ, ਇਹਦੇ ਵਿੱਚ ਹੁਣ ਵੇਰੀਅਸ ਪ੍ਰੋਫੈਸ਼ਨਲਸ ਆਉਂਦੇ ਨੇ, ਕਲੀਨਿਕਲ ਸਾਈਕੋਲੋਜਿਸਟ ਆਉਂਦੇ ਨੇ, ਇਹਦੇ ਵਿੱਚ ਸਾਈਕੋਲੋਜਿਸਟ ਆਉਂਦੇ ਨੇ, ਇਹਦੇ ਵਿੱਚ ਜਿਹੜਾ ਮੇਨ ਜਿਹੜਾ ਡਾਇਗਨੋਸਿਸ ਉਹ ਆਈਦਰ ਪੀਡੀਆਟ੍ਰੀਸ਼ੀਅਨ, ਕਲੀਨਿਕਲ ਸਾਈਕੋਲੋਜਿਸਟ, ਉਹ ਨਿਊਰੋ ਸਾਈਕੋਲੋਜਿਸਟ, ਹਾਂਜੀ, ਉਹ ਵੇਰੀਅਸ ਐਲਾਈਡ ਹੈਲਥ ਪ੍ਰੋਫੈਸ਼ਨਲਸ ਵੀ ਇਨਵੋਲਵ ਹੋ ਸਕਦੇ ਨੇ। ਇਹ ਟੁਗੇਦਰ ਜਿਹੜੇ ਹੈਗੇ ਆ ਮਿਲ ਕੇ ਡਾਇਗਨੋਸਿਸ ਕਨਫਰਮ ਕਰਦੇ ਆ। ਓਕੇ, ਇਹ ਸਾਰੇ ਡਾਇਗਨੋਸ ਲੈਵਲ 'ਤੇ ਇੰਨੇ ਪ੍ਰੋਫੈਸ਼ਨਲਸ ਤੁਹਾਨੂੰ ਦੇਖਦੇ ਆ, ਔਰ ਇਹ ਸਾਰੇ ਆਪਣੇ ਆਸਟ੍ਰੇਲੀਆ ਦੇ ਵਿੱਚ ਜਾਂ ਆਪਾਂ ਬਾਕੀ ਕੰਟਰੀਜ਼ ਦੇ ਵਿੱਚ, ਈਵਨ ਦੋ ਤੁਸੀਂ ਕਿੱਥੇ ਵੀ ਰਹਿੰਦੇ ਹੋ ਵਰਲਡ ਵਾਈਡ, ਤਾਂ ਇਹਨਾਂ ਨੂੰ ਤੁਸੀਂ ਅਪਰੋਚ ਕਰ ਸਕਦੇ ਹੋ ਇਫ ਯੋਰ ਕਿਡਸ ਆਰ ਹੈਵਿੰਗ ਸਮਥਿੰਗ ਲਾਈਕ ਦਿਸ। ਹਾਂਜੀ, ਹਾਂਜੀ। ਤੇ ਇਹ ਜਿਹੜੇ ਇਹ ਨਿਊਰੋ ਤੁਸੀਂ ਕਿਹਾ, ਹਾਂਜੀ, ਕਲੀਨਿਕਲ ਸਾਈਕੋਲੋਜਿਸਟ, ਨਿਊਰੋਸਾਈਕੋਲੋਜਿਸਟ, ਹਾਂਜੀ, ਤੇ ਇਹ ਬੇਸਿਕਲੀ ਦੇ ਆਰ ਆਲ ਇਨਵੋਲਵਡ ਇਨ ਦ ਬ੍ਰੇਨ ਫੰਕਸ਼ਨਿੰਗ, ਹਾਂਜੀ, ਹਾਂਜੀ, ਬ੍ਰੇਨ ਐਂਡ ਸਾਈਕੋਲੋਜਿਸਟ, ਹਾਂਜੀ। ਤੇ ਉਹਦੇ ਵਿੱਚ ਉਹ ਕੀ ਕਰਦੇ ਨੇ, ਉਹ ਵੇਰੀਅਸ ਟੂਲਸ ਸੌਰਟ ਆਫ ਰਿਸੋਰਸਿਸ ਯੂਜ਼ ਕਰਦੇ ਨੇ। ਬਿਕੋਜ਼ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਰਹੇ ਕਿ ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਕਿ ਜੇ ਬੁਖਾਰ ਹੈ ਆਪਾਂ ਨੂੰ ਤਾਂ ਆਪਾਂ ਨੂੰ ਪਤਾ ਹੈ ਕਿ ਆਪਾਂ ਡਾਕਟਰ ਕੋਲ ਜਾਵਾਂਗੇ, ਡਾਕਟਰ ਨੇ ਥਰਮੋਮੀਟਰ ਨਾਲ ਚੈੱਕ ਕਰਨਾ ਹੈ, ਜਾਂ ਹੋ ਸਕਦਾ ਬਲੱਡ ਟੈਸਟ ਹੋਣ, ਉਹ ਬਲੱਡ ਟੈਸਟ ਤੋਂ ਪਤਾ ਚੱਲ ਜਾਏਗਾ, ਹੈ ਨਾ। ਅਤੇ ਔਟਿਜ਼ਮ ਦੇ ਵਿੱਚ ਇਹ ਨਹੀਂ ਕਿ ਕੋਈ ਬਲੱਡ ਟੈਸਟ ਕੀਤਾ ਜਾਏਗਾ, ਇਹ ਕੋਈ ਉਹ ਕੰਡੀਸ਼ਨ ਨਹੀਂ ਹੈ ਜੀ ਬਲੱਡ ਟੈਸਟ ਨਾਲ ਕਨਫਰਮ ਹੋਏਗਾ। ਤਾਂ ਇਹਦੇ ਲਈ ਕੀ ਆ ਜਿਹੜਾ ਹੈਗਾ ਆਈਦਰ ਫੇਸ ਟੂ ਫੇਸ ਵੀ ਹੁੰਦਾ, ਟੈਲੀ ਹੈਲਥ ਵੀ ਹੁੰਦਾ। ਓਕੇ, ਜਿਵੇਂ ਹੁਣ ਆਪਾਂ ਪੈਂਡੈਮਿਕ ਦੇ ਥਰੂ ਗਏ ਹਾਂ, ਕੋਵਿਡ ਟਾਈਮ ਨਾ, ਫੇਸ ਟੂ ਫੇਸ ਇੰਟਰੈਕਸ਼ਨ ਬਹੁਤ ਘੱਟ ਸੀਗੀ। ਸੋ ਟੈਲੀ ਹੈਲਥ ਵਾਸ ਇਨ ਟ੍ਰੈਂਡ। ਸੋ ਟੈਲੀ ਹੈਲਥ ਦੇ ਥਰੂ ਵੀ ਕਰਦੇ ਨੇ ਪ੍ਰੋਫੈਸ਼ਨਲਸ, ਉਹ ਆਈਦਰ ਫੇਸ ਟੂ ਫੇਸ। ਸੋ ਫੇਸ ਟੂ ਫੇਸ ਆਬਜ਼ਰਵੇਸ਼ਨ ਹੁੰਦੀ ਹੈ। ਦੇ ਸੇ ਕਿ ਇਟ ਮੇ ਬੀ ਅ ਕੋਰਸ ਆਫ 1 day ਵੇ ਦੇ ਟੇਕ ਅਰਾਊਂਡ 4 to 5 hours, ਜਿਹਦੇ ਵਿੱਚ ਉਹ ਹਾਂਜੀ ਅਬਜ਼ਰਵ ਕਰਦੇ ਆ, ਗੋ ਥਰੂ ਵੇਰੀਅਸ ਟੂਲਸ। ਉਹਦੇ ਵਿੱਚ ਉਹਨਾਂ ਨੂੰ ਅਬਜ਼ਰਵ ਕੀਤਾ ਜਾਂਦਾ ਹੈ ਨਾ, ਬੇਸਡ ਅਪੋਨ ਦੇਅਰ ਲਾਈਫ ਸਕਿੱਲਸ। ਇਹਦੇ ਵਿੱਚ ਪੇਰੈਂਟਸ ਵੀ ਹਾਂਜੀ ਇਨਵੋਲਵ ਹੁੰਦੇ ਆ। ਪੇਰੈਂਟਸ ਦਾ ਜਿਹੜੀ ਇੰਟਰਵਿਊਜ਼ ਨੇ ਉਹ ਵੀ ਕੰਡਕਟ ਕੀਤੀਆਂ ਜਾਂਦੀਆਂ। ਬਹੁਤ ਅੱਛਾ, ਇਹ ਤਾਂ ਪੂਰਾ ਵਾਸਟ, ਬਿਲਕੁਲ ਵਾਸਟ ਹੈ, ਹਾਂਜੀ, ਥੋਰਲੀ ਉਹਨੂੰ ਡਾਇਗਨੋਸ ਕਰਕੇ ਜਾਂ ਉਹਦੇ ਬਾਰੇ ਪੂਰਾ ਇਨਫੋਰਮੇਸ਼ਨ ਲੈ ਕੇ ਦੈਨ ਦੇ ਵਿਲ ਟੈਲ ਯੂ ਵਾਟ ਟੂ ਡੂ, ਰਾਈਟ? ਜੀ, ਉਸ ਬੇਸ ਫਿਰ ਉਸ ਦੇ ਅਕੋਰਡਿੰਗ ਉਹਨਾਂ ਨੇ ਕੈਟੇਗਰਾਈਜ਼ ਕੀਤਾ ਹੋਇਆ। ਜਿਵੇਂ ਫੋਰ ਐਗਜ਼ਾਮਪਲ ਉਹ 3 ਲੈਵਲਸ ਦਿੱਤੇ ਨੇ ਨਾ। 1 ਫੋਰ ਐਗਜ਼ਾਮਪਲ ਪਰਸਨ ਰਿਕੁਆਇਰਸ ਸਪੋਰਟ, ਲੈਵਲ 2 ਆ ਜਾਂਦਾ ਉਹਦੇ 'ਚ ਥੋੜ੍ਹੀ ਸਪੋਰਟ, ਲੈਵਲ 3 ਆ ਜਾਂਦਾ ਜਿਹਦੇ 'ਚ ਪਰਸਨ ਨੂੰ ਮੇ ਬੀ ਐਵਰੀ ਡੇ ਟਾਸਕਸ ਲਈ ਵੀ ਸਪੋਰਟ ਚਾਹੀਦੀ ਹੋਵੇ। ਓਕੇ, 3 ਲੈਵਲਸ ਤੁਸੀਂ ਕਹਿ ਰਹੇ ਹੋ ਇਸ ਚੀਜ਼ ਦੀ, ਦੈਟਸ ਕੁਆਇਟ ਅ ਲੋਟ, ਹੈ ਨਾ। ਤੇ ਕਾਫੀ ਘੱਟ ਤੋਂ ਲੈ ਕੇ ਕਾਫੀ ਸੀਵੀਅਰ ਹੋ ਸਕਦਾ, ਹੈ ਨਾ। ਤੇ ਇੱਥੋਂ ਤੱਕ ਆਪਾਂ ਨੂੰ ਡਾਇਗਨੋਸਿਸ ਪਤਾ ਚੱਲ ਜਾਏਗਾ ਕਿ ਇਹ ਹੈਗਾ। ਹੁਣ ਆਪਾਂ ਇੱਕ ਕਦਮ ਫਿਰ ਪਿੱਛੇ ਚੱਲਦੇ, ਸੌਰੀ ਆਪਾਂ ਅੱਗੇ ਪਿੱਛੇ ਚੱਲਦੇ ਰਹਾਂਗੇ ਤਾਂ ਕਿ ਆਪਾਂ ਨੂੰ ਸਾਰੀ ਗੱਲ ਦੀ ਉਸ ਤਰੀਕੇ ਨਾਲ ਸਮਝ ਆ ਸਕੇ। ਸੋ ਬੀਇੰਗ ਅ ਮਦਰ, ਜਦੋਂ ਮੈਨੂੰ ਇਹ ਲੱਗੇ ਕਿ ਹਾਂਜੀ ਮੇਰੇ ਬੱਚੇ ਨੂੰ ਇਹ ਔਟਿਜ਼ਮ ਫਰਜ਼ ਕਰੋ ਪੋਜ਼ੀਟਿਵ ਆ, ਹੈ ਨਾ, ਤਾਂ ਕਈ ਵਾਰ ਆਪਾਂ ਡਰ ਜਾਂਦੇ ਹਾਂ ਬੀਇੰਗ ਅ ਪੇਰੈਂਟ ਕਿ ਪਤਾ ਨਹੀਂ ਹੁਣ ਕੀ ਹੋਊਗਾ, ਹੈ ਨਾ। ਐਜ਼ ਅ ਪੇਰੈਂਟ ਤੁਹਾਨੂੰ ਆਪਣੇ ਬੱਚੇ ਦਾ ਆਪਾਂ ਹਰ ਵਾਰੀ ਬੈਸਟ ਸੋਚਦੇ ਹਾਂ, ਹੈ ਨਾ। ਅਤੇ ਜਦੋਂ ਆਪਾਂ ਨੂੰ ਇੱਦਾਂ ਦਾ ਕੋਈ ਕਹਿੰਦਾ ਔਟਿਜ਼ਮ ਜਾਂ ਕੁਛ ਵੀ ਐਨੀਥਿੰਗ, ਅਤੇ ਆਪਾਂ ਇਸ ਚੀਜ਼ ਨੂੰ ਫਿਰ ਐਜ਼ ਅ ਪੇਰੈਂਟ ਪਹਿਲੀ ਗੱਲ ਆਪਾਂ ਕਿਵੇਂ ਆਪਣੇ ਆਪ ਨੂੰ ਸਮਝਾਉਣਾ ਕਿ ਇਹ ਕੀ ਚੀਜ਼ ਹੈ, ਕਿਉਂਕਿ ਪਹਿਲਾਂ ਆਪਾਂ ਸਮਝਾਂਗੇ ਤਾਂ ਅਸੀਂ ਬੱਚੇ ਨੂੰ ਲੁੱਕ ਆਫਟਰ ਕਰ ਸਕਾਂਗੇ। ਹਾਂਜੀ ਜੀ ਨਿਰਪਿੰਦਰ, ਇਹ ਜਿਹੜਾ ਹੈਗਾ ਆਈ ਥਿੰਕ ਸਮਝਣ ਦੀ ਲੋੜ ਹੈ ਪੇਰੈਂਟਸ ਲਈ। ਐਕਸੈਪਟੈਂਸ, ਮੈਨੂੰ ਲੱਗਦਾ ਹੈ ਕਿ ਮੈਂ ਚਾਹੇ ਹੈਲਥ ਪ੍ਰੋਫੈਸ਼ਨਲ ਹਾਂ, ਮੈਂ ਹੈਲਥ ਫੀਲਡ ਦੇ ਵਿੱਚ ਹਾਂ, ਪਰ ਜੇ ਮੈਂ ਐਕਸੈਪਟ ਕਰਨਾ ਹੋਵੇ ਕਿ ਮੇਰੇ ਚਾਈਲਡ ਨੂੰ ਇਹ ਕੰਡੀਸ਼ਨ ਹੈ,
ਤਾਂ ਮੇਰੇ ਲਈ ਇਹ ਬਹੁਤ ਹਾਰਡ ਹੋਊਗਾ। ਅਤੇ ਮੈਂ ਸਮਝ ਸਕਦੀ ਹਾਂ ਕਿ ਹਰ ਪੇਰੈਂਟ ਲਈ ਆਪਾਂ ਬਿਗਨਿੰਗ ਵਿੱਚ ਵੀ ਕਿਹਾ ਕਿ ਜਿਹੜਾ ਬੱਚੇ ਨੇ ਉਹ ਸਰਮਾਇਆ ਹੁੰਦੇ ਨੇ ਨਾ ਆਪਣੀ ਮਤਲਬ ਆਪਣੀ ਔਲਾਦ ਲਈ। ਤੁਹਾਨੂੰ ਇਹ ਪਤਾ ਲੱਗਣਾ ਕਿ ਇਹ ਲਾਈਫ ਲੌਂਗ ਜਿਹੜਾ ਸਾਡਾ ਬੱਚਾ ਹੈ ਉਹ ਇੱਕ ਡਿਫਰੈਂਟ ਤਰੀਕੇ ਨਾਲ ਕੰਡੀਸ਼ਨ ਹੈ, ਇਹ ਡਿਫਰੈਂਟ ਤਰੀਕੇ ਨਾਲ ਇਹਦੀ ਪਰਵਰਿਸ਼ ਹੈ ਅਤੇ ਇਹ ਡਿਫਰੈਂਟ ਤਰੀਕੇ ਨਾਲ ਜਿਹੜਾ ਹੈਗਾ ਬੱਚਾ ਰੇਸ ਹੋਊਗਾ। ਅਤੇ ਇਹ ਈਜ਼ੀ ਥਿੰਗ ਵੀ ਨਹੀਂ ਹੁੰਦੀ ਹੈ, ਇਹ ਬਹੁਤ ਚੈਲੰਜਿੰਗ ਹੈ ਅਤੇ ਬਹੁਤ ਹਾਰਡ ਹੈ ਪੇਰੈਂਟਸ ਨੂੰ ਐਕਸੈਪਟ ਕਰਨਾ। ਤਾਂ ਮੈਂ ਫਸਟ ਆਫ ਆਲ ਕਹੂੰਗੀ ਕਿ ਐਕਸੈਪਟੈਂਸ ਬਹੁਤ ਜ਼ਰੂਰੀ ਹੈ। ਐਕਸੈਪਟੈਂਸ ਹੁਣ ਇੱਥੇ ਜੇ ਆਪਾਂ ਗੱਲ ਕਰੀਏ ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ ਤਾਂ ਜਿਹੜਾ ਹੈਗਾ ਮੈਨੂੰ ਲੱਗਦਾ ਮੋਰ ਜਿਹੜਾ ਹੈਗਾ ਪਲੇਟ 'ਚ ਮਦਰ ਦੇ ਹੁੰਦਾ ਹੈ। ਮਦਰ ਨੂੰ ਮੈਨੂੰ ਲੱਗਦਾ ਕਿ ਬੱਚਾ ਜੋਬ ਕਰਨੀ ਹੈ, ਉਹਨੇ ਘਰ ਵੀ ਦੇਖਣਾ, ਉਹਨੇ ਬੱਚਾ ਵੀ ਦੇਖਣਾ। ਅਤੇ ਬਹੁਤ ਵਾਰ ਇਹ ਵੀ ਹੁੰਦਾ ਕਿ ਜਿਹੜਾ ਬਲੇਮ ਵੀ ਹੈ ਕਿ ਮਦਰ 'ਤੇ ਹੁੰਦਾ ਇਨ ਟਰਮਸ ਆਫ ਨਾ ਨੈਗੇਟਿਵ ਵੇ ਕਿ ਸ਼ਾਇਦ ਇਹ ਆਈਦਰ ਮਤਲਬ ਕਿ ਕੁਛ ਮਦਰ ਦਾ ਫੋਲਟ ਹੈ ਜਾਂ ਇੱਧਰ ਵੈਸੇ ਤਾਂ ਆਪਾਂ ਕਹਿੰਦੇ ਹਾਂ ਕਿ ਇਹ ਜੈਨੇਟਿਕ ਵੀ ਹੋ ਸਕਦਾ ਹੈ। ਅਗਰ ਇਹ ਮਤਲਬ ਫੈਮਲੀਜ਼ ਦੇ ਵਿੱਚ ਰਨ ਕਰਦੀ ਹੈ ਕੰਡੀਸ਼ਨ ਤਾਂ ਜੈਨੇਟਿਕਸ ਪਲੇ ਅ ਰੋਲ। ਬਟ ਜੈਨੇਟਿਕਸ ਨੂੰ ਆਪਾਂ ਉਸ ਵੇ ਨਾਲ ਨਹੀਂ ਸਮਝਦੇ ਕਿ ਇਹ ਸਾਰੀ ਫੈਮਿਲੀ ਦੇ ਵਿੱਚ ਪਿੱਛੇ ਤੋਂ ਚੱਲਦਾ ਆ ਰਿਹਾ। ਆਪਾਂ ਜੈਨੇਟਿਕਸ ਨੂੰ ਸਮਝਦੇ ਹਾਂ ਕਿ ਇਹ ਮੇ ਬੀ ਮਦਰ ਇਮੀਡੀਏਟ ਪੇਰੈਂਟਸ ਦਾ ਤੋਂ ਪਾਸ ਹੋਇਆ ਹੋਏਗਾ। ਤਾਂ ਮੈਨੂੰ ਲੱਗਦਾ ਕਿ ਐਕਸੈਪਟੈਂਸ ਸਭ ਤੋਂ ਪਹਿਲਾਂ ਤਾਂ ਅਤੇ ਫਿਰ ਹੈਗਾ ਐਕਸੈਪਟੈਂਸ ਫਰੋਮ ਆਲ ਫੈਮਿਲੀ ਮੈਂਬਰਸ। ਇੱਥੇ ਇਹ ਨਹੀਂ ਕਿ ਇਕੱਲੀ ਮਦਰ ਐਕਸੈਪਟ ਕਰ ਰਹੀ ਹੈ ਅਤੇ ਬਾਕੀ ਜਿਹੜੇ ਫੈਮਿਲੀ ਮੈਂਬਰਸ ਨੇ ਉਹਨਾਂ ਵੱਲੋਂ ਕੋਈ ਸਪੋਰਟ ਨਹੀਂ ਹੈ। ਤਾਂ ਇਹ ਤਾਂ ਫਿਰ ਬਹੁਤ ਮਤਲਬ ਹਾਰਡ ਥਿੰਗ ਹੈ। ਸੋ ਸਪੋਰਟ ਚਾਹੀਦੀ ਹੈ ਜਿਹੜੀ ਆਲ ਦ ਫੈਮਿਲੀ ਮੈਂਬਰਸ ਐਕਸੈਪਟੈਂਸ ਕਰਨੀ ਪੇਰੈਂਟਸ ਲਈ ਇਨ ਅ ਪੋਜ਼ੀਟਿਵ ਵੇ। ਕਿਉਂਕਿ ਜੇ ਮਤਲਬ ਇਹਨੂੰ ਤੁਸੀਂ ਡਿਨਾਈ ਕਰੋਗੇ ਜਾਂ ਇਹਨੂੰ ਐਕਸੈਪਟ ਨਹੀਂ ਕਰੋਗੇ ਤਾਂ ਤੁਹਾਡੀ ਮੈਂਟਲ ਹੈਲਥ ਅਫੈਕਟ ਹੋਏਗੀ। ਰੇਜ਼ਿੰਗ ਅਗੇਨ ਉਹਦਾ ਇੰਪੈਕਟ ਫਿਰ ਬੱਚੇ 'ਤੇ ਜੀ, ਉਹ ਆਲਰੇਡੀ ਸਫਰ ਕਰ ਰਿਹਾ ਕਿਸੇ ਪ੍ਰੋਬਲਮ ਤੋਂ, ਫਿਰ ਆਪਾਂ ਉਹਨੂੰ ਜ਼ਿਆਦਾ ਪ੍ਰੋਬਲਮ 'ਚ ਪਾ ਦਾਂਗੇ। ਜੀ ਇਹ ਬਿਲਕੁਲ ਠੀਕ ਹੈ ਕਿ ਪਹਿਲਾਂ ਖੁਦ ਮੰਨੋ ਪ੍ਰੋਬਲਮ ਨੂੰ ਜੀ, ਆਪਣੇ ਸਾਰੇ ਪਰਿਵਾਰ ਨੂੰ ਬੈਠ ਕੇ ਮਨਾਓ ਕਿ ਹਾਂ ਇਹ ਹੈ ਤਾਂ ਇਹ ਨਾਲ ਆਪਾਂ ਡੀਲ ਅੱਗੇ ਆਪਾਂ ਇਹਨੂੰ ਕਿਵੇਂ ਡੀਲ ਕਰ ਸਕਦੇ ਹਾਂ ਨਾ। ਹਾਂਜੀ ਠੀਕ। ਅਤੇ ਜਿੱਦਾਂ ਤੁਸੀਂ ਕਿਹਾ ਕਿ ਇਹ ਜੈਨੇਟਿਕਲ ਵੀ ਹੋ ਸਕਦਾ ਜੀ, ਸੋ ਮੈਨੂੰ ਥੋੜ੍ਹਾ ਜਿਹਾ ਇਸ ਬਾਰੇ ਹੋਰ ਦੱਸੋ ਕਿ ਕਾਰਨ ਕੀ ਹੋ ਸਕਦੇ ਇਸ ਚੀਜ਼ ਦੇ, ਕਿਉਂਕਿ ਆਪਾਂ ਸ਼ਾਇਦ ਉਹ ਮਿਸ ਕਰ ਗਏ ਹਾਂ ਕਿ ਰੀਜ਼ਨਸ ਕੀ ਹੋ ਸਕਦੇ ਆ ਕਿ ਕੋਈ ਬੱਚੇ ਨੂੰ ਇੱਦਾਂ ਦੀ ਕੰਡੀਸ਼ਨ ਹੋਵੇ। ਨਿਰਪਿੰਦਰ ਜੀ ਆਪਾਂ ਦੇਖੀਏ ਔਟਿਜ਼ਮ ਦੇ ਜਿਹੜੇ ਹੈਗੇ ਆ ਕਾਜ਼ਿਸ ਜਿਹੜੇ ਐਜ਼ ਪਰ ਰਿਸਰਚ ਦੱਸੇ ਗਏ ਆ। ਕੁਛ ਰਿਸਰਚ ਸਟੱਡੀਜ਼ ਕਹਿੰਦੀਆਂ ਨੇ ਕਿ ਉਹ ਫਿਗਰ ਨਹੀਂ ਕਰ ਸਕੇ ਕਿ ਇਹਦਾ ਐਗਜ਼ੈਕਟ ਕਾਜ਼ ਕੀ ਹੈ। ਸੋ ਆਪਾਂ ਇੱਕ ਜਿਹੜਾ ਹੈਗਾ ਲੇਬਲ ਨਹੀਂ ਲਗਾ ਸਕਦੇ ਕਿ ਇਹ ਪਾਰਟੀਕੂਲਰ ਜਿਹੜਾ ਹੈਗਾ ਕਾਜ਼ ਹੈ ਉੱਥੇ ਫਿੱਟ ਹੁੰਦਾ ਹੈ। ਬਟ ਕੁਝ ਕਾਜ਼ਿਸ ਜਿਹੜੇ ਹੈਗੇ ਨੇ ਐਜ਼ ਪਰ ਰਿਸਰਚ ਸਟੱਡੀਜ਼ ਸ਼ੋ ਕਰਦੇ ਨੇ। ਉਹਨਾਂ ਵਿੱਚੋਂ ਇੱਕ ਹੈਗਾ ਜੈਨੇਟਿਕ ਫੈਕਟਰ, ਜਿਹਦੇ ਵਿੱਚ ਜੈਨੇਟਿਕ ਹਿਸਟਰੀ ਆਉਂਦੀ ਹੈ ਕਿ ਅਗਰ ਜੇ ਤੁਹਾਡੀ ਫੈਮਿਲੀ ਦੇ ਵਿੱਚ ਪਹਿਲਾਂ ਮਤਲਬ ਤੁਹਾਡੇ ਦਾਦੇ ਪੜਦਾਦਿਆਂ ਤੋਂ ਜੇ ਜੈਨੇਟਿਕਸ ਦੀ ਗੱਲ ਕਰ ਰਹੇ ਹਾਂ ਤਾਂ ਇਹ ਮਦਰ ਫਾਦਰ ਦੋਨੋਂ ਸਾਈਡ ਤੋਂ ਹੋਊਗਾ। ਆਪਾਂ ਇਹ ਇੱਕ ਜਾਂ ਮਦਰ ਸਾਈਡ ਤੋਂ ਜਾਂ ਫਾਦਰ ਸਾਈਡ ਤੋਂ ਨਹੀਂ ਕਹਿ ਰਹੇ, ਇਹ ਬੋਥ ਪੇਰੈਂਟਸ ਤੋਂ। ਅਤੇ ਜੈਨੇਟਿਕਸ 'ਚ ਕੀ ਹੁੰਦਾ ਹੈ ਕਈ ਵਾਰ ਜੈਨੇਟਿਕ ਹਿਸਟਰੀ ਦੇ ਵਿੱਚ ਇੱਕ ਜਨਰੇਸ਼ਨ ਸਕਿਪ ਹੋ ਸਕਦੀ ਹੁੰਦੀ ਹੈ। ਫੋਰ ਐਗਜ਼ਾਮਪਲ ਜੇ ਤੁਹਾਡੇ ਮਤਲਬ ਦਾਦਾ ਜੀ ਨੂੰ ਉਹ ਕੰਡੀਸ਼ਨ ਸੀ ਤਾਂ ਤੁਹਾਡੇ ਜਿਹੜੇ ਮਤਲਬ ਫਾਦਰ ਹੈ ਉਹਨਾਂ ਨੂੰ ਕੁਛ ਨਹੀਂ, ਉਹ ਸਕਿਪ ਹੋ ਜਾਣਗੇ। ਤਾਂ ਜਿਹੜਾ ਮਤਲਬ ਗ੍ਰੈਂਡ ਕਿਡ ਹੈ ਉਹਦੇ ਵਿੱਚ ਪਾਸ ਔਨ ਹੋ ਸਕਦਾ ਹੈ ਜੈਨੇਟਿਕ ਕੰਡੀਸ਼ਨਸ ਦਾ। ਹਾਂਜੀ ਇਹ ਵੀ ਹੁੰਦਾ ਹੈ। ਅਤੇ ਜਿੱਦਾਂ ਇਹ ਸੇਮ ਉਸੇ ਤਰ੍ਹਾਂ ਹੈ ਕਿ ਕਈ ਵਾਰ ਦਾਦਾ ਜੀ ਦੀਆਂ ਅੱਖਾਂ ਨੀਲੀਆਂ ਨੇ ਅਤੇ ਅੱਗੇ ਫਾਦਰ ਦੀਆਂ ਨਹੀਂ ਆ, ਪਰ ਆਪਾਂ ਕਹਿੰਦੇ ਉਹ ਇਹਦੇ ਪੜਦਾਦਾ ਜੀ ਦੀਆਂ ਅੱਖਾਂ ਨੀਲੀਆਂ ਸੀ ਤਾਂ ਹਾਂਜੀ ਸੇਮ ਵੇ ਨਾਲ ਇਸ ਚੀਜ਼ ਦਾ ਵੀ ਬਿਲਕੁਲ ਜੀਨਸ, ਕਿਉਂਕਿ ਜੀਨਸ ਦੇ ਨਾਲ ਕਈ ਚੀਜ਼ਾਂ ਟਰਾਂਸਫਰ ਹੁੰਦੀਆਂ, ਨਾਟ ਜਸਟ ਔਟਿਜ਼ਮ। ਤਾਂ ਉਸੇ ਤਰੀਕੇ ਨਾਲ ਆਪਾਂ ਇਸ ਨੂੰ ਵੀ ਦੇਖ ਸਕਦੇ ਹਾਂ ਕਿ ਇਹਦੇ ਵਿੱਚ ਕਿਸੇ ਦਾ ਕੋਈ ਫਾਲਟ ਨਹੀਂ ਹੈਗਾ, ਪਰ ਇਹ ਜੈਨੇਟਿਕਲੀ ਇਸ ਤਰ੍ਹਾਂ ਹੋ ਰਿਹਾ। ਸੋ ਆਪਾਂ ਕਿਸੇ ਨੂੰ ਬਲੇਮ ਨਹੀਂ ਕਰਨਾ ਇਸ ਦੇ ਵਿੱਚ। ਸਭ ਤੋਂ ਪਹਿਲਾਂ ਜੋ ਲੈਸਨ ਮੈਂ ਸਮਝਦੀ ਹਾਂ ਸਿੱਖਣਾ ਕਿ ਨੋ ਬਲੇਮ ਗੇਮ। ਜੇ ਇੱਦਾਂ ਦੀ ਕੋਈ ਪ੍ਰੋਬਲਮ ਹੈ ਅਤੇ ਤੁਸੀਂ ਕਿਸੇ ਨੂੰ ਆਪਾਂ ਨਹੀਂ ਬੋਲਣਾ, ਕਿਉਂਕਿ ਉਹ ਫਿਰ ਕਿਸੇ ਦੂਸਰੇ ਫੈਮਿਲੀ ਮੈਂਬਰ ਲਈ ਵੀ ਹਾਰਡ ਹੋ ਜਾਂਦਾ ਉਸ ਚੀਜ਼ ਨੂੰ ਪੋਜ਼ੀਟਿਵਲੀ ਐਡਰੈਸ ਕਰਨਾ। ਖਾਸ ਤੌਰ 'ਤੇ ਆਪਾਂ ਸ਼ਾਇਦ ਉਹ ਬੱਚੇ ਲਈ ਤਾਂ ਹੋਰ ਚੈਲੰਜਿੰਗ ਬਣਾ ਹੀ ਰਹੇ ਹੁੰਦੇ ਹਾਂ, ਹੈ ਨਾ। ਹਾਂਜੀ। ਸੋ ਨੋ ਐਜ਼ ਪਰ ਰਿਸਰਚ ਸਟੱਡੀਜ਼ ਇਹ ਵੀ ਚੱਲ ਰਿਹਾ ਕਿ ਇਹ ਫਾਈਂਡ ਆਊਟ ਹੋ ਰਿਹਾ ਹੈ ਕਿ ਇਨਵਾਇਰਮੈਂਟਲ ਜਿਹੜੇ ਹੈਗੇ ਨੇ ਫੈਕਟਰਸ ਰਿਸਰਚ ਸੋ ਚੱਲ ਰਹੀ ਹੈ ਕਿ ਇਨਵਾਇਰਮੈਂਟਲ ਫੈਕਟਰਸ
ਵੀ ਇਹਨੂੰ ਮਤਲਬ ਟ੍ਰਿਗਰ ਜਾਂ ਕੋਈ ਕੌਸ ਕਰਨ ਦੇ ਵਿੱਚ ਯੋਗਦਾਨ ਦੇ ਰਹੇ ਨੇ, ਬਟ ਐਗਜ਼ੈਕਟ ਕੁਛ ਮਤਲਬ ਇਹ ਨਹੀਂ ਰਿਵੀਲ ਹੈ ਕਿ ਇਹ ਪਾਰਟੀਕੂਲਰ ਇਨਵਾਇਰਮੈਂਟਲ ਫੈਕਟਰ ਹੈ ਜਿਹੜਾ ਕੰਟਰੀਬਿਊਟ ਕਰ ਰਿਹਾ। ਹਾਂਜੀ, ਪਰ ਦੇਖਿਆ ਜਾਵੇ ਤਾਂ ਇਨਵਾਇਰਮੈਂਟਲ ਔਰ ਸਾਡੀਆਂ ਸੋਸ਼ਲ ਲਾਈਫਸ ਆਰ ਟੋਟਲੀ ਡਿਫਰੈਂਟ। ਜੇ ਆਪਾਂ ਫਰਜ਼ ਕਰੋ ਹੁਣ ਆਪਾਂ ਗੱਲ ਕਰ ਰਹੇ ਜੈਨੇਟਿਕਸ ਦੀ, ਤਾਂ ਆਪਾਂ ਦਾਦੇ ਪੜਦਾਦੇ ਤੱਕ ਦੀ ਗੱਲ ਕੀਤੀ, ਉਧਰੋਂ ਨਾਨੇ ਪੜਦਾਨੇ ਤੱਕ ਦੀ ਗੱਲ ਕੀਤੀ। ਤੇ ਜੇ ਮੈਂ ਸੋਚਾਂ ਫਰਜ਼ ਆਪਣੇ ਨਾਨਾ ਜੀ ਨਾਲ ਜਾਂ ਆਪਣੇ ਦਾਦਾ ਜੀ ਨਾਲ ਮੈਂ ਖੁਦ ਸੋਚਾਂ, ਤੇ ਮੇਰੀ ਤੇ ਉਹਨਾਂ ਦੀ ਲਾਈਫ ਤੇ ਅਪਬ੍ਰਿੰਗਿੰਗ ਜਾਂ ਮੇਰੇ ਬੱਚਿਆਂ ਦੀ ਲਾਈਫ ਤੇ ਅਪਬ੍ਰਿੰਗਿੰਗ ਜ਼ਮੀਨ ਅਸਮਾਨ ਦਾ ਫਰਕ ਹੈ। ਹਾਂਜੀ, ਤੇ ਉਵੇਂ ਸਾਡੀਆਂ ਖੁਰਾਕਾਂ ਐਂਡ ਹਵਾ ਪਾਣੀ ਬਹੁਤ ਮਤਲਬ ਉਹਨਾਂ ਦਾ ਬਹੁਤ ਸਾਫ਼ ਸੀ, ਸਾਡਾ ਉਹਨਾਂ ਨਹੀਂ ਹੈ, ਹੈ ਨਾ। ਤਾਂ ਉਹ ਵੀ ਕਈ ਰੀਜ਼ਨਸ ਨੇ, ਕਈ ਸਾਰੀਆਂ ਬਿਮਾਰੀਆਂ ਬਣਨ ਦੇ, ਨੋਟ ਜਸਟ ਔਟਿਜ਼ਮ ਬਟ ਓਵਰਆਲ ਸਾਡੀ ਹੈਲਥ ਇੰਪੈਕਟ ਹੋ ਰਹੀ ਹੈ। ਬਹੁਤ ਸਾਰੀਆਂ ਚੀਜ਼ਾਂ ਨੇ, ਸਟ੍ਰੈਸ ਲੈਵਲਸ ਆਰ ਕੁਆਇਟ ਅਪ। ਹਾਂਜੀ, ਤੇ ਇਹ ਸਾਰਾ ਚੀਜ਼ਾਂ ਹੈ ਬਿਲਕੁਲ। ਤੇ ਇੱਕ ਚੀਜ਼ ਮੈਂ ਹੋਰ ਸੋਚ ਰਹੀ ਸੀ ਕਿ ਫਰਜ਼ ਜਿੱਦਾਂ ਹਾਲੇ ਸਾਡੇ ਇੰਡੀਅਨ ਕਲਚਰ ਦੀ ਤਰਾਸਦੀ ਹੈ ਕਿ ਹਾਲੇ ਅਸੀਂ ਕੁੜੀ ਮੁੰਡੇ ਵਾਲੇ ਉਸ ਤੋਂ ਟੋਪਿਕ ਤੋਂ ਨਹੀਂ ਉੱਠੇ, ਕਿ ਜੇ ਕਿਸੇ ਦੀਆਂ ਬੇਟੀਆਂ ਹੋ ਜਾਣ ਤਾਂ ਹਾਲੇ ਵੀ ਸਾਡੇ ਕਲਚਰ 'ਚ ਥੋੜ੍ਹਾ ਜਿਹਾ ਉਹਨੂੰ ਇੱਦਾਂ ਦੇਖਿਆ ਜਾਂਦਾ ਵੀ ਪਤਾ ਨਹੀਂ ਇਹ ਲੇਡੀ ਦੀ ਕੀ ਗਲਤੀ ਹੈ। ਮਤਲਬ ਆਮ ਸੋ ਸੋਰੀ ਟੂ ਸੇ ਕਿ ਅਸੀਂ ਹਾਲੇ ਵੀ ਇਸ ਮਾਡਰਨ ਏਰਾ ਦੇ ਵਿੱਚ ਵੀ ਦੇਰ ਆਰ ਸੋ ਮੈਨੀ ਫੈਮਲੀਜ਼ ਜੋ ਇਸ ਤਰ੍ਹਾਂ ਕਰਦੀਆਂ, ਅਤੇ ਬਾਈ ਚਾਂਸ ਉੱਥੇ ਬੱਚੇ ਨੂੰ ਕੋਈ ਇੱਦਾਂ ਦੀ ਹੈਲਥ ਦਾ ਇਸ਼ੂ ਆ ਜਾਏ ਤਾਂ ਮਤਲਬ ਜਿਵੇਂ ਤੁਸੀਂ ਕਿਹਾ ਕਿ ਇੱਕ ਮਦਰ ਦੀ ਪਲੇਟ 'ਚ ਬਹੁਤ ਹੁੰਦਾ, ਅਤੇ ਜੇਕਰ ਉਸ 'ਤੇ ਪੂਰਾ ਪਰਿਵਾਰ ਉਹਨੂੰ ਇਸ ਤਰੀਕੇ ਨਾਲ ਦੇਖਣਾ ਸ਼ੁਰੂ ਕਰ ਦੇ, ਇੱਕ ਗਲਤ ਵੀ ਜਿੱਦਾਂ ਇਹਨੇ ਕੁਝ ਗਲਤ ਕਰ ਦਿੱਤਾ, ਤਾਂ ਉਹ ਤਾਂ ਫਿਰ ਬੱਚੇ ਦੀ ਅਪਬ੍ਰਿੰਗਿੰਗ ਉਸ ਲੇਡੀ ਦੀ ਇਟਸ ਮਤਲਬ ਇਹ ਤਾਂ ਆਪਾਂ ਖੁਦ ਹੱਲ ਕਰ ਦਾਂਗੇ ਰਾਦਰ ਦੈਨ, ਹੈ ਨਾ। ਤੁਸੀਂ ਮਤਲਬ ਮੈਨੂੰ ਇਹ ਜਿੱਦਾਂ ਤੁਹਾਡੀ ਗੱਲ 'ਚ ਸੋਚ ਕੇ ਆਮ ਜਸਟ ਇਮੈਜਿਨਿੰਗ ਅ ਸਿਨੈਰੀਓ ਇਨ ਮਾਈ ਹੈਡ ਕਿ ਇਹ ਕਿੰਨਾ ਮੁਸ਼ਕਿਲ ਹੋ ਜਾਏਗਾ ਤੇ ਇਸ ਚੀਜ਼ ਤੋਂ ਨਿਕਲਣਾ। ਸੋ ਅਵੇਅਰਨੈਸ ਤੇ ਐਕਸੈਪਟੈਂਸ ਬਹੁਤ ਜ਼ਰੂਰੀ ਹੈ। ਹਾਂਜੀ, ਅਵੇਅਰਨੈਸ ਤਾਂ ਮੈਨੂੰ ਲੱਗਦਾ ਹੈ ਕਿ ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਏਰੀਆ ਹੈ, ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ। ਮੇਰੇ ਕੋਲ ਬਹੁਤ ਐਗਜ਼ਾਮਪਲਸ ਨੇ ਜਦੋਂ ਮੈਂ ਸਪੈਸ਼ਲੀ ਔਟਿਜ਼ਮ ਅਤੇ ਹੈਲਥ ਟਾਕ ਮਤਲਬ ਦੇਣ ਜਾਂਦੀ ਹਾਂ, ਤਾਂ ਬਹੁਤ ਸਾਰੀਆਂ ਐਗਜ਼ਾਮਪਲਸ ਨੇ ਜਿਹੜੀਆਂ ਮੈਨੂੰ ਬਾਅਦ 'ਚ ਸੁਣਨ ਨੂੰ ਮਿਲਦੀਆਂ ਜਦੋਂ ਮੇਰੇ ਕੋਲ ਆਉਂਦੇ ਨੇ ਮਤਲਬ ਲੋਕ, ਅਤੇ ਉਹ ਡਿਸਕਸ ਕਰਦੇ ਨੇ ਕਿ ਉਹ ਰਿਲੇਟ ਕਰ ਸਕਦੇ ਨੇ। ਬਿਲਕੁਲ ਬਿਲਕੁਲ। ਹੁਣ ਆਪਾਂ ਜਿੱਦਾਂ ਹੁਣ ਥੋੜ੍ਹੇ ਦੇਰ ਤੋਂ ਆਪਾਂ ਲਾਸਟ 15-20 ਮਿੰਟਸ ਤੋਂ ਗੱਲ ਕਰ ਰਹੇ ਹਾਂ, ਤਾਂ ਖੁਦ ਮੇਰੇ ਦਿਮਾਗ 'ਚ ਕਿੰਨਾ ਕੁਛ ਆ ਰਿਹਾ ਕਿ ਦੇਰ ਸੋ ਮੈਨੀ ਫੈਮਲੀਜ਼ ਅਰਾਊਂਡ ਜੋ ਕਿਸ ਚੀਜ਼ ਹਰ ਦੇਖਣ ਦਾ ਨਜ਼ਰੀਆ ਪ੍ਰਸਪੈਕਟਿਵ ਇੱਕ ਫੈਮਲੀ ਦਾ ਦੂਸਰੀ ਫੈਮਲੀ ਤੋਂ ਕਿੰਨਾ ਡਿਫਰੈਂਟ ਹੁੰਦਾ। ਔਰ ਜੇਕਰ ਇਸ ਚੀਜ਼ ਦੀ ਇਹ ਤਾਂ ਪਿਓਰਲੀ ਐਕਸੈਪਟੈਂਸ ਬੇਸਡ ਹੈਲਥ ਕੰਡੀਸ਼ਨ ਹੈ ਨਾ, ਅਤੇ ਇਹ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਇਟਸ ਨੋਟ ਜਸਟ ਮਦਰਸ ਡਿਊਟੀ, ਇਟਸ ਹੋਲ ਫੈਮਲੀਜ਼ ਡਿਊਟੀ ਟੂ ਲੁੱਕ ਆਫਟਰ ਦ ਕਿਡ। ਸੋ ਇਹ ਬੱਚਾ ਜਿੱਦਾਂ ਆਪਾਂ ਗੱਲ ਕਰ ਰਹੇ ਬੱਚੇ ਨੂੰ, ਅਤੇ ਬੱਚਾ ਨੋਟ ਓਨਲੀ ਫੈਮਲੀ, ਉਹ ਇੱਕ ਸੁਸਾਇਟੀ ਤੱਕ ਖੈਰ ਆਉਂਦੀ ਹੈ, ਕਮਿਊਨਿਟੀ ਜਿੱਥੇ ਉਹ ਰਹਿ ਰਿਹਾ, ਪਲੱਸ ਸਕੂਲਿੰਗ। ਅਤੇ ਸਕੂਲ ਦੇ ਵਿੱਚ ਫਿਰ ਇਸ ਬੱਚੇ ਨੂੰ ਚੈਲੰਜ ਉੱਧਰ ਵੀ ਦੇਖਣੇ ਪੈਣਗੇ, ਨੋਟ ਓਨਲੀ ਇਨ ਹਿਜ਼ ਔਰ ਹਰ ਓਨ ਫੈਮਲੀ। ਤਾਂ ਫਿਰ ਉਸ ਦੇ ਬਾਰੇ ਵੀ ਥੋੜ੍ਹਾ ਸਾਨੂੰ ਆਪਾਂ ਡਿਸਕਸ ਕਰੀਏ ਕਿ ਇਹ ਕਿਸ ਤਰ੍ਹਾਂ ਕਰਨਾ ਚਾਹੀਦਾ, ਬੱਚੇ ਦੀ ਪੇਰੈਂਟਸ ਨੂੰ ਕਿਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਆ। ਹਾਂਜੀ, ਸੋ ਜਦੋਂ ਸਕੂਲਿੰਗ ਦੀ ਗੱਲ ਆਉਂਦੀ ਹੈ, ਇੱਥੇ ਮੈਂ ਇੱਕ ਬਹੁਤ ਵਧੀਆ ਰਿਸੋਰਸ ਵੀ ਦੱਸਣਾ ਚਾਹੂੰਗੀ, ਲਿੰਕ। ਆਸਟ੍ਰੇਲੀਆ ਜਿਹੜੇ ਹੈਗੇ ਆ ਰਿਸਾਈਡ ਕਰ ਰਹੇ ਨੇ, ਆਸਟ੍ਰੇਲੀਆ ਦੇ ਵਿੱਚ ਹੈਗੀ ਆ ਇੱਕ ਵੈਬਸਾਈਟ ਔਟਿਜ਼ਮ ਸਪੈਕਟਰਮ ਆਸਟ੍ਰੇਲੀਆ। ਸੋ ਔਟਿਜ਼ਮ ਸਪੈਕਟਰਮ ਆਸਟ੍ਰੇਲੀਆ ਜਿਹੜੀ ਹੈਗੀ ਆ ਇਹ ਔਰਗਨਾਈਜੇਸ਼ਨ, ਇਹ ਵਰਕ ਕਰਦੀ ਆ ਇਨ ਸਪੋਰਟਿੰਗ ਕਲਾਇੰਟਸ ਪੀਪਲ ਵਿਦ ਔਟਿਜ਼ਮ ਸਪੈਕਟਰਮ। ਜੇ ਇਹਨਾਂ ਦੀ ਵੈਬਸਾਈਟ 'ਤੇ ਜਾਇਆ ਜਾਵੇ ਤਾਂ ਇਹਨਾਂ ਨੇ ਬਹੁਤ ਡੀਟੇਲ ਦੇ ਵਿੱਚ ਮੈਨਸ਼ਨ ਕੀਤਾ ਹੋਇਆ ਕਿ ਔਟਿਜ਼ਮ ਕੀ ਹੈ, ਉਹ ਕੀ ਸਪੋਰਟ ਸਰਵਿਸਿਜ਼ ਦਿੰਦੇ ਨੇ, ਸਕੂਲਿੰਗ ਦੀ ਵੀ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੋਈ ਹੈ, ਇੰਪਲੋਇਮੈਂਟ ਦੀ ਵੀ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੋਈ ਹੈ, ਇਨ ਟਰਮਸ ਆਫ ਅਸੈਸਮੈਂਟ, ਡਾਇਗਨੋਸਿਸ, ਅਤੇ ਉਹ ਕੀ ਮਤਲਬ ਸਰਵਿਸਿਸ ਜਿਹੜੀਆਂ ਹੈਗੀਆਂ ਨੇ ਪ੍ਰੋਵਾਈਡ ਕਰਦੇ ਨੇ। ਔਰ ਆਪਾਂ ਇਹ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਾਂਗੇ, ਤਾਂ ਕਿ ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਪਲੀਜ਼ ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚੋਂ ਇਹ ਵੈਬਸਾਈਟ ਦਾ ਲਿੰਕ ਲੈ ਕੇ ਤੁਸੀਂ ਅੱਗੇ ਉਸਨੂੰ ਐਕਸਪਲੋਰ ਕਰ ਸਕਦੇ ਹੋ। ਹਾਂਜੀ, ਸੋ ਕਮਿੰਗ ਬੈਕ ਟੂ ਦ ਸਕੂਲਸ, ਅਤੇ ਸਕੂਲ ਦੇ ਵਿੱਚ ਟੀਚਰਸ ਮਤਲਬ ਉਹਨਾਂ ਨੂੰ ਵੀ ਅਵੇਅਰਨੈਸ ਜਿੱਦਾਂ ਜਾਂ ਉਹਨਾਂ ਨੂੰ ਵੀ ਕੁਛ ਮਤਲਬ ਇਹਦੇ ਬਾਰੇ ਦੱਸਿਆ ਗਿਆ ਹੋਊਗਾ ਕਿ ਜਾਂ ਇਹਨਾਂ ਬੱਚਿਆਂ ਲਈ ਅਲੱਗ ਸਪੈਸ਼ਲ ਸਕੂਲਸ, ਮਤਲਬ ਇਹ ਕਿਸ ਤਰੀਕੇ ਨਾਲ, ਪਲੀਜ਼ ਇਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਡਿਸਕਸ ਕਰੀਏ। ਹੁਣ ਔਟਿਜ਼ਮ ਦੇ ਵਿੱਚ ਅਗਰ ਸਕੂਲਿੰਗ ਦਾ ਜੇ ਗੱਲ ਕਰੀਏ ਤਾਂ ਸਕੂਲਿੰਗ ਮੈਂ ਸਮਝਦੀ ਹਾਂ ਕਿ ਇਹ
ਇੱਕ ਬਹੁਤ ਵੱਡਾ ਚੈਲੰਜ ਹੋਏਗਾ ਪੇਰੈਂਟਸ ਲਈ। ਚੈਲੰਜ ਆਈ ਥਿੰਕ ਉਦੋਂ ਵੀ ਹੁੰਦਾ ਹੈ ਜੇ ਕਿ ਨੋਨ ਆਟਿਸਟਿਕ ਹੈ, ਚੈਲੰਜ ਤਾਂ ਉਦੋਂ ਵੀ ਹੁੰਦਾ ਸਕੂਲਿੰਗ ਦਾ ਨਾ, ਕਿ ਆਈ ਥਿੰਕ ਇਹ ਟੌਪਿਕ ਹੀ ਮੈਨੂੰ ਲੱਗਦਾ ਇਹੋ ਜਿਹਾ ਹੁੰਦਾ ਹੈ। ਬਟ ਇਹ ਹੋਰ ਵੀ ਚੈਲੰਜ ਬਣ ਜਾਂਦਾ ਹੈ ਜਦੋਂ ਆਪਾਂ ਗੱਲ ਕਰਦੇ ਹਾਂ ਕਿਡ ਵਿਦ ਔਟਿਜ਼ਮ। ਤਾਂ ਹੁਣ ਸਕੂਲਿੰਗ ਦੇ ਵਿੱਚ ਕੀ ਹੈਗਾ, ਸਕੂਲਿੰਗ ਲਈ ਬੱਚਾ ਕਿਤੇ ਵੀ ਇਨਰੋਲ ਹੋ ਸਕਦਾ ਹੈ। ਉਹ ਆਈਦਰ ਮੇਨ ਸਟਰੀਮ ਹੈ, ਉਹ ਸਕੂਲਸ ਉਹ ਵੀ it's an inclusive ਹੈ ਨਾ। it's not about something which is excluded ਕਿ ਸਕੂਲ ਨੇ ਲੇਬਲ ਲਗਾਇਆ ਹੈ ਕਿ ਨਾ ਕਿਡਸ ਵਿਦ ਔਟਿਜ਼ਮ ਇਹਦੇ ਵਿੱਚ ਨਹੀਂ ਆ ਸਕਦੇ। ਸੋ that's good। ਹਾਂਜੀ, ਮੇਨ ਸਟਰੀਮ ਸਕੂਲਸ ਨੇ, ਸਪੈਸ਼ਲਿਸਟ ਸਕੂਲਸ ਵੀ ਹੈਗੇ ਨੇ, both public schools ਨੇ, private schools ਨੇ, even home schooling ਜਿਹੜੇ ਪੇਰੈਂਟਸ ਨੇ ਘਰੇ ਰਹਿ ਕੇ, ਅਗਰ ਘਰੇ ਉਹਨਾਂ ਕੋਲ ਮਤਲਬ ਸਪੋਰਟ ਹੈ ਨਾ, ਬੱਚੇ ਲੁੱਕ ਆਫਟਰ ਹੋ ਰਿਹਾ ਕਰੇ, ਤਾਂ ਹੋਮ ਸਕੂਲਿੰਗ ਵੀ ਆਪਸ਼ਨ ਹੁੰਦੀ ਹੈ। ਹੁਣ ਸਕੂਲਿੰਗ ਦੇ ਲਈ ਕੀ ਸਭ ਤੋਂ ਪਹਿਲਾਂ ਤਾਂ ਹੈਗਾ ਕਿ ਜਿਹੜਾ ਹੈਗਾ ਸਰਚ ਕਰਨੀ ਨਾ ਸਕੂਲਸ ਦੀ, ਇਹਦੇ ਲਈ ਬਹੁਤ ਪਹਿਲਾਂ ਤੋਂ ਪ੍ਰੀਪੇਅਰ ਹੋਣਾ ਪਊਗਾ। ਓਕੇ। ਵੇਟ ਲਿਸਟ ਮਤਲਬ ਦੇ ਵਿੱਚ ਮਤਲਬ ਸਾਰੇ ਸਕੂਲਸ ਨੂੰ ਨੈਵੀਗੇਟ ਕਰਨਾ ਅਰਾਊਂਡ ਨਾ ਕਮਿਊਨਿਟੀ ਦੇ ਵਿੱਚ, ਤੁਹਾਨੂੰ ਪਤਾ ਹੋਵੇ ਕਿ ਸਕੂਲਸ ਕਿਹੜੇ ਨੇ, ਉਹਨਾਂ ਨਾਲ ਗੱਲ ਕਰਨੀ ਬਹੁਤ ਗੁੱਡ ਥਿੰਗ ਆ ਕਿ ਤੁਸੀਂ ਸਕੂਲ ਟੂਅਰਸ ਜਾ ਸਕਦੇ ਹੋ ਐਂਡ ਉਹਨਾਂ ਨਾਲ ਤੁਸੀਂ ਬੈਠ ਕੇ ਡਿਸਕਸ ਕਰੋ ਕਿ ਆਪਣੇ ਬੱਚੇ ਦੀ ਇਹ ਖਾਸ ਕੰਡੀਸ਼ਨ ਨੇ, ਕਿ ਵੈਦਰ ਔਰ ਨਾਟ ਦੇ ਕੈਨ ਕੇਟਰ ਯੂ। ਹਾਂਜੀ ਹਾਂਜੀ, ਇਹ ਬਹੁਤ ਜ਼ਰੂਰੀ ਹੈ ਸਮਝਣਾ ਕਿ ਤੁਹਾਨੂੰ ਅਤੇ ਤੁਹਾਡੇ ਬੱਚੇ ਨੂੰ ਇਨਕਲੂਸਿਵਨੈਸ ਮਿਲ ਰਹੀ ਹੈ, ਜਿਹੜੀ ਹੈਗੀ ਆ ਰਿਸਪੈਕਟ ਮਿਲ ਰਹੀ ਆ, ਯੂ ਇਨਕਲੂਡਿਡ। ਸਕੂਲ ਟੂਅਰਸ ਹੁੰਦੇ ਨੇ, ਤੁਸੀਂ ਬੈਠ ਕੇ ਪ੍ਰਿੰਸੀਪਲ ਦੇ ਨਾਲ, ਜਾਂ ਜਿਹੜੇ ਉੱਥੇ ਸਕੂਲਸ ਦੇ ਵਿੱਚ ਬਹੁਤ ਹੈਲਪ ਹੁੰਦੀ ਹੈ ਨਾ, ਸਪੋਰਟ ਜਿਹੜੇ ਕੋਆਰਡੀਨੇਟਰ ਹੁੰਦੇ ਆ ਉਹਨਾਂ ਦੇ ਨਾਲ ਹਾਂਜੀ ਬੈਠ ਕੇ, ਜਿਵੇਂ ਤੁਸੀਂ ਕਿਹਾ, ਉਹ ਡਿਸਕਸ ਕੀਤਾ ਜਾ ਸਕਦਾ ਹੈ। ਸੋ ਪ੍ਰੈਪਰੇਸ਼ਨ ਬਿਫੋਰ ਹੈਂਡ, ਇਹ ਸਾਰੀਆਂ ਚੀਜ਼ਾਂ ਬਿਫੋਰ ਹੈਂਡ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਤੁਸੀਂ ਰਾਈਟ ਤੁਸੀਂ ਮਤਲਬ ਤੁਹਾਨੂੰ ਰਿਗਰੈਟ ਨਾ ਹੋਵੇ ਕਿ ਤੁਸੀਂ ਰਾਈਟ ਡਿਸੀਜਨ ਨਹੀਂ ਲਿਆ। ਕਈ ਵਾਰ ਹੋ ਸਕਦਾ ਹੁੰਦਾ ਹੈ ਕਿ ਬੱਚਾ, ਕਿਉਂਕਿ ਸਕੂਲਿੰਗ ਇਜ਼ ਨੋਟ ਅ ਵਨ ਡੇ ਥਿੰਗ, ਪ੍ਰਾਇਮਰੀ ਸਕੂਲਿੰਗ ਆਉਂਦੀ ਹੈ, ਫਿਰ ਹਾਈ ਸਕੂਲਿੰਗ ਆਉਂਦੀ ਹੈ, ਫਿਰ ਕਿੰਨੇ ਸਾਲ ਚਲੋ ਪ੍ਰਾਇਮਰੀ ਸਕੂਲ, ਫਿਰ ਕਿੰਨੇ ਸਾਲ ਹਾਈ ਸਕੂਲ। ਸੋ 1-2 ਸਾਲ ਦਾ ਟਾਸਕ ਨਹੀਂ ਹੁੰਦਾ। ਕਈ ਵਾਰ ਹੁੰਦਾ ਕਿ ਬੱਚਾ ਮਤਲਬ ਨਹੀਂ ਮਤਲਬ ਐਡਜਸਟ ਕਰ ਪਾਉਂਦਾ, ਕਿਸੇ ਇੱਕ ਸਕੂਲ 'ਚ ਨਹੀਂ ਐਡਜਸਟ ਕਰ ਪਾਉਂਦਾ। ਸੋ ਇਹ ਵੀ ਚੀਜ਼ਾਂ ਲੁੱਕ ਆਫਟਰ ਕਰਨੀਆਂ ਹੁੰਦੀਆਂ। ਅਤੇ ਇੱਕ ਮੇਨ ਥਿੰਗ ਹੈਗੀ ਹੈ, ਜਿਹੜੀ ਹੈਗੀ ਹੈ, ਕਈ ਪੇਰੈਂਟਸ ਕੀ ਸੋਚਦੇ ਨੇ, ਮੈਂ ਦੇਖਿਆ ਵੀ ਉਹ ਸੋਚਦੇ ਨੇ ਕਿ ਉਹ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਸਕੂਲ ਦੇ ਵਿੱਚ ਡਾਇਗਨੋਸਿਸ। ਮੈਨੂੰ ਲੱਗਦਾ ਹੈ ਕਿ ਇਹ ਉਹਨਾਂ ਦਾ ਸ਼ਾਇਦ ਹਾਂਜੀ ਉਹਨਾਂ ਨੂੰ ਹੁੰਦਾ ਕਿ ਇੱਕ ਲੇਬਲ ਨਾ ਲੱਗੇ ਨਾ, ਕਿ ਇੱਕ ਸ਼ਾਇਦ ਲੇਬਲ ਲੱਗ ਜੂਗਾ ਕਿ ਬੱਚੇ ਮੇਰੇ ਬੱਚੇ ਨੂੰ ਦੂਸਰਿਆਂ ਤੋਂ ਘੱਟ ਨਾ, ਹਾਂਜੀ, ਕਿ ਸ਼ਾਇਦ ਉਹ ਐਕਚੁਅਲ 'ਚ ਫਿਰ ਉਹ ਆਪਣੇ ਬੱਚੇ ਲਈ ਸ਼ਾਇਦ ਪ੍ਰੋਬਲਮ ਕ੍ਰੀਏਟ ਕਰਦੇ ਨੇ ਇੱਦਾਂ ਕਰਕੇ। ਬਟ ਅਗੇਨ ਉਹੀ ਹੈ ਕਿ ਹਾਲੇ ਆਪਾਂ ਉਸ ਕੰਡੀਸ਼ਨਿੰਗ ਨਹੀਂ ਆ ਕਿ ਸਾਰੇ ਜਾਣੇ ਅਵੇਅਰਨੈਸ ਘੱਟ ਹੈ, ਅਤੇ ਆਪਾਂ ਇਸ ਚੀਜ਼ ਨੂੰ ਐਕਸੈਪਟ ਵੀ ਨਹੀਂ ਕਰ ਰਹੇ, ਜਿੱਦਾਂ ਤੁਸੀਂ ਪਹਿਲਾਂ ਐਕਸੈਪਟੈਂਸ ਦੀ ਗੱਲ ਕੀਤੀ। ਹਾਂਜੀ, ਅਤੇ ਆਪਾਂ ਡਿਸਕਲੋਜ਼ ਨਹੀਂ ਕਰਾਂਗੇ ਤਾਂ, ਜੇ ਆਪਾਂ ਡਿਸਕਲੋਜ਼ ਕਰਦੇ ਹਾਂ ਤਾਂ ਜਿਹੜੇ ਸਕੂਲ ਦੇ ਟੀਚਰਸ ਹੁੰਦੇ ਨੇ ਉਹ ਇਨ ਟਰਮਸ ਆਫ ਟ੍ਰੇਨਿੰਗ ਵੈਲ ਟ੍ਰੇਨਡ ਹੁੰਦੇ ਨੇ ਟੂ ਟੀਚ ਐਂਡ ਸਪੋਰਟ ਕਿਡਸ ਵਿਦ all the conditions, ਬਿਕੋਜ਼ ਉਹ ਉਹਨਾਂ ਦੀ ਸਟੱਡੀ ਦਾ ਪਾਰਟ ਹੁੰਦਾ ਹੈ। ਸੋ ਜੇ ਆਪਾਂ ਡਿਸਕਲੋਜ਼ ਕਰਦੇ ਹਾਂ, there is a learning plan in place ਹੈ ਨਾ, ਸਪੋਰਟ ਪਲਾਨ ਇਨ ਪਲੇਸ ਹੁੰਦਾ ਸਕੂਲਸ ਦੇ ਵਿੱਚ। Teachers used to ਹੁੰਦੇ because there are kids with lot of other condition, there are kids with a lot of disabilities. So teachers ਜਿਹੜੇ ਹੈਗੇ well prepared and well trained ਨੇ, they are qualified to support the kid. ਤੇ ਜੇ ਆਪਾਂ ਨਹੀਂ ਡਿਸਕਲੋਜ਼ ਕਰਾਂਗੇ ਤਾਂ ਮਤਲਬ ਕੀ ਪਤਾ ਲੱਗੂਗਾ ਆਪਾਂ ਬੱਚੇ ਨੂੰ ਕਿਵੇਂ ਮਤਲਬ ਸਪੋਰਟ ਹਾਂਜੀ ਹੈਲਪ ਕਰ ਸਕਾਂਗੇ। ਬਿਲਕੁਲ, ਇਹ ਬਿਲਕੁਲ ਸਹੀ। ਔਰ ਜਿੰਨਾ ਤੁਸੀਂ ਦੱਸ ਰਹੇ ਹੋ, ਆਈ ਬਿਲੀਵ ਸਾਡੇ ਸਾਰੇ ਵਿਊਅਰਸ ਲਈ ਕਾਫੀ ਇਨਫੋਰਮੇਟਿਵ ਹੈ, ਔਰ ਖੁਦ ਸਪੈਸ਼ਲੀ ਮੇਰੇ ਲਈ ਵੀ ਨਾ। ਹੁਣ ਡਾਇਗਨੋਜ਼ ਹੋ ਗਿਆ ਤਾਂ ਹੁਣ ਤੁਸੀਂ ਕਿਹਾ ਵੀ ਉਹਦੇ ਵਿੱਚ ਕਈ ਟੀਮਸ ਨੇ, ਜਿਵੇਂ ਕਿ ਬ੍ਰੇਨ ਫੰਕਸ਼ਨਿੰਗ ਅਤੇ ਬਿਹੇਵੀਅਰ ਪੈਟਰਨ ਦੇਖਦੇ ਹਾਂ, ਐਂਡ ਦੈਨ ਦੇ ਮੇਕ ਦੇਅਰ ਫਾਈਨਲ ਡਾਇਗਨੋਸ ਕਿ ਅੱਛਾ ਇਹ ਪ੍ਰੋਬਲਮ ਇਸ ਤਰ੍ਹਾਂ, ਅਤੇ ਇਸਦਾ ਹੱਲ ਜਾਂ ਉਹ ਤੁਹਾਨੂੰ ਮੈਨੇਜ ਕਰਨਾ, ਉਹ ਵੀ ਤੁਹਾਨੂੰ ਪ੍ਰੋਫੈਸ਼ਨਲਸ ਗਾਈਡ ਕਰਦੇ ਆ। ਤਾਂ ਉਹ ਕਿੱਦਾਂ ਮਤਲਬ ਕੀ ਇਨਵੋਲਵਡ ਆ ਉਹਦੇ ਵਿੱਚ, ਅਤੇ ਮਤਲਬ ਕੀ ਉਸ ਤੋਂ ਮਦਦ ਲਈ ਜਾ ਸਕਦੀ ਹੈ? ਜੀ,
ਜੀ ਸੋ ਹੁਣ ਜੇ ਆਪਾਂ ਕਹਿੰਦੇ ਹਾਂ ਕਿ ਫॉर एग्जांपल डायग्नोसिस कंफर्म हो गया है ना कि डायग्नोसिस in terms of the ਜਿਹੜੇ professionals ਹੈ ਉਹਨਾਂ ਨੇ ਕਨਫਰਮ ਕਰਤਾ ਕਿ ਇਟਸ ਐਨ autism spectrum ਤਾਂ ਹੁਣ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਪ੍ਰੋਫੈਸ਼ਨਲਸ ਨੇ ਇਨਵੋਲਵ ਹੁੰਦੇ ਹੈ ਉਹ ਪ੍ਰੋਫੈਸ਼ਨਲਸ ਕੀ ਕਰਦੇ ਨੇ ਉਹ ਐਕਸਪਰਟ ਹੁੰਦੇ ਨੇ in terms of their field because ਇਹਦੇ ਵਿੱਚ ਹੁਣ ਕਮਿਊਨੀਕੇਸ਼ਨ ਨੂੰ ਮੈਨੇਜ ਕਰਨਾ ਹੈ ਸੋਸ਼ਲ ਸਕਿੱਲਸ ਨੂੰ ਮੈਨੇਜ ਕਰਨਾ ਹੈ ਲਾਈਫ ਸਕਿੱਲਸ ਨੂੰ ਮੈਨੇਜ ਕਰਨਾ ਹੈ ਨਾ ਤਾਂ ਇਹਦੇ ਵਿੱਚ ਕੁਛ ਪ੍ਰੋਫੈਸ਼ਨਲਸ ਜਿਹੜੇ ਇਨਵੋਲਵ ਹੁੰਦੇ ਨੇ ਉਹ ਹੁੰਦੇ ਨੇ ਸਪੀਚ ਪੈਥੋਲੋਜਿਸਟ ਜਾਂ ਸਪੀਚ ਥੈਰੇਪਿਸਟ ਇਹ ਕੀ ਕੰਮ ਕਰਦੇ ਨੇ ਇਹ ਬੱਚੇ ਦੀ ਸਪੀਚ ਕਮਿਊਨੀਕੇਸ਼ਨ ਸੋਸ਼ਲ ਸਕਿੱਲਸ 'ਤੇ ਵਰਕ ਕਰਦੇ ਨੇ ਕਿਉਂਕਿ ਬੱਚਾ ਕਮਿਊਨੀਕੇਟ ਨਹੀਂ ਕਰਦਾ ਨਾ ਆਪਾਂ ਕਹਿੰਦੇ ਹਾਂ ਕਿ ਸਪੀਚ ਡਿਲੇਡ ਹੁੰਦੀ ਹੈ ਫਿਰ ਜੇ ਕਈ ਵਾਰ ਲੇਟ ਮਤਲਬ ਸਪੀਚ ਸ਼ੁਰੂ ਹੁੰਦੀ ਹੈ ਉਹ ਕਲੀਅਰ ਨਹੀਂ ਹੋ ਸਕਦੀ ਹੁੰਦੀ ਬੱਚਾ ਸੋਸਾਇਟੀ 'ਚ ਨਹੀਂ ਇੰਟਰੈਕਟ ਕਰ ਪਾਉਂਦਾ ਬਿਕੋਜ਼ ਉਹਦੀਆਂ ਸੋਸ਼ਲ ਸਕਿੱਲਸ ਨਹੀਂ ਹੁੰਦੀਆਂ ਬੱਚਾ ਕਿਸੇ ਨਾਲ ਗੱਲ ਨਹੀਂ ਕਰ ਪਾਉਂਦਾ ਤਾਂ ਇਹ ਸਾਰੇ ਸਪੀਚ ਦਾ ਜਿਹੜਾ ਅਤੇ ਸੋਸ਼ਲ ਸਕਿੱਲਸ ਨੂੰ ਸੌਰਟ ਆਊਟ ਕਰਨ ਲਈ ਸਪੀਚ ਥੈਰੇਪਿਸਟ ਸਪੀਚ ਪੈਥੋਲੋਜਿਸਟ ਵਰਕ ਕਰਦੇ ਨੇ ਹੁਣ ਇਹਨਾਂ ਜੇ ਮਤਲਬ ਦੇਖਿਆ ਜਾਵੇ ਕਿ ਇਹਨਾਂ ਨੂੰ ਅਪਰੋਚ ਕਿਵੇਂ ਕਰਨਾ ਹੈ ਅਤੇ ਇਹਨਾਂ ਦਾ ਫੀਸ ਦਾ ਕੀ ਸਟਰਕਚਰ ਹੈ ਬਿਕੋਜ਼ ਜੇ ਹੁਣ ਇਹ ਤਾਂ ਕਾਫੀ ਐਕਸਪੈਂਸਿਵ ਸਾਊਂਡ ਕਰਦੇ ਸਾਰੇ ਪ੍ਰੋਫੈਸ਼ਨਸ ਹੈ ਨਾ ਅਤੇ ਕਿਉਂਕਿ ਕਾਫੀ ਸਪੈਸ਼ਲਿਸਟ ਰਿਕੁਆਇਰਮੈਂਟਸ ਨੇ ਇਹ ਵਾਲੀਆਂ ਸਪੈਸ਼ਲਾਈਜ਼ਡ ਨੇ ਤਾਂ ਫਿਰ ਇਹਨਾਂ ਦੇ ਸਾਰੇ ਕਿਉਂਕਿ ਯੂ ਮੇ ਨੀਡ ਇੱਕ ਨਹੀਂ ਯੂ ਮੇ ਨੀਡ ਮਲਟੀਪਲ ਟਰੂ ਹਾਂਜੀ ਹੈ ਨਾ ਤਾਂ ਫਿਰ ਉਹ ਇਟ ਵਿਲ ਕੋਸਟ ਹੈਵੀ ਔਨ ਯੋਰ ਪਾਕਟ ਜੀ ਅਤੇ ਇਹਦੇ ਨਾਲ ਆਪਾਂ ਨੂੰ ਕੋਈ ਸਪੋਰਟ ਗਵਰਨਮੈਂਟ ਵੱਲੋਂ ਜਾਂ ਹਾਂਜੀ ਮੈਂ ਉਹ ਵੀ ਡਿਸਕਸ ਕਰਾਂਗੀ ਸੋ ਆਪਾਂ ਵੱਧਦੇ ਹਾਂ ਕਿ ਹੋਰ ਕਿਹੜੇ ਪ੍ਰੋਫੈਸ਼ਨਲਸ ਚਾਹੀਦੇ ਨੇ ਸਪੀਚ ਥੈਰੇਪਿਸਟ ਸਪੀਚ ਪੈਥੋਲੋਜਿਸਟ ਹੋ ਗਏ OT ਜਿਨ੍ਹਾਂ ਨੂੰ ਕਹਿੰਦੇ ਆ ਕਈ ਲੋਕ OT ਨੂੰ ਆਪਰੇਸ਼ਨ ਥੀਏਟਰ ਸਮਝ ਲੈਂਦੇ ਆ ਪਰ OT ਇੱਥੇ ਹੈਗਾ ਜੀ ਓਕੂਪੇਸ਼ਨਲ ਥੈਰੇਪਿਸਟ ਓਕੂਪੇਸ਼ਨਲ ਥੈਰੇਪਿਸਟ ਕੀ ਨੇ ਇਹ ਪ੍ਰੋਫੈਸ਼ਨਲਸ ਹੁੰਦੇ ਨੇ ਜਿਹੜੇ ਵਰਕ ਕਰਦੇ ਨੇ ਡੇ ਟੂ ਡੇ ਜਿਹੜੀਆਂ ਐਕਟੀਵਿਟੀਜ਼ ਨੇ ਹੈ ਨਾ ਕਿ ਇੰਡੀਪੈਂਡੈਂਟ ਸਕਿੱਲਸ ਟੀਚ ਕਰਦੇ ਨੇ ਉਹ ਕਿਡ ਨੂੰ ਹੋ ਸਕਦਾ ਘਰ ਦੇ ਵਿੱਚ ਡੇਲੀ ਡਰੈਸਿੰਗ ਕਿਉਂਕਿ ਬੱਚੇ ਲਈ ਤਾਂ ਇਹ ਵੀ ਬਹੁਤ ਵੱਡਾ ਟਾਸਕ ਹੈ ਗਰੂਮਿੰਗ ਡਰੈਸਿੰਗ ਜਿਹੜਾ ਤੁਸੀਂ ਟੋਇਲਟਿੰਗ ਜਿਹੜਾ ਤੁਸੀਂ 3 ਲੈਵਲਸ ਡਾਇਗਨੋਸਟਿਕ ਵਿੱਚ ਸਾਨੂੰ ਦੱਸੇ ਸੀ ਸੋ ਇਹ OT ਐਪਲੀਕੇਬਲ ਹਾਂਜੀ ਉਹਦੇ ਵਿੱਚ ਤੁਹਾਨੂੰ ਮਦਦ ਕਰਦੇ ਕਿ ਕਿੰਨਾ ਲੈਵਲ ਆਫ ਹੈਲਪ ਚਾਹੀਦਾ ਹਾਂਜੀ ਸੋ ਬਿਲਡ ਕਰਦੇ ਨੇ ਇੰਡੀਪੈਂਡੈਂਸ ਨਾ ਕਿ ਬੱਚਾ ਜਿਹੜਾ ਹੈਗਾ ਉਹ ਜਿੰਨੀ ਕਪੈਸਿਟੀ 'ਚੋਂ ਕਰ ਸਕਦਾ ਉਹ ਇੰਡੀਪੈਂਡੈਂਟ ਹੋ ਜਾਏ ਉਹਦੀਆਂ ਫਾਈਨ ਗ੍ਰੋਸ ਮੋਟਰ ਸਕਿੱਲਸ 'ਤੇ ਵਰਕ ਕਰਨਾ ਹੈ ਜਿੱਦਾਂ ਕਿ ਇੰਪਲੋਇਮੈਂਟ 'ਚ ਨਾ ਕੁਛ ਮਤਲਬ ਜਿੰਨੀ ਮਤਲਬ ਹੈਲਪ ਚਾਹੀਦੀ ਆ ਉਹਦੇ ਵਿੱਚ ਹਾਂਜੀ ਹੈਲਪ ਕਰਨਗੇ ਡੇ ਟੂ ਡੇ ਐਕਟੀਵਿਟੀਜ਼ 'ਚ ਕਿ ਬੱਚਾ ਇੰਡੀਪੈਂਡੈਂਟਲੀ ਆਪਣੇ ਆਪ ਨੂੰ ਕਿਉਂਕਿ ਜੇ ਬੱਚੇ ਨੂੰ ਉਹ ਦੱਸਣਗੇ ਹੀ ਨਹੀਂ ਕਿ ਤੂੰ ਇੰਡੀਪੈਂਡੈਂਟਲੀ ਡਰੈਸਿੰਗ ਆਪਣੇ ਆਪ ਕਿੱਦਾਂ ਕਰਨੀ ਹੈ ਨਾ ਕਿਉਂਕਿ ਜੇ ਪੇਰੈਂਟ ਕੰਟੀਨਿਊ ਕਰੀ ਜਾਊਗਾ ਬੱਚਾ ਤਾਂ ਸਿੱਖੂਗਾ ਹੀ ਨਹੀਂ ਕਿ ਮੈਂ ਮਤਲਬ ਮੈਂ ਆਪਣੇ ਆਪ ਸ਼ਰਟ ਪਾਉਣੀ ਹੈ ਮੈਂ ਆਪਣੇ ਆਪ ਸੌਕਸ ਸੋ ਜਦੋਂ ਔਟਿਜ਼ਮ ਨੂੰ ਆਪਾਂ ਕਹਿੰਦੇ ਹਾਂ ਕਿ ਔਟਿਜ਼ਮ ਨੂੰ ਆਪਾਂ ਇਸ ਵੇ ਨਾਲ ਨਹੀਂ ਦੇਖਦੇ ਕਿ ਇਹ ਤਾਂ ਜੇ ਇੱਕ ਬਿਮਾਰੀ ਹੈ ਅਤੇ ਬੰਦਾ ਕੁਛ ਨਹੀਂ ਕਰ ਸਕੂਗਾ people go into study people ਜਦ ਕਿ ਮਤਲਬ ਇਹਦਾ ਇੱਕ ਐਸਪੈਕਟ ਹੈ ਕਿ ਜਿਹੜੇ ਕਿਡਸ ਨੇ ਉਹ ਇਹਨਾਂ ਚੀਜ਼ਾਂ ਹੋਣ ਤੋਂ ਜਿਵੇਂ ਕਮਿਊਨੀਕੇਸ਼ਨ ਚਲੋ ਨਹੀਂ ਹੋਊਗੀ ਸੋਸ਼ਲ ਸਕਿੱਲਸ ਨਹੀਂ ਹੋਣਗੀਆਂ ਬਟ ਔਨ ਦਾ ਅਦਰ ਸਾਈਡ ਜਿਹੜੇ ਕਿਡਸ ਨੇ ਉਹ ਬਹੁਤ ਹਾਇਰ ਲੈਵਲ ਆਫ ਜਿਹੜੀ ਐਕਸਪੈਕਟੇਸ਼ਨਸ ਜਾ ਸਕਦੇ ਨੇ ਫੋਰ ਐਗਜ਼ਾਮਪਲ ਮੈਥਮੈਟਿਕਸ ਮਿਊਜ਼ਿਕ ਟੈਕਨੋਲੋਜੀ ਇੱਕ ਏਰੀਆ ਹੋਊਗਾ ਲੌਜੀਕਲ ਥਿੰਕਿੰਗ ਵਾਲਾ ਜਿੱਥੇ ਉਹ ਐਕਸੈਪਸ਼ਨਲੀ ਹਾਈ ਪਰਫੋਰਮ ਕਰਦੇ ਨੇ ਦੈਟਸ ਵਾਈ ਇਹਨਾਂ ਦੀ ਐਬਿਲਿਟੀ ਜਿਹੜੀ ਲੌਜੀਕਲ ਥਿੰਕਿੰਗ ਬਹੁਤ ਹਾਈ ਹੋ ਸਕਦੀ ਹੈ ਸੋ ਦੇਰ ਇਜ਼ ਇੱਦਾਂ ਦਾ ਵੀ ਬਹੁਤੀ ਟੈਨਸ਼ਨ ਨਾ ਲਓ ਮੇ ਬੀ ਤੁਹਾਡਾ ਬੱਚਾ ਇੱਕ ਤੁਹਾਡਾ ਤੁਸੀਂ ਪਲੀਜ਼ ਸਾਨੂੰ 1-2 ਐਗਜ਼ਾਮਪਲਸ ਦਿਓ ਤਾਂ ਕਿ ਥੋੜ੍ਹੇ ਪੇਰੈਂਟਸ ਇਹ ਸੋਚਣ ਕਿ ਨਹੀਂ ਇਹਦੇ 'ਚ ਇੱਕ ਖਾਸ ਗੁਣ ਹੈ ਸ਼ਾਇਦ ਉਹ ਇਸ ਤਰ੍ਹਾਂ ਦਾ ਜੋ ਇਨਸਾਨ ਫੇਮਸ ਕੋਈ ਹੈ ਉਹਦੇ ਸਾਨੂੰ 2 ਐਗਜ਼ਾਮਪਲਸ ਦਿਓ ਤਾਂ ਕਿ ਪੇਰੈਂਟਸ ਨੂੰ ਇਹ ਲੱਗੇ ਕਿ ਨਹੀਂ ਮੇਰਾ ਬੱਚਾ ਇੱਕ ਸਪੈਸ਼ਲ ਸਕਿੱਲ ਲੈ ਕੇ ਆਇਆ ਇਟਸ ਨੋਟ ਅ ਕੰਡੀਸ਼ਨ ਇਟਸ ਅ ਸਪੈਸ਼ਲ ਸਕਿੱਲ ਅਤੇ ਜਿਹੜਾ ਉਹਨੂੰ ਇੱਕ ਬਹੁਤ ਦੁਨੀਆ ਤੋਂ ਅਲੱਗਾ ਮਤਲਬ ਇੱਕ ਰੁਤਬਾ ਦਿਲਾਏਗਾ ਜੀ ਆਪਾਂ ਇਹਨੂੰ ਇਸ ਕਰਕੇ ਇਹਨੂੰ ਕਹਿੰਦੇ ਆ ਡਿਫਰੈਂਟ ਜੀਨੀਅਸ ਡਿਫਰੈਂਟ ਐਬਿਲਿਟੀ ਨਾ ਤੁਸੀਂ ਕਿਤੇ ਸਰਚ ਕਰਕੇ ਦੇਖਿਓ ਬ੍ਰਿਟਿਸ਼
ਸਾਈਕੈਟਰਿਸਟ ਸੀਗੇ ਮਾਈਕਲ ਫਿਟਜ਼ਗੈਰਲਡ ਆਈ ਥਿੰਕ ਹਾਂਜੀ ਮਾਈਕਲ ਫਿਟਜ਼ਗੈਰਲਡ ਬ੍ਰਿਟਿਸ਼ ਸਾਈਕੈਟਰਿਸਟ ਰਹੇ ਨੇ ਬਹੁਤ ਰਿਨਾਊਂਡ ਨੇਮ ਸੀਗਾ ਉਹਨਾਂ ਦਾ ਉਹਨਾਂ ਦੇ ਅਕੋਰਡਿੰਗ ਬਹੁਤ ਜਿਹੜੇ ਮਤਲਬ ਨੋਨ ਸਾਇੰਟਿਸਟ ਰਹੇ ਨੇ ਐਲਬਰਟ ਆਇਨਸਟਾਈਨ ਉਹ ਇਜ਼ਾਕ ਨਿਊਟਨ ਉਹਨਾਂ ਨੂੰ ਐਸਪਰਗਸ ਸਿੰਡਰੋਮ ਐਸਪਰਗਸ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਡਿਸਕਸ ਕੀਤਾ ਸੀ ਕਿ ਔਟਿਜ਼ਮ ਸਪੈਕਟਰਮ ਇਹਨੂੰ ਅੰਬਰੇਲਾ ਦਾ ਨਾਮ ਦਿੱਤਾ ਗਿਆ ਤਾਂ ਔਟਿਜ਼ਮ ਸਪੈਕਟਰਮ ਦੇ ਵਿੱਚ ਐਸਪਰਗਸ ਵੀ ਆਉਂਦਾ ਹੈ ਜਿਹੜਾ ਐਸਪਰਗਸ ਹੈ ਇਹ ਨਾਮ ਦਿੱਤਾ ਗਿਆ ਹਾਇਰ ਲੈਵਲ ਆਫ ਥਿੰਕਿੰਗ ਜਿਹਦੇ ਵਿੱਚ ਇਨਵੋਲਵ ਹੁੰਦੀ ਹੈ ਸੋ ਇਹ ਸਾਇੰਟਿਸਟ ਐਗਜ਼ਾਮਪਲ ਨੇ ਬਿਕੋਜ਼ ਦੇ ਵਰ ਮੈਥ ਐਂਡ ਥਿੰਕਿੰਗ ਦੇ ਵਿੱਚ ਉਹ ਐਕਸੈਪਸ਼ਨਲੀ ਹਾਈ ਉਹਨਾਂ ਦੀ ਜਿਹੜੀ ਉਹਨਾਂ ਦਾ ਤਾਂ ਬਹੁਤ ਆਪਾਂ ਕਹੀਏ ਕਿ ਪੂਰੀ not only just one community ਪੂਰਾ ਵਰਲਡ ਵਾਈਡ ਉਹਨਾਂ ਦੀ ਜੋ ਦੇਣ ਹੈ ਸਾਇੰਸ ਨੂੰ ਜਾਂ ਜਿਹੜਾ ਮੈਥਮੈਟੀਸ਼ੀਅਨਸ ਫੀਲਡ ਦੇ ਵਿੱਚ ਮਤਲਬ ਰਿਮਾਰਕੇਬਲ ਹੈ ਸੋ ਇਹ ਹਾਂਜੀ ਹੁੰਦਾ ਕਿ ਕੁਛ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆਪਾਂ ਮਤਲਬ ਉਹਨਾਂ 'ਤੇ ਵਰਕ ਕਰਦੇ ਹਾਂ ਬਿਕੋਜ਼ ਬ੍ਰੇਨ ਜਿਹੜੀ ਹੈਗੀ ਹੁਣ ਡਿਫਰੈਂਟ ਫੰਕਸ਼ਨ ਕਰ ਰਹੀ ਹੈ ਬਟ ਕੁਛ ਏਰੀਆਸ ਹੁੰਦੇ ਨੇ ਜਿਹਦੇ ਵਿੱਚ ਕਿਡਸ ਬਹੁਤ ਐਕਸੈਪਸ਼ਨਲੀ ਹਾਈ ਜਾਂਦੇ ਨੇ ਉਹ ਮੈਥਸ ਹੋ ਸਕਦਾ ਹੈ ਉਹ ਉਹਨਾਂ ਦੀ ਜਿਹੜੀ ਲਰਨਿੰਗ ਐਬਿਲਿਟੀ ਆ ਉਹ ਘੱਟ ਹੁੰਦੀ ਹੈ ਬਟ ਉਹ ਮੈਥਸ 'ਚ ਬਹੁਤ ਗੁੱਡ ਹੋ ਸਕਦੇ ਆ ਉਹ ਮਿਊਜ਼ਿਕ ਬਹੁਤ ਗੁੱਡ ਹੋ ਸਕਦੇ ਆ ਦੇ ਮਾਈਟ ਬੀ ਵੈਰੀ ਗੁੱਡ ਐਟ ਟੈਕਨੋਲੋਜੀ ਇਹ ਐਗਜ਼ਾਮਪਲ ਹੈਗੀ ਆ ਮੇਰੇ ਵਨ ਆਫ ਦ ਕਲਾਇੰਟ ਦੀ ਬਿਕੋਜ਼ ਮੈਂ ਐਜ਼ ਐਨ NDIS ਪ੍ਰੋਵਾਈਡਰ ਵੀ ਹਾਂਜੀ ਰਨ ਕਰਦੇ ਹਾਂ ਤਾਂ ਉਹਦੇ ਵਿੱਚ ਮੈਂ ਨਾਮ ਤਾਂ ਨਹੀਂ ਡਿਸਕਲੋਜ਼ ਕਰੂੰਗੀ ਫੋਰ confidentiality and privacy reasons. But one of our client with autism, so we used to assist him ਉਹਦੇ employment ਦੇ ਵਿੱਚ. So ਉਹ ਜੋ kids he was in like 19-20 years old. And ਤੇ ਉਹਦੀ ਜਿਹੜੀ ਹੈਗੀ work placement ਲੱਗੀ ਸੀਗੀ. ਤਾਂ work placement ਆਪਣੇ ਆਪ ਨਹੀਂ ਕੈਰੀ ਕਰ ਸਕਦਾ ਸੀ ਬਿਕੋਜ਼ ਉਹਨੂੰ ਇੱਕ ਸਪੋਰਟ ਦੀ ਨੀਡ ਉਹਦੇ ਨਾਲ ਇੱਕ ਸਪੋਰਟ ਪਰਸਨ ਜਾਊਗਾ ਫੋਰ ਦੋਜ਼ 7 or 8 hours ਜਿੱਥੇ ਉਹਦੀ ਵਰਕ ਪਲੇਸਮੈਂਟ ਲੱਗੀ ਹੈ ਬਿਕੋਜ਼ ਉਹ ਜੋ ਕਿਡ ਸੀ ਉਹ ਪ੍ਰਾਇਰਟਾਈਜ਼ ਨਹੀਂ ਕਰ ਪਾਉਂਦਾ ਸੀਗਾ ਮਤਲਬ ਉਹ ਪ੍ਰਾਇਰਟਾਈਜ਼ ਨਹੀਂ ਕਰ ਪਾਉਂਦਾ ਕਿ ਮੈਂ ਹੁਣ ਇਹ ਪਲੇਸਮੈਂਟ ਦੇ ਜਿਹੜੇ ਮੇਰੇ ਟਾਸਕ ਹੈ ਮੈਂ ਇੱਥੋਂ ਸ਼ੁਰੂ ਕਰਾਂ ਕੀ ਕਰਾਂ ਬਟ ਉਹ ਕਿਡ ਦੇ ਬਹੁਤ ਐਕਸੈਪਸ਼ਨਲੀ ਹਾਈ ਸਕਿੱਲਸ ਸੀਗੇ ਇਨ ਟਰਮਸ ਆਫ ਮੈਮਰੀ like very sharp memory very good technology skills like ਮੈਨੂੰ ਨਹੀਂ ਪਤਾ ਕਿ ਉਹ like technology skills ਹੈ ਨਾ ਵੀ ਕਿਵੇਂ like work ਕਰਦੇ ਸੀ but in terms of other things ਉਹਨੂੰ support ਦੀ need ਸੀ because ਉਹ independently ਆਪਣੇ ਆਪ ਉਹ ਜਿਹੜੇ ਟਾਸਕਸ ਨਹੀਂ ਕੈਰੀ ਕਰ ਸਕਦਾ ਸੀ ਨਾ ਇਹਦੇ ਵਿੱਚ ਐਜੀਟੇਸ਼ਨ ਵੀ ਹੋ ਜਾਂਦੀ ਹੈ ਜੇ ਉਹ ਐਜੀਟੇਟਿਡ ਹੋ ਜਾਂਦਾ ਸੀ ਬਿਕੋਜ਼ ਉਹਨੂੰ ਕੁਛ ਵੀ ਟ੍ਰਿਗਰ ਕਰ ਜੂਗਾ ਸਮਟਾਈਮਸ ਵੀ ਨੈਵਰ ਨੋ ਕਿ ਉਹਨੂੰ ਕੀ ਟ੍ਰਿਗਰ ਕੀਤਾ ਹੈ ਮੇਬੀ ਉਹਨੂੰ ਕਿਸੇ ਦੀ ਗੱਲ ਨਹੀਂ ਚੰਗੀ ਲੱਗੀ ਮੇਬੀ ਉਹਨੂੰ ਕਿਸੇ ਦਾ ਬਿਹੇਵੀਅਰ ਨਹੀਂ ਚੰਗਾ ਲੱਗਿਆ ਤੁਸੀਂ ਤੇ ਮੈਂ ਬੋਲ ਕੇ ਦੱਸ ਦੇਵਾਂਗੇ ਕਿ ਸਾਨੂੰ ਮਤਲਬ ਆ ਚੰਗੀ ਨਹੀਂ ਲੱਗੀ ਨਾ ਕਿ ਤੁਸੀਂ ਮੈਨੂੰ ਇਹ ਕਿਹਾ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਆਪਾਂ ਉਹ 'ਤੇ ਰਿਐਕਟ ਕਰਦੇ ਹਾਂ ਨਾ ਬਟ ਇਹ ਰਿਐਕਟ ਬਿਹੇਵੀਅਰ ਦੇ ਥਰੂ ਕਰ ਸਕਦੇ ਨੇ ਨਾ ਬੱਚੇ ਬਿਕੋਜ਼ ਉਹ ਬੋਲ ਕੇ ਤਾਂ ਐਕਸਪ੍ਰੈਸ ਨਹੀਂ ਕਰ ਸਕਣਗੇ ਉਹ ਬਿਹੇਵੀਅਰਸ ਦੇ ਥਰੂ ਮਤਲਬ ਜਿਹੜੇ ਹੈਗੇ ਨੇ ਇਹਨੂੰ ਰਿਫਲੈਕਟ ਕਰਦੇ ਆ ਤਾਂ ਇਹਦੇ ਵਿੱਚ ਇੱਕ ਹੋਰ ਪ੍ਰੋਫੈਸ਼ਨਲ ਆਉਂਦਾ ਮੈਨੂੰ ਇਹ ਤੋਂ ਯਾਦ ਆਇਆ ਪੋਜ਼ੀਟਿਵ ਬਿਹੇਵੀਅਰ ਸਪੋਰਟ ਪੋਜ਼ੀਟਿਵ ਬਿਹੇਵੀਅਰ ਸਪੋਰਟ ਇੱਥੇ ਜਿਹੜੇ ਹੈਗੇ ਨੇ ਪ੍ਰੋਫੈਸ਼ਨਲਸ ਉਹ ਪੋਜ਼ੀਟਿਵ ਬਿਹੇਵੀਅਰ ਸਪੋਰਟ 'ਤੇ ਵਰਕ ਕਰਦੇ ਨੇ ਉਹ ਇਸੇ 'ਤੇ ਵਰਕ ਕਰਦੇ ਨੇ ਕਿ ਜਿਹੜੇ ਬਿਹੇਵੀਅਰ ਆਫ ਕੰਸਰਨ ਨੇ ਉਹਨਾਂ 'ਤੇ ਵਰਕ ਕੀਤਾ ਜਾਂਦਾ ਹੈ ਕਿ ਬਿਹੇਵੀਅਰ ਆਫ ਕੰਸਰਨ ਕਿਉਂ ਆਉਂਦੇ ਨੇ ਮੇਬੀ ਬੱਚਾ ਜਿਹੜਾ ਹੈਗਾ ਐਜੀਟੇਟਿਡ ਹੈ ਉਹ ਐਡਲਟ ਵੀ ਕਹਿ ਲਓ ਉਹਨੇ ਜੇ ਐਕਸਪ੍ਰੈਸ ਕਰਨਾ ਹੈ ਤਾਂ ਉਹ ਬਿਹੇਵੀਅਰ ਦੇ ਥਰੂ ਐਕਸਪ੍ਰੈਸ ਕਰੂਗਾ ਆਈਦਰ ਤਾਂ ਟੈਂਟਰਮ ਜਿਹੜੇ ਛੋਟੇ ਬੱਚੇ ਤਾਂ ਉਹ ਥਰੋ ਕਰਨ ਲੱਗ ਜਾਂਦੇ ਆ ਜਿਹੜਾ ਐਡਲਟ ਹੈ ਟੀਨੇਜ ਔਰ ਐਡਲਟ ਹੈ ਉਹ ਮੇਬੀ ਨਾ ਫਰਸਟ੍ਰੇਟ ਹੋਏਗਾ ਸਿਰ ਮਾਰਨਾ ਟੇਬਲ 'ਤੇ ਬਿਕੋਜ਼ ਉਹ ਐਕਸਪ੍ਰੈਸ ਕਰ ਰਿਹਾ ਆਪਣੇ ਨਾ ਫਰਸਟ੍ਰੇਸ਼ਨ ਜਾਂ ਐਂਗਰ ਜਾਂ ਐਂਜ਼ਾਈਟੀ ਨੂੰ ਤਾਂ ਪੋਜ਼ੀਟਿਵ ਬਿਹੇਵੀਅਰ ਸਪੋਰਟ ਫਿਰ ਇਹ 'ਤੇ ਹਾਂਜੀ ਵਰਕ ਕਰਦੇ ਆ ਅਤੇ ਤੁਹਾਡਾ ਉਹ ਜਿਹੜਾ ਕਲਾਇੰਟ ਜਾਂ ਜਿਹੜਾ ਪੇਸ਼ੈਂਟ ਜਿਹਦਾ ਤੁਸੀਂ ਦੱਸ ਰਹੇ ਇੰਪਲੋਇਮੈਂਟ ਤਾਂ ਫਿਰ ਉਹਦਾ ਹੀ ਇਜ਼ ਡੂਇੰਗ ਵੈਲ ਅਦਰਵਾਈਜ਼ ਐਟ ਹਾਂਜੀ ਰਾਈਟ ਮਤਲਬ ਸਪੋਰਟ ਦਿੱਤੀ ਜਾਵੇ ਇਨ ਅ ਰਾਈਟ ਵੇ
ਤਾਂ ਜਿਹੜੇ ਕਿਡਸ ਨੇ ਆਈਦਰ ਉਹ ਸਕੂਲ ਗੋਇੰਗ ਹੈ, ਹਾਂਜੀ, ਆਈਦਰ ਉਹ ਇੰਪਲੋਇਮੈਂਟ ਹੈ, ਦੇ ਫੋਲੋ ਦ ਇੰਸਟਰਕਸ਼ਨਸ, ਬਟ ਇੰਸਟਰਕਸ਼ਨਸ ਫੋਲੋ ਕਰਨ ਲਈ ਉਹਨਾਂ ਨੂੰ ਅਗੇਨ ਜੋ ਪਰਸਨ ਉਹਨਾਂ ਨਾਲ ਡੀਲ ਕਰ ਰਿਹਾ ਦੇ ਸ਼ੁੱਡ ਬੀ ਵੈਲ ਟ੍ਰੇਨਡ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਵਾਟ ਇਜ਼ ਔਟਿਜ਼ਮ, ਇਹ ਲਾਈਕ ਕੀ ਸਿੰਪਟਮਸ ਨੇ, ਕੀ ਟ੍ਰਿਗਰ ਕਰਦਾ ਇਹਨੂੰ, ਹੈ ਨਾ। ਤਾਂ ਉਹ ਪਰਸਨ ਸ਼ੁੱਡ ਬੀ ਲਾਈਕ ਵੈਲ ਕੁਆਲੀਫਾਈਡ ਐਂਡ ਐਕਸਪੀਰੀਅੰਸ ਟੂ ਟੈਕਲ ਦੋਸ। ਤਾਂ ਉਹਨੂੰ ਪਤਾ ਹੋਣਾ ਚਾਹੀਦਾ ਕਿ ਕੀ ਟ੍ਰਿਗਰ ਕਰ ਦੂਗਾ। ਦੈਟਸ ਅ ਬਿਊਟੀਫੁਲ ਐਗਜ਼ਾਮਪਲ ਜਿਹੜਾ ਤੁਸੀਂ ਉਹ ਬੱਚੇ ਦਾ ਦੱਸਿਆ ਕਿ ਜਿਹੜਾ ਉਹ ਐਜੂਕੇਸ਼ਨ ਐਂਡ ਦੈਨ ਇੰਪਲੋਇਮੈਂਟ ਤੱਕ ਤੁਸੀਂ ਉਹਨੂੰ ਕੀਤਾ। ਤੁਸੀਂ ਥੋੜ੍ਹਾ ਇਲੈਬੋਰੇਟ ਕਰੋਗੇ ਪਲੀਜ਼, ਮੈਨੂੰ ਥੋੜ੍ਹਾ ਜਿਹਾ ਹੋਰ ਸਮਝਣ 'ਚ ਈਜ਼ੀ ਹੋਏ ਕਿ ਹਾਊ ਦ ਸਪੋਰਟ ਸਿਸਟਮ ਐਕਚੁਅਲੀ ਵਰਕਸ। ਹਾਂਜੀ। ਸੋ ਉਹ ਕੀ ਐਗਜ਼ਾਮਪਲ ਹੈ ਜਿਹੜਾ ਉਹ ਬੱਚਾ ਹੈ ਉਹ ਹੁਣ ਟੇਫ ਦੇ ਵਿੱਚ ਸਟੱਡੀ ਕਰਦਾ ਹੈ। ਸੋ ਟੇਫ ਇੱਥੇ ਮੈਂ ਦੱਸਣਾ ਚਾਹੂੰਗੀ ਆਪਣੇ ਆਸਟ੍ਰੇਲੀਆ ਦੇ ਵਿੱਚ ਤਾਂ ਜਿਹੜੇ ਵੋਕੇਸ਼ਨਲ ਐਜੂਕੇਸ਼ਨ ਐਂਡ ਟ੍ਰੇਨਿੰਗ ਕੋਰਸਿਸ ਪ੍ਰੋਵਾਈਡ ਕਰਦੇ ਨੇ, ਹੈ ਨਾ। ਹਾਂਜੀ। ਅਤੇ ਬੱਚਾ ਉਹਦੇ ਵਿੱਚ ਸਟੱਡੀ ਕਰ ਰਿਹਾ ਸੀਗਾ ਅਤੇ ਤਾਂ ਫਿਰ ਉਹਨਾਂ ਨੇ ਸਾਨੂੰ ਕੋਂਟੈਕਟ ਮਤਲਬ ਕੀਤਾ ਕਿ ਬੱਚੇ ਨੂੰ ਸਪੋਰਟ ਦੀ ਨੀਡ ਹੈ ਅਤੇ ਅਸੀਂ ਮਤਲਬ ਕਿਵੇਂ ਪ੍ਰੋਵਾਈਡ ਕਰ ਸਕਦੇ ਹਾਂ। ਤਾਂ ਫਿਰ ਉਹਦੇ ਵਿੱਚ ਕੀ ਹੈ ਕਿ ਜਿਹੜਾ ਬੱਚਾ ਉਹ ਸਟੱਡੀ ਕਰ ਰਿਹਾ ਸੀਗਾ, ਉਹਦੀ ਸਟੱਡੀ ਦਾ ਇੱਕ ਪਾਰਟ ਸੀਗਾ ਕਿ ਵਰਕ ਪਲੇਸਮੈਂਟ ਲਗਾਉਣੀ ਹੁੰਦੀ ਹੈ ਉਹਨਾਂ ਨੇ ਕਿਸੇ ਉਹ ਜਗ੍ਹਾ 'ਤੇ ਨਾ, ਕੰਮ ਵਾਲੀ ਹਾਂਜੀ ਜਗ੍ਹਾ 'ਤੇ ਕਹਿ ਲਓ 2 ਹਫ਼ਤੇ ਜਿੰਨੇ ਘੰਟੇ ਮਤਲਬ ਐਜ਼ ਪਰ ਟ੍ਰੇਨਿੰਗ ਰਿਕੁਆਇਰਮੈਂਟ ਹੁੰਦੀ ਹੈ ਅਤੇ ਉਹ ਬੱਚਾ ਉੱਥੇ ਜਾਊਗਾ, ਉਹ ਰਿਲੇਟ ਕਰੂ ਜਿਹੜਾ ਉਹਨੇ ਥਿਊਰੀ 'ਚ ਸਿੱਖਿਆ ਅਤੇ ਉੱਥੇ ਫਿਰ ਉਹ ਐਕਚੁਅਲੀ ਮਤਲਬ ਆਪਣੇ ਹੱਥੀਂ ਉਹ ਪ੍ਰੈਕਟੀਕਲੀ ਕਰੂਗਾ। ਹੁਣ ਉਸ ਬੱਚੇ ਲਈ ਕੀ ਇਸ਼ੂ ਸੀਗਾ, ਚਲੋ ਕਲਾਸ ਦੇ ਵਿੱਚ ਤਾਂ ਜਿਹੜੇ ਟੀਚਰਸ ਨੇ ਉਹ ਕਿਡਸ ਵਿਦ ਜਿਹੜੇ ਹੈਗੇ ਨੇ ਨਾ ਸਪੈਸ਼ਲ ਨੀਡਸ ਉਹਦੇ ਲਈ ਵੈਲ ਟ੍ਰੇਨਡ ਹੁੰਦੇ ਨੇ ਅਤੇ ਉਹ ਕਲਾਸ 'ਚ ਮੈਨੇਜ ਕਰਦੇ ਨੇ ਉਹਨਾਂ ਨੂੰ। ਬਟ ਹੁਣ ਇਹਦੀ ਰਿਸਪੋਂਸੀਬਿਲਿਟੀ ਕਿਸੇ ਨੂੰ ਲੈਣੀ ਪੈਣੀ ਸੀਗੀ ਨਾ, ਹਾਂਜੀ, ਵਰਕ ਪਲੇਸਮੈਂਟ 'ਤੇ। ਤਾਂ ਫਿਰ ਸਾਡੀਆਂ ਹਾਂਜੀ ਮੀਟਿੰਗਸ ਹੋਈਆਂ, ਮੀਟਿੰਗਸ ਵੈਲ ਮਤਲਬ ਔਰਗਨਾਈਜ਼ ਹੁੰਦੀਆਂ, ਇਹਦੇ ਵਿੱਚ ਪੇਰੈਂਟਸ ਇਨਵੋਲਵ ਹੁੰਦੇ ਨੇ, ਮਤਲਬ ਮਾਮ ਉਹਦੇ ਸਟੂਡੈਂਟ ਦੀ, ਉਹਦੇ ਟੀਚਰ ਇਨਵੋਲਵ ਸੀ ਵਿੱਚ, ਅਸੀਂ ਐਜ਼ ਐਨ NDIS ਪ੍ਰੋਵਾਈਡਰ ਇਨਵੋਲਵ ਸੀਗੇ ਇਹਦੇ ਵਿੱਚ। ਉਹਦੇ ਜਿਹੜੇ ਪ੍ਰੋਫੈਸ਼ਨਲਸ ਹੈ ਉਹ ਵੀ ਇਨਵੋਲਵ ਹੁੰਦੇ ਆ ਬਿਕੋਜ਼ ਉਹਨਾਂ ਨੇ ਇਹ ਹੋ ਸਕਦੇ ਹੈਗੇ ਆ ਥੈਰੇਪਿਸਟ, ਹੈ ਨਾ, ਹਾਂਜੀ, ਸਪੀਚ ਥੈਰੇਪਿਸਟ ਵੀ ਇਨਵੋਲਵ ਹੋ ਸਕਦੇ ਆ, ਅਲਾਈਡ ਹੈਲਥ ਪ੍ਰੋਫੈਸ਼ਨਲ, ਜਾਂ ਜਿਨ੍ਹਾਂ ਨੇ ਅੱਗੇ ਵਧਾਂਗੇ ਆਪਾਂ ਫੰਡਿੰਗ ਡਿਸਕਸ ਕਰਾਂਗੇ ਤਾਂ ਉਹ ਫੰਡਿੰਗ ਲੈਣ ਲਈ ਉਹਨਾਂ ਨੂੰ ਮਤਲਬ ਉਹ ਰਿਪੋਰਟਸ ਚਾਹੀਦੀਆਂ ਹੁੰਦੀਆਂ ਉਹ ਪ੍ਰੋਫੈਸ਼ਨਲਸ ਤੋਂ। ਫਿਰ ਉਹ ਪ੍ਰੋਫੈਸ਼ਨਲਸ ਉਹਨਾਂ ਦੀਆਂ ਰਿਪੋਰਟਸ ਉਵੇਂ ਰੈਡੀ ਕਰਦੇ ਨੇ ਜੋ ਉਹਨਾਂ ਨੇ ਓਬਜ਼ਰਵ ਕੀਤਾ ਹੁੰਦਾ ਹੈ ਨਾ, ਹਾਂਜੀ। ਤਾਂ ਫਿਰ ਇਹ ਹਾਂਜੀ ਇਹ ਪ੍ਰੋਸੈਸ ਹੁੰਦਾ ਹੈ। ਫਿਰ ਪਲੇਸਮੈਂਟ 'ਤੇ ਹੁਣ ਜਦੋਂ ਅਸੀਂ ਮਤਲਬ ਸਪੋਰਟ ਕੀਤਾ ਉਸ ਸਟੂਡੈਂਟ ਨੂੰ, ਆਪਾਂ ਡਿਸਕਸ ਕਰਦੇ ਹਾਂ ਕਿ ਹੁਣ ਸਪੋਰਟ ਕਿੱਥੇ ਨੀਡ ਸੀਗੀ। ਉਹ ਬੱਚਾ ਤਾਂ ਨਹੀਂ ਮਤਲਬ ਆਪਣੇ ਆਪ ਕਰ ਸਕਦਾ ਸੀ ਇੰਡੀਪੈਂਡੈਂਟਲੀ ਬਿਕੋਜ਼ ਨਾ ਤਾਂ ਉਹ ਪ੍ਰਾਇਰਟਾਈਜ਼ ਕਰ ਸਕਦਾ ਸੀ ਮੈਂ ਕਿੱਥੋਂ ਸ਼ੁਰੂ ਕਰਨਾ। ਫੋਰ ਐਗਜ਼ਾਮਪਲ ਮੈਂ ਸਵੇਰੇ 7 ਵਜੇ ਜਾਣਾ ਹੁਣ ਆਪਣੀ ਪਲੇਸਮੈਂਟ 'ਤੇ, ਮੈਂ ਕਿੱਥੋਂ ਸ਼ੁਰੂ ਕਰਨਾ ਹੈ। ਉਹਦੇ ਲਈ ਇਹ ਬਹੁਤ ਵੱਡਾ ਮਤਲਬ ਟਾਸਕ ਇਨ ਟਰਮਸ ਆਫ ਥਿੰਕਿੰਗ ਕਿ ਮੈਂ ਕੀ ਕਰਨਾ, ਮੈਂ ਕਿਹੜੀ ਉਹ ਸੀਗੀ ਵੂਲਵਰਥਸ ਦੇ ਵਿੱਚ ਨਾ ਟ੍ਰੇਨਿੰਗ, ਕਿ ਮੈਂ ਹੁਣ ਕਿਹੜੇ ਸੈਕਸ਼ਨ 'ਚੋਂ ਚੱਕ ਕੇ ਚੀਜ਼ਾਂ ਕਿੱਥੇ ਰੱਖਣੀਆਂ, ਕਿਹੜੀਆਂ ਚੀਜ਼ਾਂ ਮੈਂ ਉਹ ਜੇ ਸੁਪਰਵਾਈਜ਼ਰ ਦੱਸੂਗਾ ਤਾਂ ਉਹ ਬੱਚਾ ਗ੍ਰਾਸਪ ਨਹੀਂ ਕਰ ਸਕੂਗਾ। ਤਾਂ ਫਿਰ ਮਤਲਬ ਸਾਰਾ ਟਾਈਮ ਉਹਦੇ ਨਾਲ ਰਹਿਣਾ ਪੈਣਾ ਹੈ ਕਿ ਤੂੰ ਆਹ ਚੀਜ਼ ਕਰਨੀ ਹੈ। ਫਿਰ ਸਟੈਪ ਬਾਏ ਸਟੈਪ ਉਹਨੂੰ ਦੱਸਣਾ ਪੈਂਦਾ, ਓਕੇ ਹੁਣ ਆਪਾਂ ਆਹ ਚੀਜ਼ ਚੱਕ ਕੇ ਇੱਥੇ ਰੱਖਤੀ ਹੈ, ਨੈਕਸਟ ਸਟੈਪ ਇਜ਼ ਹੁਣ ਆਪਾਂ ਆਹ ਕਰਾਂਗੇ, ਹੈ ਨਾ। ਤਾਂ ਉਹਨੂੰ ਸਟੈਪ ਬਾਏ ਸਟੈਪ ਸਿੰਪਲ ਲੈਂਗੁਏਜ ਜਿਹੜਾ ਕਿ ਉਹ ਮਤਲਬ ਸਮਝ ਸਕੇ ਨਾ, ਹਾਂਜੀ। ਅਤੇ ਫਿਰ ਉਹਨੂੰ ਇੱਕ ਹੁੰਦਾ ਕਿ ਮੇਰੇ ਨਾਲ ਪਰਸਨ ਹੈ ਮੈਨੂੰ ਸਪੋਰਟ ਕਰ ਰਿਹਾ। ਹੁਣ ਇਹ ਪ੍ਰੋਫੈਸ਼ਨਲਸ ਨੂੰ ਜਿਹੜਾ ਉਹ ਪਰਸਨ ਨਾਲ ਹੈ ਉਹਨੂੰ ਸਪੋਰਟ ਕਰ ਰਿਹਾ, ਉਹਦੇ ਲਈ ਵੀ ਬਹੁਤ ਇੰਪੋਰਟੈਂਟ ਹੈ ਕਿ ਉਹਨੂੰ ਰੈਲੇਵੈਂਟ ਜਿਹੜੀ ਹੈਗੀ ਟ੍ਰੇਨਿੰਗ ਜਾਂ ਨੌਲੇਜ ਹੈਗੀ ਆ ਕਿ ਇਹ ਕੀ ਕਰੈਕਟਰਿਸਟਿਕਸ ਨੇ, ਕੀ ਹੈ, ਇਹਨੂੰ ਕੀ ਟ੍ਰਿਗਰ ਕਰ ਸਕਦਾ ਹੈ, ਉਹਨੂੰ ਕਿਵੇਂ ਫਿਰ ਮੈਨੇਜ ਕਰਨਾ ਹੈ ਨਾ। ਉਹਨੂੰ ਕੁਛ ਵੀ ਟ੍ਰਿਗਰ ਕਰ ਸਕਦਾ, ਤੁਹਾਨੂੰ ਕਈ ਵਾਰ ਨਹੀਂ ਪਤਾ ਹੋਊਗਾ, ਉਹਨੇ ਕਈ ਵਾਰ ਸਿਰ ਮਾਰਨ ਲੱਗ ਜਾਣਾ, ਉਹਨੇ ਫਰਸਟ੍ਰੇਟ ਹੋ ਜਾਣਾ, ਉਹਨੇ ਕਿਸੇ 'ਤੇ ਐਂਗਰ ਥਰੋ ਕਰਨੀ ਆ, ਉਹ ਮਤਲਬ ਬੋਲ ਕੇ ਨਹੀਂ ਦੱਸੂਗਾ, ਉਸ ਮਤਲਬ ਸਿਰ ਮਾਰੂਗਾ ਨਾ ਕੰਧ ਦੇ ਵਿੱਚ, ਜਾਂ ਫਰਸਟ੍ਰੇਸ਼ਨ ਜਿਹੜੀ ਕੱਢਣੀ ਹੈ। ਸੋ ਇਹਦੇ ਕਰਕੇ ਜਿਹੜੀ ਹੈਗੀ ਆ ਹੁਣ ਜਿਹੜਾ ਵੂਲਵਰਥਸ ਆ ਉਹ ਰਿਸਪੋਂਸੀਬਿਲਿਟੀ ਨਹੀਂ ਲਊਗਾ, ਉਹ ਕਹੂਗਾ ਆਈਦਰ ਸਮਵਨ ਸ਼ੁੱਡ ਬੀ ਦੇਅਰ ਨਾ। ਤਾਂ ਉਹ ਵਨ ਪਾਰਟ ਹੈ ਕਿ ਉਸ ਸਟੂਡੈਂਟ ਨੂੰ ਮਤਲਬ ਇਹ ਸਪੋਰਟ ਚਾਹੀਦੀ ਸੀਗੀ, ਬਟ ਵਿਦ ਸਪੋਰਟ ਹੀ ਡਿਡ ਵੈਰੀ ਵੈਲ ਨਾ। ਬਟ ਉਹਦਾ ਅਦਰ ਐਸਪੈਕਟ ਸੀ ਹੀ ਵਾਜ਼ ਵੈਰੀ ਗੁੱਡ ਵਿਦ ਅਦਰ ਥਿੰਗਸ। ਜੇ ਕੋਈ ਮਤਲਬ ਕਸਟਮਰ ਆ ਕੇ ਉਹਨੂੰ ਪੁੱਛਦਾ ਵੀ ਵਟ ਐਵਰ ਮਿਲਕ ਕਿਹੜੇ ਸੈਕਸ਼ਨ 'ਚ ਹੈ, ਪਾਸਤਾ ਕਿਹੜੇ ਸੈਕਸ਼ਨ 'ਚ ਹੈ,
ਤਾਂ ਹੀ ਵੁੱਡ ਨੋ ਕਿ ਉਹ ਸਟ੍ਰੇਟ ਅਵੇ ਲੈ ਜਾਊਗਾ ਕਿ ਪਾਸਤਾ ਇੱਥੇ ਪਿਆ ਹੋਇਆ, ਆਲ ਸ਼ੋ ਯੂ ਨਾ। ਤਾਂ ਉਹ ਉਹਨਾਂ ਲਈ ਬਹੁਤ ਵਧੀਆ ਇੱਕ ਬਹੁਤ ਰਿਵਾਰਡਿੰਗ ਵੀ ਹੁੰਦਾ ਹੈ। ਮਤਲਬ ਜੇ ਉਹਨਾਂ ਨੂੰ ਕੋਈ ਅਪਰੀਸ਼ੀਏਟ ਕਰੂਗਾ ਤਾਂ ਉਹ ਰੀਅਲੀ ਮਤਲਬ ਆਪਣੇ ਆਪ ਨੂੰ ਸਮਝਦੇ ਕਿ ਮੈਂ ਬਹੁਤ ਬਹੁਤ ਚੀਜ਼ ਕਰਤੀ ਹੈ, ਅਤੇ ਉਹ ਮਤਲਬ ਬਹੁਤ ਖੁਸ਼ ਹੁੰਦਾ ਸੀ ਕਿ ਮੈਨੂੰ ਇਹ ਰਿਵਾਰਡ ਮਿਲਿਆ ਹੈ ਨਾ, ਕਿ ਮੈਂ ਮਤਲਬ ਵਧੀਆ ਕਰ ਰਿਹਾ। ਉਹ ਉਸਨੂੰ ਬਹੁਤ ਰਿਵਾਰਡਿੰਗ ਵੇ ਦੇ ਨਾਲ ਮਤਲਬ ਲੈਂਦਾ। ਸ਼ਾਰਪ ਮੈਮਰੀ, ਵੈਰੀ ਗੁੱਡ ਟੈਕਨੋਲੋਜੀ ਸਕਿੱਲਸ, ਟੈਕਨੋਲੋਜੀ ਵੈਰੀ ਗੁੱਡ ਮੈਮਰੀ। ਹਾਂਜੀ ਇਹ ਲਾਈਕ ਹੀ ਯੂਜ਼ ਟੂ ਡੂ ਐਵਰੀਥਿੰਗ ਬਾਈ ਹਿਜ਼ ਓਨ। ਉਹ ਪਬਲਿਕ ਟਰਾਂਸਪੋਰਟ ਆਪਣੇ ਆਪ ਯੂਜ਼ ਕਰਦਾ ਸੀ, ਆਪਣਾ ਉਹ ਲੰਚ ਬਾਏ ਕਰਦਾ ਸੀ, ਐਵਰੀਥਿੰਗ ਯੂਜ਼ ਟੂ ਪੇ ਬਾਈ ਹਿਮਸੈਲਫ। ਸੋ ਲਾਈਕ ਜਿਹੜੀਆਂ ਉਹ ਸਕਿੱਲ ਸੀਗੀਆਂ ਡੇਲੀ ਲਾਈਫ ਸਕਿੱਲਸ ਹੀ ਯੂਜ਼ ਟੂ ਡੂ ਬਾਈ ਹਿਜ਼ ਓਨ। ਸੋ ਕੁਛ ਸਪੋਰਟ ਉਹਨੂੰ ਚਾਹੀਦੀ ਸੀ with other things he was very good, and eventually ਮਤਲਬ ਜਿਵੇਂ ਪ੍ਰੋਵਾਈਡ ਕੀਤੀ ਜਾਊਗੀ ਤਾਂ it may become more manageable for him। ਹਾਂਜੀ, as you said, the ਇੱਕ ਕੰਡੀਸ਼ਨ ਜਿਹੜੀ ਹੈ ਇਹ ਮੈਨੇਜ ਕੀਤੀ ਜਾਂਦੀ ਹੈ। ਹਾਂਜੀ, and it can be more manageable। ਹਾਂਜੀ, that's good। and ਜਿੱਦਾਂ ਤੁਸੀਂ NDIS ਦਾ ਜ਼ਿਕਰ ਕੀਤਾ and ਤੁਸੀਂ ਉਹਦਾ ਫੰਡਿੰਗ ਦਾ ਜ਼ਿਕਰ ਕੀਤਾ, ਤੇ ਫਿਰ ਇਹਦੇ ਲਈ ਜਿਵੇਂ ਫੰਡਿੰਗ ਪ੍ਰੋਵਾਈਡ ਕਰਦੀ ਹੈ ਗਵਰਨਮੈਂਟ। ਓਕੇ, ਹਾਂਜੀ ਇਹ ਕੀ ਹੈਗੀ ਹੈ ਸਕੀਮ? ਇਹਨੂੰ ਕਹਿੰਦੇ ਨੇ NDIS। ਸੋ NDIS ਸਟੈਂਡਸ ਫੋਰ ਨੈਸ਼ਨਲ ਡਿਸੇਬਿਲਿਟੀ ਇੰਸ਼ੋਰੈਂਸ ਸਕੀਮ। ਇਹ ਜਿਹੜੀ ਸਕੀਮ ਸ਼ੁਰੂ ਕੀਤੀ ਸੀਗੀ ਆਸਟ੍ਰੇਲੀਅਨ ਗਵਰਨਮੈਂਟ ਨੇ ਸ਼ੁਰੂ ਕੀਤੀ ਸੀਗੀ ਟੂ ਸਪੋਰਟ ਪੀਪਲ ਲਿਵਿੰਗ ਵਿਦ ਵੇਰੀਅਸ ਟਾਈਪਸ ਆਫ ਡਿਸੇਬਿਲਿਟੀਜ਼। ਹੁਣ ਜੇ ਆਪਾਂ ਡਿਸੇਬਿਲਿਟੀਜ਼ ਦੀ ਗੱਲ ਕਰੀਏ ਤਾਂ ਬਹੁਤ ਵਾਸਟ ਨੇ, ਹੈ ਨਾ। ਸੋ ਜਿਹੜੇ ਲੋਕ ਨੇ ਇਹਨਾਂ ਮਤਲਬ ਕੰਡੀਸ਼ਨ, ਉਹ ਆਈਦਰ ਪੀਪਲ ਲਿਵਿੰਗ ਵਿਦ ਡਿਸੇਬਿਲਿਟੀਜ਼, ਉਹ ਆਪਣੇ ਮਤਲਬ ਉਹ ਜਿਹੜੇ ਡੇਲੀ ਲਿਵਿੰਗ ਜਿਹੜੀਆਂ ਐਕਟੀਵਿਟੀਜ਼ ਨੇ ਵਿਦਾਊਟ ਐਨੀ ਸੋਰਟ ਆਫ ਬਰਡਨ। ਆਈ ਥਿੰਕ ਜਦੋਂ ਬਰਡਨ ਦੀ ਗੱਲ ਕਰੀਏ ਤਾਂ ਫਾਈਨੈਂਸਿਸ ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ, ਜਿਹੜੀ ਆਪਾਂ ਪਹਿਲਾਂ ਵੀ ਡਿਸਕਸ ਕੀਤੀ ਸੀ ਕਿ ਜਿਹੜੇ ਪ੍ਰੋਫੈਸ਼ਨਲਸ ਨੇ ਉਹਨਾਂ ਦੀਆਂ ਫੀਸ ਬਹੁਤ ਜ਼ਿਆਦਾ ਹੁੰਦੀਆਂ ਨੇ, ਅਤੇ ਇਹ ਜੇ ਮਤਲਬ ਆਪਾਂ ਦੇਣੀਆਂ ਹੋਣ ਆਪ ਤਾਂ ਸ਼ਾਇਦ ਇਹਨਾਂ ਨੂੰ ਅਫੋਰਡ ਨਹੀਂ ਕੀਤਾ ਜਾ ਸਕਦਾ। ਸੋ NDIS ਇਜ਼ ਅ ਵੈਰੀ ਗੁੱਡ ਜਿਹੜਾ ਇਨੀਸ਼ੀਏਟਿਵ ਹੈ ਆਸਟ੍ਰੇਲੀਅਨ ਗਵਰਨਮੈਂਟ ਦਾ। ਸੋ ਉਹਨਾਂ ਨੂੰ ਕਲਾਇੰਟਸ ਨੂੰ ਫੰਡਿੰਗ ਮਿਲਦੀ ਆ ਬੇਸਡ ਅਪੋਨ ਉਹਨਾਂ ਦੀਆਂ ਨੀਡਸ ਕੀ ਨੇ, ਉਹਨਾਂ ਦੀਆਂ ਡੇਲੀ ਨੀਡਸ ਕੀ ਹੋਣਗੀਆਂ, ਉਹਨਾਂ ਨੂੰ ਕੈਲਕੂਲੇਟ ਕੀਤਾ ਜਾਂਦਾ, ਅਤੇ ਉਹਨਾਂ ਦੀਆਂ ਰਿਪੋਰਟਸ ਨੇ ਜਿਹੜੀਆਂ ਉਹ ਸੈਂਡ ਹੁੰਦੀਆਂ ਉਹ ਪ੍ਰੋਫੈਸ਼ਨਲਸ ਤੋਂ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਸੀ। ਜਦੋਂ ਆਪਾਂ ਡਾਇਗਨੋਸ ਦੇ ਬਾਅਦ ਜਿਹੜੇ ਆਪਾਂ ਪ੍ਰੋਫੈਸ਼ਨਲਸ ਦੀ ਗੱਲ ਕੀਤੀ ਹੈ ਕਿ ਜੋ ਇਨ ਪਲੇਸ ਆਉਂਦੇ ਆ, ਕਿ ਥੈਰੇਪਿਸਟ ਤੇ ਬਾਕੀ, ਤਾਂ ਉਹ ਤੁਸੀਂ ਕਹਿ ਰਹੇ ਹੋ ਕਿ ਉਹ ਟਾਈਮ ਟੂ ਟਾਈਮ ਰਿਪੋਰਟਸ ਬਣਾ ਕੇ NDIS ਨੂੰ ਭੇਜਦੇ। ਦੈਟਸ ਹਾਊ NDIS ਇਨਵੋਲਵ ਹੁੰਦਾ। ਉਹ ਫਿਰ ਉਹ ਥੈਰੇਪਿਸਟ NDIS ਨੂੰ ਇਨਵੋਲਵ ਕਰਦੇ ਆ, ਜਾਂ ਮਤਲਬ ਇਨਵੋਲਵਮੈਂਟ NDIS ਦੀ ਕਿੱਦਾਂ, ਮਤਲਬ ਕੌਣ ਇਹਨੂੰ ਇਨੀਸ਼ੀਏਟ ਕਰਦਾ ਕਿ ਓਕੇ ਲੈਟਸ ਬ੍ਰਿੰਗ ਇਨ NDIS ਇਨ ਦ ਪਿਕਚਰ? ਹਾਂਜੀ, ਸੋ NDIS ਕੀ ਹੈਗਾ, ਜਦੋਂ ਪਰਸਨ ਪ੍ਰੋਫੈਸ਼ਨਲਸ ਕੋਲ ਜਾਂਦਾ, ਜਿੱਦਾਂ ਆਪਾਂ ਜਿਹੜਾ NDIS ਦਾ ਪ੍ਰੋਸੈਸ ਹੈ ਉਹ ਪਰਸਨ ਆਪ ਮਤਲਬ ਕਮੈਂਸ ਕਰ ਸਕਦਾ ਹੈ ਖੁਦ ਵੀ ਕਰ ਸਕਦਾ। ਹਾਂਜੀ, ਉਹਨਾਂ ਦਾ ਜਿਹੜਾ ਹੈਗਾ ਕਿ ਉਹਨਾਂ ਨੂੰ ਅਪਰੋਚ ਕਰਨਾ, ਉਹ ਮਤਲਬ ਉਹ ਇੱਕ ਐਪਲੀਕੇਸ਼ਨ ਦੇ ਥਰੂ ਹੁੰਦੀ ਹੈ ਕਿ ਅਪਰੋਚ ਕਰਨਾ। ਫਿਰ ਜਦੋਂ NDIS ਨੂੰ ਤੁਸੀਂ ਅਪਰੋਚ ਕਰੋਗੇ ਕਿ ਮੈਨੂੰ ਹੈਲਪ ਦੀ ਨੀਡ ਹੈ, ਤਾਂ NDIS ਤੁਹਾਨੂੰ ਕਹੂਗਾ ਓਕੇ ਕਿ ਆਪਾਂ ਤੁਹਾਨੂੰ ਹੈਲਪ ਕਰਾਂਗੇ, ਬਟ ਇਹ ਚੀਜ਼ਾਂ ਨੇ ਜਿਹੜੀਆਂ ਮਤਲਬ ਸਾਨੂੰ ਚਾਹੀਦੀਆਂ ਹੋਣੀਆਂ। ਤੁਹਾਡੇ ਡਾਕਟਰਸ ਦੀਆਂ ਸਾਨੂੰ ਰਿਪੋਰਟਸ ਚਾਹੀਦੀਆਂ ਨੇ, ਤੁਹਾਡੀ ਫਿਜ਼ੀਓ ਦੀ ਸਾਨੂੰ ਰਿਪੋਰਟ ਚਾਹੀਦੀ ਹੈ, OT ਦੀ, ਸਪੀਚ ਥੈਰੇਪਿਸਟ ਦੀ, ਹੈ ਨਾ। ਜਿਵੇਂ ਉਹਨਾਂ ਦੀਆਂ ਰਿਪੋਰਟਸ ਜਾਂਦੀਆਂ ਨੇ, ਫਿਰ ਤੁਸੀਂ ਉਹਨਾਂ ਕੋਲ ਜਾਂਦੇ ਹੋ, ਤੁਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹੋ ਕਿ ਮੈਨੂੰ ਹੈਲਪ ਦੇ ਲਈ ਤੁਹਾਡੀਆਂ ਇਹ ਰਿਪੋਰਟਸ ਚਾਹੀਦੀਆਂ ਹੋਣਗੀਆਂ, ਤਾਂ ਉਹ ਫਿਰ ਉੱਧਰ ਸੈਂਡ ਹੁੰਦੀਆਂ। ਤਾਂ ਬੇਸਡ ਅਪੋਨ ਕੀ ਲੈਵਲ ਹੈ ਮਤਲਬ ਸਪੋਰਟ ਚਾਹੀਦੀ ਹੈ, ਡਜ਼ ਪਰਸਨ ਨੀਡ ਸਰਵਿਸ ਵਨਸ ਅ ਵੀਕ ਜਾਂ ਕੁਛ ਘੰਟੇ ਲਈ ਚਾਹੀਦੀ ਆ। ਕਈ ਲੋਕ ਨੇ ਉਹਨਾਂ ਨੂੰ 24/7 ਨਹੀਂ, ਜਿਸ ਤਰ੍ਹਾਂ ਤੁਸੀਂ ਲੈਵਲਸ ਦੱਸੇ, ਡਿਪੈਂਡਿੰਗ ਔਨ देयर ਲੈਵਲਸ, ਫਿਰ ਇਹ ਸਪੋਰਟ ਫੰਡਿੰਗ ਐਲੋਕੇਟ ਹੁੰਦੀ ਹੈ। ਦੈਟਸ ਅ ਗੁੱਡ, ਦੈਟਸ ਅ ਵੈਰੀ ਗੁੱਡ ਸਰਵਿਸ ਜਿਹੜੀ ਗਵਰਨਮੈਂਟ ਵੱਲੋਂ ਦਿੱਤੀ ਜਾ ਰਹੀ ਹੈ। ਤੇ ਕਿਰਨ, ਇੱਕ ਗੱਲ ਹੋਰ, ਜਿੱਦਾਂ ਇਹ ਸਾਰਾ ਕੁਛ ਹੈ, ਐਜ਼ ਆਪਾਂ ਗੱਲ ਕੀਤੀ ਸੋਸ਼ਲ ਸੁਸਾਇਟੀ ਦੀ, ਫੈਮਿਲੀ ਦੀ, ਕਮਿਊਨਿਟੀ, ਇਹਦਾ ਬੈਰੀਅਰ ਵੀ ਤਾਂ ਮਤਲਬ ਇੱਕ ਸਟਿਗਮਾ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਇੱਕ ਮੈਂਟਲ ਬੈਰੀਅਰ ਵੀ ਤਾਂ ਹੈ, ਉਹ ਸਟਿਲ ਇਟਸ ਅ ਬਿਗ ਡੀਲ ਟੂ ਡੀਲ ਵਿਦ। ਮਤਲਬ ਇੱਕ ਪਰਸਨਲ ਲੈਵਲ ਤੇ ਐਜ਼ ਅ ਫੈਮਿਲੀ ਲੈਵਲ, ਫਿਰ ਕਮਿਊਨਿਟੀ ਲੈਵਲ, ਐਂਡ ਦੇਰ ਆਰ ਸੋ ਮੈਨੀ ਮਿਥਸ ਇਨਵੋਲਵਡ। ਤੇ ਇਹਦੇ ਬਾਰੇ ਤੁਸੀਂ ਕਿਸੇ ਯੂ ਮੇ ਬੀ ਹੈਵ ਕੇਮ ਅਕ੍ਰੋਸ ਸਮ ਪੀਪਲ, ਜਾਂ ਕੋਈ ਇੱਦਾਂ ਦਾ ਜਿਸ ਦੇ ਬਾਰੇ ਤੁਸੀਂ ਸੋਚੋ ਕਿ ਹਾਂ ਇੱਦਾਂ ਕੀਤਾ ਜਾ ਸਕਦਾ ਸੀ ਇਸ ਕੇਸ 'ਚ, ਜਾਂ ਇੱਦਾਂ ਹੋਇਆ, ਤੇ ਉਹ ਵੀ ਤੁਸੀਂ ਥੋੜ੍ਹਾ ਜਿਹਾ ਡਿਸਕਸ ਕਰੋ ਤਾਂ ਕਿ ਆਪਾਂ ਵੀ ਸ਼ੁੱਡ ਓਵਰਕਮ ਦਿਸ ਐਜ਼ ਵੈਲ। ਹਾਂਜੀ, ਜੇ ਆਪਾਂ ਹੁਣ ਮਿਥਸ ਦੀ ਜਾਂ ਸਟਿਗਮਾ ਦੀ ਗੱਲ ਕਰੀਏ, ਆਈ ਥਿੰਕ ਆਪਣੀ ਕਮਿਊਨਿਟੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਸਟਿਗਮਾ ਅਤੇ ਅਵੇਅਰਨੈਸ ਦੀ ਲੋੜ ਹੈ।
ਸਟਾਰਟ ਕਰ ਲੈਂਦੇ ਹਾਂ ਮਿਥਸ ਤੋਂ। ਮਿਥਸ ਕੀ ਬਣੇ ਹੋਏ ਨੇ, ਕੀ ਧਾਰਨਾਵਾਂ ਬਣੀਆਂ ਹੋਈਆਂ ਨੇ। ਮਿਥਸ ਬਣੇ ਹੋਏ ਨੇ ਕਿ ਔਟਿਜ਼ਮ ਜਿਹੜਾ ਹੈਗਾ ਕਿਸੇ ਵੈਕਸੀਨੇਸ਼ਨ ਨਾਲ ਹੋ ਜਾਂਦਾ ਹੈ, ਜਾਂ ਔਟਿਜ਼ਮ ਕੋਈ ਫੂਡ ਖਾਣ ਨਾਲ ਹੋ ਜਾਂਦਾ ਹੈ, ਜਾਂ ਸੋਚਿਆ ਜਾਂਦਾ ਹੈ ਕਿ ਇਹ ਬੈਡ ਪੈਰੈਂਟਿੰਗ ਮਤਲਬ ਦੇ ਨਾਲ ਹੋ ਜਾਂਦਾ ਹੈ ਨਾ। ਇਹ ਮਤਲਬ ਧਾਰਨਾਵਾਂ ਬਣੀ। ਬੈਡ ਪ੍ਰੈਗਨੈਂਸੀ ਦਾ ਵੀ ਮੈਂ ਮਤਲਬ ਆਈ ਕੇਮ ਅਕ੍ਰੋਸ ਕਿ ਅੱਛਾ ਕਈ ਲੋਕ ਇਹਨੂੰ ਬਲੇਮ ਕਰ ਦਿੰਦੇ ਹਾਂਜੀ ਕਿ ਮਦਰ ਨੇ ਇਹ ਨਹੀਂ ਖਾਧਾ ਤਾਂ ਹੋ ਗਿਆ। ਹਾਂਜੀ ਤਾਂ ਇਹ ਸਾਰੇ ਮਤਲਬ ਇਹ ਮਿਥ ਬਣੇ ਹੋਏ ਨੇ, ਬਿਕੋਜ਼ ਆਪਾਂ ਨੂੰ ਪਤਾ ਹੈ ਕਿ ਕਾਜ਼ਿਸ ਹੈ ਨਾ ਕੀ ਨੇ। ਇਨ ਟਰਮਸ ਆਫ ਹੁਣ ਆਪਣੀ ਕਮਿਊਨਿਟੀ ਦੇ ਵਿੱਚ ਕੀ ਜਿਹੜਾ ਹੈਗਾ ਸਟਿਗਮਾ ਬਹੁਤ ਜ਼ਿਆਦਾ ਹੈ। ਆਪਣੀ ਕਮਿਊਨਿਟੀ ਇਹਨੂੰ ਐਕਸੈਪਟ ਨਹੀਂ ਕਰਦੀ ਐਜ਼ ਕੰਪੈਰੀਜ਼ਨ ਟੂ ਫਿਜ਼ੀਕਲ ਕੰਡੀਸ਼ਨਸ। ਮੈਂ ਦੇਖਿਆ ਕਿ ਹਾਂਜੀ ਜਿਹੜੀਆਂ ਫਿਜ਼ੀਕਲ ਹੈਲਥ ਕੰਡੀਸ਼ਨਸ ਨੇ ਆਪਾਂ ਉਹਨਾਂ ਨੂੰ ਬੜੀ ਓਪਨਲੀ ਡਿਸਕਸ ਕਰਦੇ ਹਾਂ। ਬਿਲਕੁਲ ਆਪਾਂ ਕਿਸੇ ਨੂੰ ਵੀ ਦੱਸਣ ਲੱਗਿਆ ਨਹੀਂ ਝਿਜਕਾਂਗੇ ਵੀ ਮੇਰਾ ਬਲੱਡ ਪ੍ਰੈਸ਼ਰ ਵੱਧ ਗਿਆ, ਜਾਂ ਕੱਲ੍ਹ ਮੇਰੀ GP ਕੋਲ ਅਪੋਇੰਟਮੈਂਟ ਸੀਗੀ, ਮੈਨੂੰ ਫਲੂ ਹੋ ਗਿਆ ਨਾ, ਮੈਨੂੰ ਬੋਡੀ ਏਕ ਹੋ ਰਿਹਾ ਸੀ, ਮੈਨੂੰ ਲੱਗਦਾ ਸੀ ਵੀ ਬੁਖਾਰ ਹੋ ਗਿਆ, ਜਾਂ ਮੈਂ ਮੇਰੇ ਬੱਚੇ ਨੂੰ ਲੈ ਕੇ ਗਈ। ਸਰਜਰੀਜ਼ ਵੀ ਡਿਸਕਸ ਕਰ ਲੈਂਦੇ ਹਾਂ ਨਾ ਕਿ ਆਹ ਹੋ ਗਿਆ ਸੀ ਜੀ, ਬੱਚੇ ਨੂੰ ਆਹ ਹੋ ਗਿਆ, ਜਾਂ ਬੱਚੇ ਨੂੰ ਕੱਲ੍ਹ ਮੈਨੂੰ ਡਾਕਟਰ ਕੋਲੇ ਲੈ ਕੇ ਜਾਣਾ ਪਿਆ, ਵੱਡੇ ਨੂੰ ਵੀ ਹੋ ਗਿਆ ਨਾ, ਜਾਂ ਢਿੱਡ 'ਚ ਦੁਖਦਾ ਸੀਗਾ, ਕੁਛ ਵੀ ਹੋ ਗਿਆ ਨਾ। ਜਾਂ ਮਤਲਬ ਜਦੋਂ ਆਪਣੇ ਏਜ ਨਾਲ ਕਹਿਣ ਲੱਗ ਜਾਂਦੇ ਹੁਣ ਤਾਂ ਮਤਲਬ ਵੀ ਜੀ ਏਜ ਨਾਲ ਬਲੱਡ ਪ੍ਰੈਸ਼ਰ ਵਧਣ ਲੱਗ ਗਿਆ, ਜਾਂ ਗੋਡੇ ਦੁਖਣ ਲੱਗ ਗਿਆ ਹੈ ਨਾ। ਤੇ ਇਹ ਚੀਜ਼ਾਂ ਨੂੰ ਆਪਾਂ ਬੜਾ ਓਪਨਲੀ ਡਿਸਕਸ ਕਰਦੇ ਹਾਂ, ਬਟ ਵੀ ਸ਼ੋ ਸਿੰਪੈਥੀ ਐਂਡ ਐਮਪੈਥੀ ਟੁਵਰਡਸ ਦੈਟ ਪਰਸਨ। ਹਾਂਜੀ ਪਰ ਆਪਾਂ ਕਦੇ ਵੀ ਓਪਨਲੀ ਡਿਸਕਸ ਨਹੀਂ ਕਰਾਂਗੇ ਕਿ ਮੇਰੇ ਬੱਚੇ ਨੂੰ ਔਟਿਜ਼ਮ ਹੈ, ਜਾਂ ਉਹਦੀ ਮਤਲਬ ਉਹਦੀ ਸਪੀਚ ਨਾ ਡਿਲੇ ਹੋ ਰਹੀ ਹੈ, ਜਾਂ ਉਹ ਮਤਲਬ ਚੱਲਣਾ ਨਹੀਂ ਉਹਨੇ ਸ਼ੁਰੂ ਕੀਤਾ। ਕਈ ਵਾਰ ਮੈਂ ਦੇਖਦੀ ਹਾਂ ਕਿ ਡਿਨਾਈ ਕਰਦੇ ਨੇ ਪੇਰੈਂਟਸ, ਮਤਲਬ ਜੇ ਉਹਨਾਂ ਨੂੰ ਕੋਈ ਕਹੂਗਾ ਕਿ ਸ਼ਾਇਦ ਮਤਲਬ ਤੁਹਾਨੂੰ ਜਾਣਾ ਚਾਹੀਦਾ ਮਤਲਬ ਪ੍ਰੋਫੈਸ਼ਨਲ ਕੋਲ, ਜਾਂ ਮੈਂ ਵੀ ਕਹੂੰਗੀ ਵੀ ਜੇ ਪ੍ਰੋਫੈਸ਼ਨਲ ਕੋਲ ਜਾਣਾ ਚਾਹੀਦਾ, ਤੁਸੀਂ ਕਹੋਗੇ ਜਾਂ ਮੈਂ ਕਹੂੰਗੀ ਤਾਂ ਉਹਨਾਂ ਨੂੰ ਗੁੱਸਾ ਲੱਗੂਗਾ ਕਿ ਸਾਨੂੰ ਇਹ ਕਿਉਂ ਕਿਹਾ। ਜਾਂ ਫਿਰ ਉਹ ਕਈ ਪੇਰੈਂਟਸ ਮੈਂ ਮਤਲਬ ਦੇਖਿਆ ਉਹ ਕਹਿਣਗੇ ਨਹੀਂ ਇਹ ਮਤਲਬ ਉਹ ਠੀਕ ਹੈ, ਸਾਡੇ ਮਤਲਬ ਕਿਸੇ ਹੋਰ ਬੱਚੇ ਦੇ ਵਿੱਚ ਵੀ ਸੀ, ਜਾਂ ਸਾਡੀ ਰਿਸ਼ਤੇਦਾਰੀ ਦੇ ਵਿੱਚ ਵੀ ਸੀ, ਜਾਂ ਸਾਡਾ ਪਹਿਲਾ ਬੱਚਾ ਵੀ ਮਤਲਬ ਆਈ ਸੀਗਾ। some other relevance in the family ਕਿ ਆਈ ਸੀਗਾ, ਨਹੀਂ ਇੱਦਾਂ ਨਹੀਂ ਹੈ, ਡਿਨਾਇਲ ਹੈ ਨਾ। ਹਾਂਜੀ, ਜਾਂ ਕਹਿ ਲਓ ਕਿ ਆਪਾਂ ਇਹਨੂੰ ਮਤਲਬ ਉਸ ਵੇ ਨਾਲ ਨਹੀਂ ਡਿਸਕਸ ਕਰਦੇ, ਆਪਾਂ ਉਹਨੂੰ ਹਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਮੈਨੂੰ ਲੱਗਦਾ ਆਪਾਂ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਫਿਰ ਆਪਾਂ ਹਾਈਡ ਕਿਉਂ ਕਰਦੇ ਹਾਂ। ਆਪਾਂ ਹਾਈਡ ਇਸ ਕਰਕੇ ਕਰਦੇ ਹਾਂ ਕਿਉਂਕਿ ਜਿਹੜਾ ਪਰਸਨ ਹੈ ਜਿਹਨੂੰ ਆਪਾਂ ਮਤਲਬ ਦੱਸ ਰਹੇ ਹਾਂ ਉਹ ਵੀ ਉਸ ਵੇ ਨਾਲ ਨਹੀਂ ਸੁਣੂਗਾ ਜਿਸ ਤਰੀਕੇ ਨਾਲ ਆਪਾਂ ਦੱਸਣਾ ਚਾਹੁੰਦੇ ਹਾਂ। ਮੈਂ ਦੇਖਿਆ ਕਿ ਵੈਸਟਰਨ ਸੁਸਾਇਟੀ ਦੇ ਵਿੱਚ ਜਾਂ ਮੇਰੇ ਕੋਲੀਗਸ ਨੇ ਜਿਹੜੇ ਜਮੋਈ ਮੈਂ ਕਲਾਇੰਟਸ ਕਹਿ ਰਹੀ ਹਾਂ ਜਾਂ ਕੋਲੀਗਸ ਨੇ, ਉਹ ਬਹੁਤ ਓਪਨਲੀ ਆ ਕੇ ਡਿਸਕਸ ਕਰਦੇ ਨੇ ਕਿ ਮੈਨੂੰ ਡਿਪਰੈਸ਼ਨ ਹੈ, ਮੈਂ ਐਂਟੀ ਡਿਪਰੈਸਿਵ ਮੈਡੀਕੇਸ਼ਨਸ 'ਤੇ ਹਾਂ, ਮੈਂ 10 ਦਿਨ ਨਹੀਂ ਆਉਣਾ ਬਿਕੋਜ਼ ਮੈਨੂੰ ਬ੍ਰੇਕ ਦੀ ਨੀਡ ਆ, ਜਾਂ ਮੇਰੇ ਕਿਡ ਦੇ ਸੁਸਾਈਡਲ ਥੋਟਸ ਸੀਗੇ ਨਾ। ਵੈਰੀ ਓਪਨਲੀ ਮਤਲਬ ਡਿਸਕਸ ਕੀਤਾ ਜਾਂਦਾ। ਪਰ ਆਪਣੇ ਤਾਂ ਬਿਲਕੁਲ ਨਹੀਂ, ਆਪਣੇ ਤਾਂ ਹੁੰਦਾ ਵੀ ਘਰ 'ਚ ਇਹਨੂੰ ਦਬਾ ਕੇ ਰੱਖੋ, ਨਹੀਂ ਕਿਸੇ ਨੂੰ ਮਤਲਬ ਦੱਸਣਾ ਨਹੀਂ ਗਾ ਵੀ ਕਿਸੇ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਹੈ ਨਾ ਵੀ ਜਾਂ ਇਹੋ ਜਿਹੀਆਂ ਕੰਡੀਸ਼ਨਸ ਨੂੰ ਮਤਲਬ ਆਪਾਂ ਨਹੀਂ ਦੱਸਦੇ, ਕਿਉਂਕਿ ਜਿਸ ਪਰਸਨ ਨੂੰ ਆਪਾਂ ਦੱਸ ਰਹੇ ਹਾਂ ਉਸ ਵੇ ਨਾਲ ਉਹ ਸੁਣ ਹੀ ਨਹੀਂ ਰਿਹਾ, ਉਹ ਮਤਲਬ ਉਸ ਵੇ ਨਾਲ ਉਹਨੂੰ ਪਰਸੀਵ ਹੀ ਨਹੀਂ ਕਰ ਰਿਹਾ। ਸ਼ਾਇਦ ਤੁਸੀਂ ਤਾਂ ਹੀ ਕਹਿ ਰਹੇ ਹੋ ਕਿ ਵੈਸਟਰਨ ਲੋਕ ਓਪਨਲੀ ਗੱਲ ਕਰਦੇ ਆ ਕਿਉਂਕਿ ਦੈਟਸ देयर ਵੇ ਆਫ ਕਮਿਊਨੀਕੇਟਿੰਗ ਹੈ ਨਾ। ਤੇ ਸਾਡਾ ਕਮਿਊਨੀਕੇਸ਼ਨ ਹੁੰਦਾ ਕਿ ਘਰੇ ਰੱਖੋ ਜੀ ਕੁਝ ਹੋ ਗਿਆ। ਤੇ ਸ਼ਾਇਦ ਸਾਡੀ ਉਹ ਕੰਡੀਸ਼ਨਿੰਗ ਹੈ ਕਿ ਆਪਾਂ ਇਸ ਹੈਲਥ ਕੰਡੀਸ਼ਨ ਤੇ ਆਪਾਂ ਖੁੱਲ੍ਹ ਕੇ ਗੱਲ ਨਹੀਂ ਕਰਦੇ, ਆਪਾਂ ਲੁਕਾਉਂਦੇ ਰਹਿੰਦੇ ਹਾਂ ਹੈ ਨਾ। ਤੇ ਇਹ ਸਟਿਗਮਾ ਫਿਰ ਉਹ ਜ਼ਿਆਦਾ ਬਣ ਜਾਂਦਾ ਹੈ ਨਾ। ਤੇ ਤੁਸੀਂ ਕਦੇ ਇੱਦਾਂ ਦੇ ਕਿਸੇ ਕੇਸ ਦੇ ਕੰਮ ਅਕ੍ਰੋਸ ਹੋਏ ਹੋਵੋ ਜਿਹਦੇ ਵਿੱਚ ਤੁਸੀਂ ਇੱਦਾਂ ਦਾ ਦੇਖਿਆ ਹੋਵੇ ਵਿਜ਼ੀਬਲ ਆ ਬਟ ਫਿਰ ਵੀ ਡਿਨਾਇਲ ਮੋਡ ਤੇ ਹੈ, ਈਵਨ ਸਟਾਰਟਿੰਗ ਵਿਦ ਦੇਅਰ ਓਨ ਪੇਰੈਂਟਸ ਡਿਨਾਇਲ ਮੋਡ ਤੇ, ਬਿਕੋਜ਼ ਪਹਿਲਾਂ ਤਾਂ ਉਹਨਾਂ ਤੋਂ ਹੀ ਐਕਸੈਪਟੈਂਸ ਜਿਵੇਂ ਤੁਸੀਂ ਕਿਹਾ ਆਏਗੀ ਤਾਂ ਦੈਨ ਓਨਲੀ ਦੇ ਵਿਲ ਇਨਵੋਲਵ ਅਦਰ ਪ੍ਰੋਫੈਸ਼ਨਲਸ ਕਿ ਉਹ ਬੱਚੇ ਨੂੰ ਹੈਲਪ ਕਰ ਸਕਣ ਉਹਦੇ। ਤੇ ਮੈਨੂੰ ਇਹ ਤੋਂ ਇੱਕ ਐਗਜ਼ਾਮਪਲ ਯਾਦ ਆਈ। ਮੈਂ ਕਿਸੇ ਇੱਕ ਐਜ਼ ਅ ਹੈਲਥ ਸਪੀਕਰ ਇਵੈਂਟ 'ਤੇ ਗਈ, ਉੱਥੇ ਔਟਿਜ਼ਮ ਬਾਰੇ ਹੀ ਬੋਲਿਆ। ਸ਼ਾਇਦ ਇੰਨਾ ਡੀਟੇਲ ਦੇ ਵਿੱਚ ਨਹੀਂ ਬੋਲਿਆ ਜਿੰਨਾ ਆਪਾਂ ਅੱਜ ਡਿਸਕਸ ਕੀਤਾ। ਉੱਥੇ ਮੇਰਾ ਮੇਨ ਟੋਪਿਕ ਸੀਗਾ ਸੋਸ਼ਲ ਸਟਿਗਮਾ ਨਾ, ਅਵੇਅਰਨੈਸ ਕਿ ਆਪਣੀ ਕਮਿਊਨਿਟੀ ਦੇ ਵਿੱਚ ਕੀ ਸੋਸ਼ਲ ਸਟਿਗਮਾ ਹੈ, ਜਿਹੜਾ ਹੁਣ ਆਪਾਂ ਡਿਸਕਸ ਕੀਤਾ।
ਜਦੋਂ ਮੈਂ ਟਾਕ ਫਿਨਿਸ਼ ਕੀਤੀ ਤਾਂ ਮੇਰੇ ਕੋਲੇ ਆਪਣੇ ਇੱਕ ਮਤਲਬ ਆਏ ਲੇਡੀ, ਉਹ ਕਹਿੰਦੇ ਮੈਂ ਰਿਲੇਟ ਕਰ ਸਕਦੀ ਹਾਂ ਜੋ ਤੁਸੀਂ ਕਿਹਾ ਕਿ ਇਹ ਸੱਚ ਹੈ ਆਪਣੀ ਕਮਿਊਨਿਟੀ ਦੇ ਵਿੱਚ। ਅੱਛਾ ਜੀ। ਉਹ ਉਹਨਾਂ ਨੇ ਕਿਸੇ ਆਪਣੇ ਫਰੈਂਡ ਦੀ ਐਗਜ਼ਾਮਪਲ ਦਿੱਤੀ, ਕਹਿੰਦੇ ਉਹ ਮੇਰੀ ਫਰੈਂਡ ਹੈ, ਉਹ ਰੇਸ ਕਰ ਰਹੀ ਆ ਆਟਿਸਟਿਕ ਚਾਈਲਡ। ਕਹਿੰਦੇ ਮਤਲਬ ਇੱਕ ਤਾਂ ਪਹਿਲਾਂ ਜਿਹੜਾ ਚੈਲੰਜ ਮਦਰ ਲਈ ਕਿ ਹੈ ਨਾ ਵੀ ਬੱਚੇ ਦੀ ਪਰਵਰਿਸ਼ ਕਰਨੀ ਵਿਦ ਸਪੈਸ਼ਲ ਨੀਡਸ। ਸੈਕਿੰਡ ਸੀਗਾ ਕਿ ਜਿਹੜੀ ਘਰ ਦੇ ਵਿੱਚੋਂ ਸਪੋਰਟ ਨਹੀਂ ਸੀਗੀ, ਕਿ ਜਿਹੜੇ ਮਤਲਬ ਫੈਮਿਲੀ ਮੈਂਬਰਸ ਸੀਗੇ, ਉਹਦੇ ਜਿਹੜੇ ਮਦਰ ਇਨ ਲਾਅ ਸੀਗੇ ਸਪੋਰਟਿਵ ਨਹੀਂ ਸੀਗੇ। ਕਿ ਜੇ ਫੋਰ ਐਗਜ਼ਾਮਪਲ ਕਿਸੇ ਨੇ ਆਉਣਾ ਸੀਗਾ ਘਰੇ ਤਾਂ ਉਹਨਾਂ ਦਾ ਪਰਸਪੈਕਟਿਵ ਸੀਗਾ ਕਿ ਮਤਲਬ ਛੇਤੀ ਬੱਚੇ ਨੂੰ ਖਾਣਾ ਮਤਲਬ ਖਵਾਏ ਅਤੇ ਰੂਮ 'ਚ ਲੈ ਜਾਵੇ, ਕਿ ਮਤਲਬ ਤੂੰ ਖਾਣਾ ਖਵਾ ਬੱਚੇ ਨੂੰ ਅਤੇ ਇਹਨੂੰ ਛੇਤੀ ਰੂਮ 'ਚ ਲੈ ਜਾ, ਕਿਉਂਕਿ ਹਾਂਜੀ ਕਿ ਮਤਲਬ ਕਿਸੇ ਨੇ ਆਉਣਾ ਹੈ ਨਾ। ਅਤੇ ਉਹ ਮਤਲਬ ਫਿਰ ਕਹਿੰਦੇ ਵੀ ਜਿਹੜੇ ਮਤਲਬ ਕੋਈ ਆਏ ਹੋਣੇ ਆ, ਉਹਨਾਂ ਨੇ ਮਤਲਬ ਉਹ ਫਰੈਂਡ ਨੇ ਦੱਸਿਆ ਹੋਣਾ ਕਿ ਉਹ ਜਿਹੜੇ ਆਏ ਉਹਨਾਂ ਨੇ ਪੁੱਛਿਆ ਹੋਣਾ ਵੀ ਮਤਲਬ ਇਹ ਬੱਚੇ ਦੀ ਇਹ ਕੰਡੀਸ਼ਨ ਹੈ ਕਿ ਸ਼ਾਇਦ ਉਹਨਾਂ ਨੇ ਪੁੱਛ ਲਿਆ ਹੋਵੇ ਕਿ ਤੁਹਾਡੇ ਪਹਿਲਾਂ ਵੀ ਸੀ ਜਾਂ ਤੁਹਾਡੀ ਫੈਮਿਲੀ ਦੇ ਵਿੱਚ ਇਹ ਮਤਲਬ ਪਹਿਲਾਂ ਵੀ ਸੀਗੀ ਕੰਡੀਸ਼ਨ। ਤਾਂ ਉਹਨਾਂ ਦਾ ਜਵਾਬ ਸੀਗਾ ਵੀ ਨਹੀਂ, ਸਾਡੇ ਵਾਲੀ ਸਾਈਡ ਤਾਂ ਨਹੀਂ ਸੀ, ਵੀ ਇਹਨਾਂ ਵਾਲੀ ਸਾਈਡ ਤਾਂ ਭਾਵੇਂ ਹੋਵੇ, ਉਹ ਨਹੀਂ ਮੈਨੂੰ ਪਤਾ ਵੀ ਉਹਨਾਂ ਵਾਲੀ ਸਾਈਡ ਹੋਵੇ ਨਾ। ਅਤੇ ਮਤਲਬ ਇਹਦੇ ਵਿੱਚ ਮਤਲਬ ਹੁਣ ਇਸ ਐਗਜ਼ਾਮਪਲ ਦੇ ਵਿੱਚ ਨਾ ਉਸ ਬੱਚੇ ਦੀ ਮਦਰ ਯੂ ਵੁੱਡ ਬੀ ਡੀਲਿੰਗ ਵਿਦ ਲੋਟ ਮੋਰ ਦੈਨ ਜੀ। ਤਾਂ ਇਹ ਮਤਲਬ ਉਹੀ ਕਿ ਇੱਕ ਤਾਂ ਇੱਕ ਹਾਈਡ ਕਰਨ ਦਾ ਇੱਕ ਮਤਲਬ ਹਾਈਡ ਕਰਨਾ ਨਾ, ਤਾਂ ਇੱਕ ਮਤਲਬ ਇੱਕ ਸਪੋਰਟ ਨਹੀਂ ਹੈ, ਇਹਨੂੰ ਕਿਸ ਵੇ ਦੇ ਨਾਲ ਆਪਾਂ ਮਤਲਬ ਦੇਖ ਰਹੇ ਹਾਂ। ਤਾਂ ਆਈ ਥਿੰਕ ਇਹਦੇ ਵਿੱਚ ਬਹੁਤ ਅਵੇਅਰਨੈਸ ਔਰ ਅੰਡਰਸਟੈਂਡਿੰਗ ਅਤੇ ਐਂਪਥੀ ਦੀ ਲੋੜ ਹੈ। ਬਿਕੋਜ਼ ਜੇ ਕੋਈ ਇੱਦਾਂ ਕਹੇ ਵੀ ਆਪਦੇ ਬੱਚੇ, ਇੱਕ ਤਾਂ ਪਹਿਲਾਂ ਬੱਚੇ 'ਤੇ ਬੁਰਾ ਅਸਰ ਪੈਂਦਾ ਕਿ ਮੈਨੂੰ ਪਤਾ ਨਹੀਂ ਇੱਦਾਂ ਕਿਉਂ ਕਿਹਾ ਗਿਆ, ਔਰ ਉਹ ਵੀ ਆਪਣੇ ਘਰ 'ਚ ਜਿਹੜੀ ਕਿ ਸਭ ਤੋਂ ਸੇਫ ਪਲੇਸ ਹੋਣੀ ਚਾਹੀਦੀ ਹੈ ਸਾਰਿਆਂ ਲਈ, ਬੱਚਿਆਂ ਲਈ, ਤੁਹਾਡੇ ਲਈ, ਤੁਹਾਡੇ ਖੁਦ ਲਈ, ਤੁਹਾਡੇ ਪੇਰੈਂਟਸ ਲਈ। ਪਰ ਉੱਥੇ ਜੇ ਤੁਹਾਨੂੰ ਇੰਨੀ ਡਿਸਕ੍ਰਿਮੀਨੇਸ਼ਨ ਦਾ ਮਤਲਬ ਸਾਹਮਣਾ ਕਰਨਾ ਪੈ ਰਿਹਾ ਤਾਂ ਇਟਸ ਵੈਰੀ ਹਾਰਡ। ਔਰ ਛੋਟਾ ਬੱਚਾ, ਫਿਰ ਉਸਦੀ ਮਦਰ ਵੀ ਮਤਲਬ ਜੋ ਖੁਦ ਆਪਣੇ ਆਪ ਨੂੰ ਪ੍ਰਿਪੇਅਰ ਕਰਦੀ ਹੋਏਗੀ, ਉਹ ਫਿਰ 2 ਕਦਮ ਪਿੱਛੇ ਚਲੀ ਜਾਂਦੀ ਹੋਊਗੀ। ਤਾਂ ਫਿਰ ਸ਼ਾਇਦ ਇਹ ਸਾਰੇ ਫੈਮਿਲੀ ਮੈਂਬਰਸ ਦਾ, ਜਿੱਦਾਂ ਤੁਸੀਂ ਕਿਹਾ ਕਿ ਇਹ ਕੰਟਰੀਬਿਊਟਿਡ ਹੋਣਾ ਚਾਹੀਦਾ ਕਿ ਸਾਰੇ ਜਾਣੇ ਮਿਲ ਕੇ ਉਸਨੂੰ ਇਸ ਚੀਜ਼ ਨੂੰ ਹੈਂਡਲ ਕਰਨ। ਹਾਂਜੀ। ਨਹੀਂ, ਥੈਂਕ ਯੂ ਸੋ ਮਚ ਕਿਰਨ, ਅੱਜ ਤੁਸੀਂ ਬਹੁਤ ਅੱਛੀ ਸਾਨੂੰ ਇਨਫੋਰਮੇਸ਼ਨ ਦਿੱਤੀ ਵਿਚ ਵੁੱਡ ਬੀ ਗੋਇੰਗ ਟੂ ਵੈਰੀ ਹੈਲਪਫੁਲ ਫॉर ਸਾਰਿਆਂ ਲਈ, ਸਾਰੀ ਕਮਿਊਨਿਟੀ ਲਈ, ਫॉर एवरीवन ਹੂ ਇਜ਼ ਲਿਸਨਿੰਗ ਟੂਡੇ। ਐਂਡ ਜੇ ਤੁਹਾਡੇ ਕੋਈ ਵੀ ਕੁਐਸਚਨਸ ਹੋਣ, ਪਲੀਜ਼ ਫੀਲ ਫਰੀ ਟੂ ਲੀਵ ਇਨ ਦ ਕਮੈਂਟ ਬਾਕਸ। ਅਤੇ ਅਸੀਂ ਕਿਰਨ ਨੂੰ ਆਈ ਹੋਪ ਫਿਰ ਸੱਦਾ ਦੇਵਾਂਗੇ ਤਾਂ ਕਿ ਉਹ ਸਾਰੇ ਤੁਹਾਡੇ ਕੁਐਸਚਨਸ ਰਿਲੇਟਿਡ ਟੂ ਔਟਿਜ਼ਮ ਜਾਂ ਹੋਰ ਵੀ ਕੋਈ ਵੀ ਜਿਹੜੀ ਮਤਲਬ ਤੁਸੀਂ ਸੋਚ ਸਕਦੇ ਹੋ ਜਾਂ ਜਿਹਦੇ ਰਿਲੇਟਿਡ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਵੇ, ਤਾਂ ਪਲੀਜ਼ ਆਪਣਾ ਕਮੈਂਟ ਕਰਿਓ। ਐਂਡ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਸਾਰੇ ਲਿੰਕਸ ਮਿਲ ਜਾਣਗੇ। ਥੈਂਕ ਯੂ ਵੈਰੀ ਮਚ ਕਿਰਨ, ਐਂਡ ਸਟੇ ਪੋਜ਼ਿਟਿਵ ਐਂਡ ਸਟੇ ਹੈਲਥੀ। ਥੈਂਕ ਯੂ ਗਾਇਜ਼, ਹੈਵ ਅ ਗੁੱਡ ਨਾਈਟ, ਬਾਏ। ਥੈਂਕ ਯੂ ਜੀ, ਥੈਂਕ ਯੂ।